श्री वाहे गुरु साहिब जी, एक ओंकार सतनाम करता पुरख निरपौ निरवैर अकाल मूरत अजूनी सैभं गुर प्रसाद जाप आदि सच जुगादि सच है भी सच नानक होसी भी सच कहाँ तुच्छ प्रभ बुद्ध हमारी वर्णन सके महिमा जो तुहारी हम न सकत कर सिफत तुम्हारी आप लहो तुम कथा सुध हम ना सकत कर सिफत तुम्हारी आप लहो तुम कथा सुधारी क्या हाँ कथी कथे कथ देख मैं अकथ न कथ न जाय जो तुद भावे सोई आखां तिल तेरी वढ़ियाय तुद आगे अरदास हमारी जियो पिंड सब तेरा कहो नानक सब तेरी वड़ियाई कोई ना न जाने मेरा सतनाम श्री वाहे गुरु साहिब जी अंत ना पावत देव सबै मन इंद्र महाशिव जोग करी हुन वेद विरंच विचार रहयो हर जाप न छाड़ो एक करी मथुरा जन को प्रभ दीन दयाल है संगत श्रेष्ट निहाल करी रामदास गुरु जगतारन को गुरजोत अर्जन माहे तरी वाहे गुरु जी का खालसा वाहे गुरु जी की फतह परम सत्कार जो गुरु जी की साजी नवाजी गुरु स्वरूप साध संगत अकाल पुरख श्री वाहिगुरु जी दी अपार बख्शिश होई है सोदर संध्या जी के नितनेम सतगुर पातशाह जी अगे अरदासां बेनतियां सतगुरु श्री गुरु ग्रंथ साहिब जी ने महान पवित्र हुक्मनामे बख्शे हन आप धनता दे जोग हो जो नितनेम अनुसार शामा दे दीवाना दियां हाजरियां भर के समय नूं स्वासां नूं सफला बना रहे हो सतगुरां ने बख्शिश कीती है सेवा सिमरन दे नाल गुरबाणी दी विचार विचार विच जो उपदेश ज्ञान स्वरूप आत्मक आनंद लोक परलोक नूं सहला करन वाली शिक्षा सतगुर रहमत करके आपां नूं बख्श रहे हन श्री अंबरसर साहब जी दी पावन धरती ते वेदां दे अवतार पट्टां दे स्वरूप विच श्री गुरु अर्जन देव महाराज जी दे दरबार विच श्री रामसर साहब जिथे पहली बीड़ संपादन होई गए
महिमा कर रहे ने वड़ियाइयां करदे करदे लोक परलोक सुधारन वास्ते सानू गुरु के चरणा नाल जोड़ रहे हन। पंचम पातशाह श्री गुरु अर्जन देव जी दे सवैये चल रहे हन। आओ जो उपदेश जो ज्ञान आनंदमयी बचन सतगुरां दे प्राप्त हो रहे ने श्रद्धा भावना दे नाल सरवण करिए। अंत ना पावत देव सबै मुन। अंत शब्द आपा तां अखीर नूं कहने, अखीर अंत आ गया, समाप्ति। ये अंत शब्द इति शब्द तों बणिया, इति जिहनूं तुसीं दी एंड कहने। इति हिंदी विच इहनूं इति कहिंदे ने, अंग्रेजी विच इहनूं दी एंड कहिंदे, समाप्ति आखीर। अंत दे अर्थ गुरु नानक पातशाह जी जपजी साहब विच कर रहे ने, नित पढ़दे हो तुसीं। अंत हुंदा की है? महाराज कहिंदे एहो अंत, अंत भाई ये हुंदा है ना जाने कोई जिहनूं कोई जाणदा ना हो। ये अंत दे अर्थ ने, तुसी नित्ते पढ़दे हो जपजी साहब। अंत की हुंदा है? एहो अंत ना जाने कोई। ते हुण इन्नी गल समझ लो भी आपां ने रब दा अंत तां की जानना, आपां नूं तां अपने अंत दा पता नहीं। ना जानण वाली चीज दा नाम अंत है। पता ही नहीं किसे नूं अज तक किसे दा क्या जानना कि मरेंगे कैसा मरना हो। किसे चीज दे भी अंत दा तुहानूं पता नहीं भी कदों हो जाना है। इस खातर जानकारी होनी है। साइंसदान भी नहीं ला सके गुरसिख प्यारे, बड़ी तरक्की कीती है खोजियां ने, पिछों ही पता लगदा है भी पुल गिर गया, झखड़ आके बर्बादी हो गई, तूफान आके बर्बादी हो गई। कोई जाने नहीं सकिया, ना आने वाले समय विच जान सकेगा। ਉਹ ਵਾਹਿਗੁਰੂ ਦਾ ਤਾਂ ਜਾਣਨਾ ਕੀ ਹੈ, ਇੱਥੇ ਪ੍ਰਕਿਰਤੀ ਉਹਦੀ ਬਣਾਈ ਕੋਈ ਚੀਜ਼ ਦਾ ਹੀ ਅੰਤ ਨਹੀਂ ਆ ਰਿਹਾ। ਜੇ ਥੱਕ ਗਏ ਤੁਹਾਡੇ ਸਾਇੰਸ ਵਾਲੇ, ਪਤਾ ਹੀ ਨਹੀਂ ਲੱਗੀਆਂ ਵੀ ਧਰਤੀਆਂ ਕਿੰਨੀਆਂ ਨੇ। ਥੱਕ ਗਏ ਤੁਹਾਡੇ ਡਾਕਟਰ, ਨਾਲੇ 5-6 ਫੁੱਟ ਦੀ ਉਹ ਦੇਹੀ ਹੁੰਦੀ ਹੈ ਸਾਰੀ, ਐਕਸਰੇ ਹੋ ਰਹੇ ਨੇ, ਸਕਰੀਨਿੰਗ ਸਭ ਕੁਝ ਹੋ ਰਿਹਾ, ਬੜੇ ਬੜੇ ਟੈਸਟ ਹੁਣ ਤਾਰ MRI ਦੇ ਚੱਲ ਗਏ, ਨਾੜੀਆਂ ਸਾਹਮਣੇ ਦਿਖਦੀਆਂ ਪਿਆਂ ਨੂੰ, ਪਰ ਪਤਾ ਹੀ ਨਹੀਂ ਲੱਗਿਆ ਇਸ ਸਰੀਰ ਵਿੱਚ ਕੀ ਕੁਝ ਪਿਆ, ਕੱਲ ਨੂੰ ਕੀ ਹੋ ਜਾਣਾ। ਅੰਤ ਨਾ ਪਾਵਤ ਦੇਵ ਸਰਬੈ। ਉਸ ਵਾਹਿਗੁਰੂ ਦਾ ਅੰਤ ਉਹਦੀ ਬਣੀ ਹੋਈ ਚੀਜ਼ ਦਾ ਹੀ, ਜਿਹਨੂੰ ਤੁਸੀਂ ਪੜ੍ਹਦੇ ਹੀ ਹੋ, ਨਿਤ ਸੋਹਲੇ ਸਾਵੇ ਤੇਰੇ ਦਾਨੇ ਕੀਮਤ ਨਾ ਪਵੇ, ਤਿਸ ਦਾਤੇ ਕਮਣ ਸ਼ੁਮਾਰ। ਜਿਹਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦਾ ਹੀ ਦਾਨ ਦਾ ਹੀ ਅੰਤ ਨਹੀਂ, ਉਸ ਦਾਤੇ ਦਾ ਅੰਤ ਕਦੋਂ ਪਾਲੋਂਗੇ ਤੁਸੀਂ? ਤੇਰੇ ਦਾਨੇ ਜੋ ਕੁਝ ਉਹ ਦਾਤਾਂ ਦੇ ਰਹੇ ਆ ਸੰਸਾਰ ਨੂੰ, ਉਸੇ ਦਾ ਅੰਤ ਨਹੀਂ ਪਾਇਆ ਜਾ ਸਕਦਾ। ਆਕਸੀਜਨ ਦੇ ਰਿਹਾ 24 ਘੰਟੇ ਸਵਾਸਾਂ ਖਾਤਰ, ਪਾਣੀ ਪੀਣ ਨੂੰ, ਧਰਤੀ ਰਹਿਣ ਨੂੰ, ਕੈਸੇ ਫਿਲਟਰ ਆਏ ਆ ਤੁਹਾਨੂੰ ਤਾਂ ਗੱਡੀ ਦੇ ਫਿਲਟਰ ਆਈ ਸਰਵਿਸ ਨੂੰ ਬਦਲਾਉਣੇ ਪੈਣੇ ਆ। ਆਇਲ ਦਾ ਫਿਲਟਰ ਬਦਲੋ ਜੀ, ਮੋਬਲ ਦਾ ਫਿਲਟਰ ਬਦਲੋ, ਏਅਰ ਕਲੀਨਰ ਦਾ ਫਿਲਟਰ ਬਦਲੋ, ਬਦਲਦੇ ਨਾ ਨਹੀਂ ਜਾਮ ਹੋ ਜਾਣੇ। ਆ ਕਿਡਨੀਆਂ ਫਿਲਟਰ ਲਾਤੀਆਂ ਬਦਲਣੀਆਂ ਹੀ ਨਹੀਂ ਅੱਜ ਕੇ ਅਕੋ ਸਤਨਾਮ ਜਨਮ ਤੋਂ ਲੈ ਕੇ ਅਖੀਰ ਤੱਕ। ਜਿਹੜੀ ਕਿਡਨੀ ਹੈ ਗੁਰਦੇ ਹੈ, ਸਾਡੇ ਸਰੀਰ ਦਾ ਫਿਲਟਰ ਹੈ, 24 ਘੰਟੇ ਚੱਲਦੇ ਹਨ, ਰੈਸਟ ਕੋਈ ਨਹੀਂ। ਕਾਰਾਂ ਤਾਂ ਖੜ ਵੀ ਜਾਂਦੀਆਂ ਸੰਡੇ ਨੂੰ, ਕਈ ਮਹੀਨਾ ਖੜ ਜਾਂਦੀਆਂ, ਫਿਰ ਫਿਲਟਰ ਬਦਲਣੇ ਪੈਣੇ। ਦੇਖੋ ਉਹਦੀ ਪ੍ਰਕਿਰਤੀ ਕੈਸੀ ਹੈ, ਤੇਰਾ ਦਾਨੇ ਕੀਮਤ ਨਾ ਪਵੇ। ਹੈਡਲਾਈਟਾਂ ਦੇ ਬਲਬ ਉਹ ਵੀ ਘੱਟ ਵੱਧ ਹੁੰਦੇ ਨੇ, ਫਿਊਜ ਹੁੰਦੇ ਨੇ। ਮਹਾਰਾਜ ਨੇ ਰੋਸ਼ਨੀ ਅੱਖਾਂ ਵਿੱਚ ਪਾਤੀ, ਸੰਜਮ ਨਾਲ ਇਹਨਾਂ ਨੂੰ ਵਰਤੋ, ਤਰੀਕੇ ਨਾਲ ਵਰਤੋ। 100 ਤੋਂ ਵੀ ਉੱਪਰ ਸਾਲ ਦੇ ਬੁੜੇ ਬਿਨਾਂ ਹੀ ਐਨਕਾਂ ਤੋਂ ਪੜ੍ਹਦੇ ਦੇਖੇ, ਐਨਕਾਂ ਦੀ ਲੋੜ ਹੀ ਨਹੀਂ ਪਈ। ਉਹ ਅੰਤ ਵਾਹਿਗੁਰੂ ਦਾ ਅੰਤ ਕੀ ਪਾਉਣਾ? ਉਹਦੀਆਂ ਦਿੱਤੀਆਂ ਚੀਜ਼ਾਂ ਦਾ ਹੀ ਅੰਤ ਨਹੀਂ ਹੈ, ਉਹਦੇ ਦਾਨ ਦਾ ਹੀ ਅੰਤ ਨਹੀਂ। ਤੇਰਾ ਦਾਨੇ ਕੀਮਤ ਨਾ ਪਵੇ, ਤਿਸ ਦਾਤ ਹੈ ਕਵਣ ਸ਼ੁਮਾਰ। ਸ਼ੁਮਾਰ ਫਾਰਸੀ ਵਿੱਚ ਕਹਿੰਦੇ ਗਿਣਤੀ ਨੂੰ, ਤੁਸੀਂ ਕਹਿੰਦੇ ਨੀ ਮਰਦਮ ਸ਼ੁਮਾਰੀ, ਸ਼ੁਮਾਰ ਨਾਮ ਫਾਰਸੀ ਵਿੱਚ ਗਿਣਤੀ ਦਾ। ਉਹਦੀਆਂ ਦਿੱਤੀਆਂ ਦਾਤਾਂ ਦਾ ਹੀ ਅੰਤ ਨਹੀਂ ਹੈ। ਅੰਤ ਨਾ ਪਾਵਤ ਦੇਵ ਸਰਬੈ। ਸਰਬੈ ਦਾ ਅਰਥ ਹੋ ਗਿਆ 33 ਕਰੋੜ ਦੇਵਤਾ, ਜਿਤਨੇ ਵੀ ਦੇਵ ਲੋਕ ਵਿੱਚ ਵੱਸਦੇ ਨੇ। ਤਿੰਨੇ ਲੋਕ ਨੇ, ਮਾਤ ਲੋਕ ਵਿੱਚ ਆਪੇ ਭਾਈ, ਸੁਰਗ ਲੋਕ ਵਿੱਚ ਦੇਵਤੇ ਨੇ, ਅਸੁਰ ਰਾਕਸ਼ ਲੋਕ ਵਿੱਚ ਰਾਕਸ਼ ਵੱਸਦੇ ਨੇ, ਤਿੰਨੇ ਲੋਕ ਨੇ। ਦੇਵ ਸਭੈ,
ਭਾਵ ਦੇਵ ਲੋਕ ਸੁਰਗਾਂ ਵਿੱਚ ਵਸਣ ਵਾਲੇ ਜਿਤਨੇ ਵੀ ਦੇਵਤੇ ਹਨ ਨਹੀਂ ਪਾ ਸਕੇ ਤੇਰਾ ਅੰਤ। ਇੰਦਰ ਮਹਾਸ਼ਿਵ ਜੋਗ ਕਰੇ ਫਿਰ ਮੁਨ ਮੁਨੀ ਨੌ ਮੁਨੀ ਗੁਰਸਿੱਖ ਪਿਆਰਿਓ ਐਡੇ ਵਿਦਵਾਨ ਜਿਨ੍ਹਾਂ ਨੇ ਸਿਮਰਤੀਆਂ ਪੁਰਾਣ ਲਿਖਤੇ ਉਹ ਪੜ੍ਹੇ ਹੋਏ ਲਿਖੇ ਹੋਏ ਜਿਨ੍ਹਾਂ ਦੀ ਚੀਜ਼ ਨੀ ਪੜ੍ਹ ਹੁੰਦੀ ਐਡੇ ਐਡੇ ਵਿਦਵਾਨ ਬੜੀਆਂ ਖੋਜਾਂ ਉਹਨਾਂ ਨੇ ਕੀਤੀਆਂ ਪਰ ਉਹ ਮੁਨੀ ਵੀ ਤੇਰਾ ਅੰਤ ਨਹੀਂ ਪਾ ਸਕਦੇ। ਇੰਦਰ ਸਵਰਗ ਦਾ ਰਾਜਾ ਸਾਰੇ ਤਿੰਨਾਂ ਲੋਕਾਂ ਵਿੱਚੋਂ ਜੇ ਕੋਈ ਅਮੀਰ ਹੈ ਤਾਂ ਇੰਦਰ ਹੈ। ਸਭ ਤੋਂ ਵੱਧ ਵਿਭੂਤੀ ਵਾਹਿਗੁਰੂ ਨੇ ਇੰਦਰ ਨੂੰ ਦਿੱਤੀ ਹੈ। ਇੰਦਰਪੁਰੀ ਵਿੱਚ 250 ਕੋਹ ਆਪਣੇ ਪੰਜਾਬ ਇੰਡੀਆ ਵਾਲੇ 250 ਕੋਹ ਦੀ ਇੱਕ ਬਾਹੀ ਹੈ ਇੰਦਰਪੁਰੀ ਦੀ 250-250 ਕੋਹ ਨੂੰ ਚਾਰ ਚੁਫੇਰੇ ਨੂੰ ਖੇਤਰ ਫਲ ਹੈ ਉਹਦਾ ਚਾਰ ਬਾਹੀਆਂ 250-250 ਕੋਹ ਦੀਆਂ ਦੇਖ ਲਓ ਕਿੱਥੇ ਜਾਊਗਾ ਕੰਮ। ਤੇ ਗੁਰਸਿੱਖ ਪਿਆਰਿਓ ਐਡੀ ਵੱਡੀ ਇੰਦਰਪੁਰੀ ਕਿਉਂ ਹੈ? ਜਿੰਨੀ ਸੰਗਤ ਨੇ ਬੈਠਣਾ ਹੋਵੇ ਉਨੀ ਉਹ ਜਗ੍ਹਾ ਬਣਾਉਣੀ ਪੈਂਦੀ ਹੈ ਕਿਉਂਕਿ ਉਹਦੀ ਸਭਾ ਵਿੱਚ 33 ਕਰੋੜ ਦੇਵਤੇ ਨੇ ਬੈਠਣਾ ਤੇ ਉੱਡੀਓ ਇੰਦਰਪੁਰੀ। ਫਿਰ ਜਿਹੜੇ ਰਤਨ ਨਿਕਲੇ ਸਮੁੰਦਰ ਵਿੱਚੋਂ ਸਭ ਤੋਂ ਵੱਧ ਉਹਨੂੰ ਮਿਲੇ ਉੱਚ ਸ਼ਰਬਾ ਘੋੜਾ ਪਾਰ ਜਾਤ ਰੁੱਖ ਕਾਮਧੇਨ ਗਊ ਰੰਭਾ ਲਕਸ਼ਮੀ ਐਸੀਆਂ ਚੀਜ਼ਾਂ ਗੁਰਸਿੱਖ ਪਿਆਰਿਓ ਸ੍ਰੀਮਨ ਰੰਭਾ ਬਾਰਨੀ ਇਹ ਸਭ ਤੋਂ ਉੱਤਮ ਚੀਜ਼ਾਂ ਉਹਨੂੰ ਮਿਲੀਆਂ ਉਹ ਵੀ ਅੰਤ ਨਹੀਂ ਪਾ ਸਕਿਆ। ਇਹ ਨਹੀਂ ਕਿ ਇੰਨੀਆਂ ਇੱਕ ਚੀਜ਼ਾਂ ਸੀ ਉਹਦੇ ਵਿੱਚ ਮੈਨੂੰ ਮਿਲ ਗਈਆਂ ਨਹੀਂ ਅੰਤ ਨਾ ਪਾਵਤ ਦੇਵ ਸਵੈ ਮੁਨ। ਹੁਣ ਇੱਥੋਂ ਮੁਨ ਤੋਂ ਸ਼ਬਦ ਆਰੰਭ ਕੀਤਾ ਅਸਲ ਪਹਿਲਾਂ ਤੋਂ ਬਹੁ ਵਚਨ ਹੈ ਨਾ ਸਾਰੇ ਹੀ ਦੇਵਤੇ ਆ ਗਏ ਉਹਨਾਂ ਦੇਵਤਿਆਂ ਵਿੱਚ ਰਿਸ਼ੀ ਵੀ ਆ ਜਾਣੇ ਜੋਗੀ ਵੀ ਆ ਜਾਣੇ ਮੁਨੀ ਵੀ ਆ ਜਾਣੇ ਸਿੱਧ ਵੀ ਆ ਜਾਣੇ ਮੁਨੀਆਂ ਵਿੱਚੋਂ ਮੁਨੀ ਵਰ ਮੰਨਿਆ ਗਿਆ ਗੁਰਸਿੱਖ ਪਿਆਰਿਓ ਨਾਰਦ ਜੀ ਨੂੰ। ਇਹਦੇ ਵਿੱਚ ਦੋ ਗੁਣ ਨੇ ਇਹ ਮੁਨੀ ਤਾਂ ਹੈ ਹੀ ਪਰ ਬ੍ਰਹਮਾ ਦਾ ਵੱਡਾ ਪੁੱਤਰ ਵੀ ਹੈ। ਇਹਨੇ ਕੀਰਤਨ ਭਗਤੀ ਕਰਕੇ ਜਸ ਕਰਕੇ ਵਾਹਿਗੁਰੂ ਨੂੰ ਬਸ ਵਿੱਚ ਕੀਤਾ ਹੋਇਆ ਬੜੀ ਉੱਚੀ ਪਦਵੀ ਇਹਦੀ ਮੁਨੀਆਂ ਵਿੱਚ ਨਾਰਦ ਮੁਨ। ਕਿੱਥੇ ਇੱਕੋ ਸ਼ਬਦ ਦੇ ਤਾ ਧਰੂ ਜੀ ਨੂੰ ਗੁਰਸਿੱਖ ਪਿਆਰੇ ਉਹ ਕਿੱਥੇ ਪਦਵੀ ਤੇ ਪਹੁੰਚਾ ਤਾ ਨਾਰਦ ਮੁਨ ਉਪਦੇਸ਼ਿਆ ਨਾਮ ਨਿਧਾਨ ਅਮਿਓ ਰਸ ਪੀਤਾ ਐਸੀ ਪਦਵੀ ਇਹਦੀ ਬਹੁਤ ਉੱਚਾ ਮੁਨੀ ਪਰ ਵਾਹਿਗੁਰੂ ਦਾ ਅੰਤ ਨਹੀਂ ਪਾ ਸਕਿਆ। ਇਹਨੂੰ ਥੋੜਾ ਜਿਹਾ ਮਾਣ ਹੋ ਗਿਆ ਕਿ ਵਾਹਿਗੁਰੂ ਹੁਣ ਮੇਰੇ ਬਸ ਵਿੱਚ ਹੈ ਜੋ ਮੈਂ ਕਹਿਣਾ ਉਹੀ ਮੰਨਦਾ। ਜ਼ਿਆਦਾ ਤਾਂ ਇਹੀ ਗੱਲ ਹੁੰਦੀ ਹੈ ਜਿਹੜਾ ਆਦਮੀ ਤੁਹਾਡੇ ਬਸ ਵਿੱਚ ਹੋ ਜਾਵੇ ਉਹਦੀ ਕੀ ਨਿਸ਼ਾਨੀ ਹੈ ਕਹਿਣਾ ਜੋ ਬਚਨ ਕਰੋ ਉਹੀ ਮੰਨੂਗਾ ਤੇ ਜਿਹੜਾ ਬਸ ਵਿੱਚ ਨਹੀਂ ਉਹਨੇ ਕਹਿਣਾ ਮੋੜ ਦੇਣਾ। ਬਸ ਦਾ ਵਸੀਕਰਨ ਦਾ ਇਹੀ ਹੁੰਦਾ ਜੋ ਬਚਨ ਕਰਤਾ ਉਹਨੂੰ ਪ੍ਰਵਾਨ ਹੈ ਉਹ ਵਸੀਕਰਨ ਹੋ ਗਿਆ। ਤੇ ਗੁਰਸਿੱਖ ਪਿਆਰਿਓ ਇਹਨੂੰ ਮਾਣ ਹੋ ਗਿਆ ਕਿ ਹੁਣ ਇਹ ਮੇਰੇ ਕਹੇ ਤੇ ਚੱਲਦਾ ਜੋ ਕੁਛ ਮੈਂ ਕਹਿਣਾ ਕਰਦਾ ਹੈ ਤਾਂ ਮੇਰੇ ਤੇ ਇਹਦੇ ਵਿੱਚ ਫਰਕ ਕੀ ਹੈ ਕੋ ਸਤਨਾ। ਬਸ ਆਪਾਂ ਨੂੰ ਵੀ ਹੋ ਜਾਂਦਾ ਹੈ ਨੌਕਰ ਨੂੰ ਵੀ ਹੋ ਜਾਂਦਾ ਹੈ ਜੇ ਮਾਲਕ ਹੈ ਉਹਦਾ ਕਹਿਣਾ ਮੰਨਣ ਲੱਗ ਜਾਵੇ ਸਤਿਕਾਰ ਨੌਕਰ ਦਾ ਕਰਨ ਲੱਗ ਜਾਵੇ ਉਸ ਮੰਨ ਜਾਂਦਾ ਵੀ ਬਸ ਮੈਂ ਹੀ ਹੈ ਹੁਣ ਸਭ ਕੁਝ ਇਹਦਾ ਕਾਰੋਬਾਰ ਮੈਂ ਹੀ ਸੰਭਾਲਿਆ ਨਹੀਂ ਕੌਣ ਸੰਭਾਲਣ ਵਾਲਾ ਤਾਂ ਜੇ ਮੈਂ ਨਾ ਹੋਵਾਂ ਕੰਮੇ ਨਹੀਂ ਚੱਲਣਾ ਸੀ। ਗੁਰਸਿੱਖ ਫਿਰ ਇਹੀ ਨਾਰਦ ਮੁਨ ਵੱਡਾ ਮੁਨ ਜਿਹਦਾ ਮੁਨ ਸ਼ਬਦ ਤੋਂ ਇਹ ਇੱਥੇ ਦਾ ਪਦ ਆਰੰਭ ਹੁੰਦਾ ਉਹਨੂੰ ਮਾਣ ਹੋ ਗਿਆ ਬਥੇਰਾ ਦਿਖਾਉਂਦਾ ਕੌਤਕ ਆਪਾਂ ਨੂੰ ਵੀ ਗੁਰਮੁਖੋ ਬਹੁਤ ਦਿਖਾ ਰਹੀ ਹੈ ਕੁਦਰਤ ਵੀ ਸਾਡਾ ਮਾਣ ਟੁੱਟੇ ਦੇਖ ਕੇ। ਕੁਦਰਤ ਦਿਸੈ ਕੁਦਰਤ ਸੁਣੀਏ ਅੱਖਾਂ ਨਾਲ ਆਪਾਂ ਵਾਹਿਗੁਰੂ ਦੀ ਕੁਦਰਤ ਨਿਤ ਦੇਖ ਰਹੇ ਹਾਂ ਐਸੀਆਂ ਅਸਚਰਜ ਹਾਦਸੇ ਬੀਤਦੇ ਨੇ ਸਾਡੇ ਸਾਹਮਣੇ ਐਸੀਆਂ ਖੇਡਾਂ ਸਾਡੀਆਂ ਅੱਖਾਂ ਵੇਖ ਰਹੀਆਂ ਅਚੰਭਾ ਰਹਿ ਜੀਦਾ। ਬਹੁਤ ਅਖਬਾਰ ਪੜ੍ਹਦੇ ਹੋ ਤੁਸੀਂ ਐਕਸੀਡੈਂਟ ਹੁੰਦੇ ਆ ਪਰਿਵਾਰ ਦਾ ਕੋਈ ਬਚਿਆ ਹੀ ਨਹੀਂ ਦੇਖ ਰਹੀ ਹੈ ਕੁਦਰਤ ਸਾਨੂੰ। ਇੱਕ ਭੂਚਾਲ ਆਇਆ ਪਤਾ ਨਹੀਂ ਕਿੰਨੇ ਲੱਖਾਂ ਜੀਵ ਖਤਮ ਹੋ ਗਏ। ਇੱਕ ਹੜ੍ਹ ਆਇਆ ਪਤਾ ਨਹੀਂ ਕਿੰਨੇ ਲੱਖਾਂ ਜੀਵ ਬੇਘਰ ਹੋ ਗਏ। ਦੇਖ ਰਹੇ ਹਾਂ ਪਰ ਅਸੀਂ ਉਹਨੂੰ ਦੇਖ ਕੇ ਸਮਝਿਆ ਨਹੀਂ। ਉਹ ਦੇਖ ਕੇ ਗਿਆਨ ਕੀ ਲੈਣਾ ਸੀ ਉਹਨਾਂ ਦੀਆਂ ਗੱਲਾਂ ਨਾ ਕਰ। ਪਰ ਉਸੀ ਕੇ ਤੂੰ ਜੋ ਹੋਆ ਤੂੰ ਆਪਣੇ ਪੀ ਜਾ ਜੋ ਗੁਆਂਢੀ ਨਾਲ ਹੋਇਆ ਇਹ ਕੱਲ ਨੂੰ ਤੇਰੇ ਨਾਲ ਵੀ ਹੋ ਸਕੇ। ਜੋ ਕੁਦਰਤ ਉਹਦੇ ਨਾਲ ਤੂੰ ਵੇਖੀ ਹੈ ਵਰਤਦੀ ਉਹਦੇ ਤੇ ਨਾ ਛੱਡ ਇਹਨੂੰ ਮੰਨ ਲੈ ਇਹ ਮੇਰੇ ਨਾਲ ਵੀ ਹੋ ਸਕਦੀ ਹੈ। ਕੁਦਰਤ ਨੂੰ ਦੇਖ ਕੇ ਅਸੀਂ ਨਹੀਂ ਮੰਨੇ
ਪੱਥਰਾਂ ਦੀ ਕੀਮਤ ਪਵਾ ਦਿੱਤੀ। ਕਾਠ ਨੂੰ ਐਸੇ ਫਲ ਲਾਏ ਨੇ ਮੁੱਲ ਲਿਆ ਕੇ ਪੌਂਡਾਂ ਦੇ, ਤੁਸੀਂ ਲੱਕੜੀ ਨੂੰ ਫਲ ਲਾਏ ਹੋਏ ਨੇ ਦਰਖਤਾਂ ਨੂੰ, ਦਰਖਤ ਲੱਕੜੀ ਹੈ, ਦੇਖ ਲਓ ਕੈਸੇ ਫਲ ਲਾਏ, ਕਿਵੇਂ ਮਾਰਕੀਟ ਵਿੱਚ ਵਿਕਦੇ ਨੇ, ਜੂਸ ਨਿਕਲਦੇ ਨੇ, ਖੂਨ ਪੈਦਾ ਕਰਦੇ ਨੇ, ਲੱਕੜੀ ਨੂੰ ਕਾਠ ਨੂੰ ਫਲ ਲਾ ਦੇਣੇ, ਪੱਥਰ ਦੇ ਵਿੱਚ ਹੀਰੇ ਬਣਾ ਦੇਣੇ। ਗੁਰਸਿੱਖ ਪਿਆਰਿਓ, ਤੇ ਤੁਹਾਡੇ ਸਾਹਮਣੇ ਦਿਖ ਰਹੀ ਹੈ ਕੁਦਰਤ, ਇਹ ਵੀ ਸਾਨੂੰ ਦਿਖ ਰਹੀ ਹੈ ਕਿ ਬਾਦਸ਼ਾਹ ਨੂੰ ਕਾਹੀ ਬਣਾ ਦਿੰਦਾ, ਕਾਹੀਆਂ ਨੂੰ ਬਾਦਸ਼ਾਹ ਬਣਾ ਦਿੰਦਾ, ਇਹ ਸਾਡੇ ਸਾਹਮਣੇ ਕੁਦਰਤ ਦਿਸੇ। ਫਿਰ ਜੋ ਪਿੱਛੇ ਘਟਨਾ ਵਾਪਰੀਆਂ ਨੇ ਕੁਦਰਤ ਦੀਆਂ, ਉਹ ਆਪਾਂ ਗ੍ਰੰਥਾਂ ਵਿੱਚੋਂ ਸੁਣ ਤੇ ਪੜ ਰਹੇ, ਕੋਈ ਥੋੜਾ ਸੁਣਨ ਨੂੰ ਹੈ ਸਾਡੇ ਕੋਲ, ਜੋ ਵਾਹਿਗੁਰੂ ਦੀ ਕੁਦਰਤ ਵਰਤੀ ਹੈ ਪਿਛਲੇ ਯੁੱਗਾਂ ਦੇ ਵਿੱਚ, ਇੱਕ ਲੱਖ ਪੂਤ ਸਵਾ ਲੱਖ ਨਾਤੀ ਤੈ ਰਾਵਣ ਘਰ ਦੀਆ ਨ ਬਾਤੀ, ਲੰਕਾ ਗੜ ਸਿਉਨੇ ਕਾ ਭਇਆ ਮੂਰਖ ਰਾਵਣ ਕਿਆ ਲੈ ਗਿਆ। ਇਹ ਦੇਖਿਆ ਤਾਂ ਨਹੀਂ ਪਰ ਆਪਾਂ ਸੁਣਤਾ ਰਹੇ ਹਾਂ ਨਾ, ਇਤਿਹਾਸ ਦੱਸ ਰਿਹਾ ਤੁਹਾਨੂੰ ਉਹਦੀ ਕੁਦਰਤ ਵਰਤੀ। ਸਾਰੇ ਕੈਰਵ ਛਤਰਪਤੀ ਰਾਜੇ ਦੁਨੀਆਂ ਦੇ ਮਾਲਿਕ, ਤੇ ਗਿਰਜਾ ਨੇ ਜਿਹਦੀ ਦੇਹ ਖਾਧੀ ਸੰਸਕਾਰ ਵੀ ਨਹੀਂ ਹੋਇਆ। ਸਰਬ ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਕਾਈ, ਕਹਾ ਪਿਓ ਦਰਬਾਂ ਦੇ ਖਾਤੀ ਖਿਨ ਮੈਂ ਭਈ ਪਰਾਈ, ਦੁਰਭਾਸ਼ਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ। ਸਾਡੇ ਸਾਹਮਣੇ ਅਸੀਂ ਸੁਣ ਰਹੇ ਹਾਂ ਨਾ ਕਹਾਣੀ ਹੈ, ਦੁਰਯੋਧਨ ਜਿਹੜਾ ਕਹਿੰਦਾ ਸੀ ਸੂਈ ਦੇ ਨੱਕੇ ਜਿਨੀ ਜ਼ਮੀਨ ਨਹੀਂ ਦਿੰਦਾ, ਦੇਹੀ ਗਿਰਜਨ ਖਾਈ, ਸੰਸਕਾਰ ਵੀ ਨਹੀਂ ਹੋਇਆ। ਇਹ ਸੁਣ ਰਹੇ ਹਾਂ, ਅੱਖਾਂ ਨਾਲ ਦੇਖ ਰਹੇ ਹਾਂ, ਪਰ ਦੁੱਖ ਦੀ ਗੱਲ ਹੈ ਆਪਾਂ ਨੇ ਮੰਨਿਆ ਨਹੀਂ ਹੈ। ਅੱਜ ਖੇ ਖੋਸਾ ਮਹਾਰਾਜ ਫਿਰ ਅੱਗੇ ਇੱਕ ਬਚਨ ਕਰਦੇ ਹੈ, ਕੁਦਰਤ ਭਾਉ ਸੁਖ ਸਾਰ। ਉਹਦੀ ਕੁਦਰਤ ਵਿੱਚ ਇਹਦੇ ਦੋ ਅਰਥ ਨੇ, ਡਰ ਵੀ ਬਹੁਤ ਹੈ, ਭਾਉ ਨਾਮ ਡਰ ਦਾ, ਕੁਦਰਤ ਨਾ ਕਰੋਪ ਹੋਵੇ ਐਸੇ ਡਰ, ਐਸੇ ਭਿਆਨਕ ਹਾਦਸੇ ਬੀਤਦੇ ਨੇ, ਤੇ ਉਹਦੇ ਕੁਦਰਤ ਵਿੱਚ ਹੀ ਸੁੱਖਾਂ ਦਾ ਸਮੁੰਦਰ ਵੀ ਹੈ, ਦਇਆ ਦ੍ਰਿਸ਼ਟੀ ਵਿੱਚ ਸੁੱਖਾਂ ਦਾ ਸਮੁੰਦਰ। ਪਰ ਅਸਲੇ ਦਾ ਭਾਵ ਕੀ ਹੈ, ਕੁਦਰਤ ਭਾਉ ਸੁਖ ਸਾਰ, ਉਸ ਵਾਹਿਗੁਰੂ ਤੋਂ ਡਰ ਕੇ ਰਹੋ, ਭਾਉ ਡਰ, ਉਹਦਾ ਡਰ ਹੀ ਸੁੱਖਾਂ ਦਾ ਸਮੁੰਦਰ ਹੈ। ਅੱਜ ਕੇ ਆਖੋ ਸਦਨ, ਕੁਦਰਤ ਭਾਉ ਉਸ ਰੱਬ ਤੋਂ ਡਰ, ਭੈ ਵਿੱਚ ਰਹਿ ਬਸ ਸੁਖ ਸਾਰ, ਜੇ ਭੈ ਵਿੱਚ ਰਵੇਗਾ ਸਮਝੋ ਸੁੱਖਾਂ ਦਾ ਸਮੁੰਦਰ ਮਿਲ ਗਿਆ ਤੈਨੂੰ, ਸ੍ਰੇਸ਼ਟ ਸੁਖ ਤੈਨੂੰ ਮਿਲ ਜਾਣਗੇ। ਉਹ ਨਾਰਦ ਕਹਿੰਦਾ ਰੱਬੇ ਮੈਂ, ਪਰਮਾਤਮਾ ਕਹਿੰਦੇ ਕੋਈ ਨੀ, ਫਿਰ ਇਹਦਾ ਮਾਣ ਹੁਣ ਕਿਵੇਂ, ਮੁਨ ਐਡੇ ਵੱਡੇ ਅੰਤ ਨਹੀਂ ਪਾ ਸਕੇ। ਬੁਲਾ ਲਿਆ ਆਪਣੇ ਸੇਵਕ ਨੂੰ ਭੇਜ ਕੇ, ਭਗਵਾਨ ਕਹਿੰਦੇ ਨਾਰਦ ਮੁਨੀ ਜੀ ਨੂੰ ਬੁਲਾ ਕੇ ਲਿਆਓ। ਬੜਾ ਖੁਸ਼ ਹੋਇਆ, ਮੈਨੂੰ ਭਗਵਾਨ ਯਾਦ ਕਰਦਾ, ਕੋਈ ਕੰਮ ਖੜ ਗਿਆ ਹੋਣਾ ਮੈਨੂੰ ਤਾਂ ਬੁਲਾਉਂਦਾ, ਆਪਣੇ ਚ ਵੀ ਹੋ ਜਾਂਦਾ ਮਾਣ, ਕੋਈ ਜ਼ਰੂਰੀ ਕੰਮ ਹੋਣਾ ਜਿਹੜਾ ਮੇਰੇ ਬਿਨਾਂ ਹੁੰਦਾ ਨਹੀਂ ਤਾਂ ਬੁਲਾਉਂਦਾ ਮੈਨੂੰ। ਉਹ ਸਮਝਦੇ ਘਟ ਘਟ ਕੇ ਅੰਤਰ ਕੀ ਜਾਣਨ ਹਾਰ, ਚਲਿਆ ਗਿਆ, ਬੜਾ ਸਤਿਕਾਰ ਕੀਤਾ ਭਗਵਾਨ ਨੇ, ਕਹਿੰਦਾ ਤੁਹਾਡਾ ਹੁਕਮ ਗਿਆ ਜੀ, ਦੱਸੋ, ਯਾਦ ਕੀਤਾ ਮੈਨੂੰ। ਕਹਿੰਦੇ ਭਾਈ ਇੱਕ ਬਹੁਤ ਵੱਡਾ ਕੰਮ ਹੈ, ਤੇਰੇ ਬਿਨਾਂ ਕੋਈ ਕਰ ਨਹੀਂ ਸੀ ਸਕਦਾ, ਤੈਨੂੰ ਤਾਂ ਬੁਲਾਇਆ, ਤਰੀਕਾ ਹੁੰਦਾ ਸਿਆਣਿਆਂ ਕੋਲ, ਕਰ ਨਹੀਂ ਸੀ ਸਕਦਾ। ਕਹਿੰਦਾ ਮਹਾਰਾਜ ਦੱਸੋ, ਉਹਨੂੰ ਤੂੰ ਹੀ ਕਰ ਸਕਦੇ। ਕਹਿੰਦਾ ਹਾਂ, ਮੇਰੇ ਬਿਨਾਂ ਵੱਡੇ ਵੱਡੇ ਕੰਮ ਕੌਣ, ਮੈਂ ਮੁਨੀ ਹੈ, ਬ੍ਰਹਮਾ ਦਾ ਪੁੱਤਰ ਹੈ, ਜੋ ਕਹੋਗੇ ਉਹੀ ਕਰੂੰ। ਕੰਮ ਇਹ ਹੈ ਵੀ ਧਰਤੀ ਮਿਲਣੀ ਹੈ, ਸਾਰੀ ਧਰਤੀ ਕਿੰਨੀ ਹੈ, ਇਹ ਤੇਰੇ ਬਿਨਾਂ ਨਹੀਂ ਕੋਈ ਮਿਲ ਸਕਦਾ, ਤੂੰ ਮੁਨੀ ਹੈ, ਇੱਛਾ ਧਾਰੀ ਹੈ, ਬ੍ਰਹਮਾ ਦਾ ਸੁਪੁੱਤਰ ਹੈ। ਕਹਿੰਦਾ ਜੀ ਮਿਲ ਆਊਂਗਾ, ਕਿਹੜੀ ਗੱਲ, ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਧਰਤੀ ਦਾ ਖੇਤਰਫਲ ਇੰਗਲੈਂਡ ਦਾ ਖੇਤਰਫਲ ਇੰਗਲੈਂਡ ਦੇ ਨਕਸ਼ੇ 'ਚ ਲਿਖਿਆ ਹੋਇਆ, ਇੰਡੀਆ ਦਾ ਇੰਡੀਆ, ਅਮਰੀਕਾ ਦੇ ਖੇਤਰਫਲ, ਹਦੂਦ ਅਰਬਾ ਜਿਹਨੂੰ ਕਹਿੰਦੇ ਫਾਰਸੀ ਵਿੱਚ, ਕਦੇ ਸਾਰੀ ਧਰਤੀ ਦਾ ਖੇਤਰਫਲ ਪੜ੍ਹਿਆ ਗੁਰੂ ਗ੍ਰੰਥ ਸਾਹਿਬ ਵਿੱਚੋਂ? ਦੁੱਖ ਤਾਂ ਇਹਨਾਂ ਹੀ ਗੱਲਾਂ ਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਖੋਜਿਆ ਹੀ ਨਹੀਂ, ਬਹੁਤ ਭੰਡਾਰਿਆ ਪਿਆ। ਸਾਰੀ ਸ੍ਰਿਸ਼ਟੀ ਦਾ ਖੇਤਰਫਲ ਲਿਖਿਆ ਵਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਹੁਣੀ ਤੁਹਾਨੂੰ ਬਚਨ ਕਰਾਂਗੇ, ਜਾ ਮਿਣ ਕੇ ਆ ਕਿੰਨੀ ਹੈ ਸਾਰੀ ਧਰਤੀ, ਤੂੰ ਬਹਾਦਰ ਹੈ, ਤੂੰ ਬਹੁਤ ਵੱਡਾ ਮੁਨੀ ਹੈ, ਇਹ ਕੰਮ ਕਰ ਸਕਦਾ। ਹੋਰ ਫੁੱਲ ਗਿਆ ਵੀ ਵਾਹਿਗੁਰੂ ਦਾ ਇਹ ਕੰਮ ਹੋਰ ਕਰਨ ਜੋਗਾ ਹੈ ਹੀ ਨਹੀਂ ਸੀ ਕੋਈ, ਤਾਂ ਮੈਨੂੰ ਬੁਲਾਇਆ, ਲੈ ਲੈ ਚੇਲੇ ਚਾਟੜੇ ਨਾਲ, ਤੇ ਤੁਰ ਪਿਆ ਗੁਰਸਿੱਖ ਪਿਆਰੇ, ਉਹ ਮਿਣਦਾ ਮਿਣਦਾ।
ਹੁਣ ਧਰਤੀ ਦੀ ਤਸਵੀਰ ਹੈ, ਕਿਤੇ ਪਾਣੀ, ਕਿਤੇ ਪਹਾੜ, ਕਿਤੇ ਜੰਗਲ, ਕਿਤੇ ਬੰਜਰੇ ਆ ਜਾਣੀ ਹੈ ਖੁਸ਼ਕ। ਆ ਤੁਸੀਂ ਬਾਇਆ ਪੱਛਮੀ ਅਰਬ ਕੰਟਰੀ ਨੂੰ ਕਦੇ ਜਾਓ, ਅਮਾਨ ਉਹਨਾਂ ਦੀ ਰਾਜਧਾਨੀ ਹੈ ਜਿੱਥੇ ਤੁਹਾਡੀ ਰਾਇਲ ਡੱਚ ਜਾਂਦੀ ਹੈ ਗੁਰਸਿੱਖ ਪਿਆਰੇ, ਉੱਥੇ ਕਈ ਹਜ਼ਾਰ ਮੀਲ ਚ ਤੁਹਾਨੂੰ ਰੇਤਾ ਹੀ ਦਿਖੂਗਾ, ਦਰਖਤ ਦਿਖਣੇ ਹੀ ਨਹੀਂ। ਅਮਾਨ ਦਾ ਜਿਹੜਾ ਮੇਨ ਏਅਰਪੋਰਟ ਹੈ ਤੁਸੀਂ ਗਏ ਹੋਣੇ ਹੈ, ਏਅਰਪੋਰਟ ਤੇ ਵੀ ਕੋਈ ਦਰਖਤ ਨਹੀਂ ਹੈ, ਖੱਬਲ ਵੀ ਨਹੀਂ ਹੈ ਉੱਥੇ। ਬਸ ਦੇਖੋ ਕੈਸੀ ਰਚਨੇ, ਇਹ ਕੈਸੀ ਧਰਤੀ ਹੈ ਕਸ਼ਮੀਰ, ਜਿੱਥੇ ਚੱਪਾ ਚੱਪਾ ਫਲਾਂ ਤੇ ਫੁੱਲਾਂ ਨਾਲ ਲੱਦੇ ਬਾਗੇ ਖੜੇ, ਤੁਹਾਨੂੰ ਖਾਲੀ ਜਗ੍ਹਾ ਦਿਖਣੀ ਹੋ ਨਹੀਂ ਕੋਈ। ਧਰਤੀ ਦੀ ਤਸਵੀਰ ਹੈ, ਕਿਤੇ ਪੱਥਰ ਹੈ, ਹਜ਼ੂਰ ਸਾਹਿਬ ਨੂੰ ਜਾਓ, ਮਹਾਰਾਸ਼ਟਰ ਦੀ ਧਰਤੀ ਪੱਥਰ ਹੈ, ਪੱਥਰੇ ਪੱਥਰ ਮਿਲਣਗੇ। ਉਹ ਤੋਂ ਮਹਾਰਾਸ਼ਟਰ ਦੇ ਨਾਲ ਨਦੇੜ ਦੇ ਨਾਲ ਕਰਨਾਟਕ ਲੱਗਦਾ ਹੈ, ਜਿੱਥੇ ਬਿਦਰ ਹੈ, ਗੁਰਸਾਹਿਬ ਨੇ ਚਸ਼ਮਾ ਕੱਢਿਆ ਪਾਣੀ ਦਾ, ਬਿਦਰ ਜਿੱਥੋਂ ਦਾ ਇੱਕ ਪਿਆਰਾ ਹੋਇਆ ਆਪਣਾ ਪੰਜਾਂ ਪਿਆਰਿਆਂ ਚੋਂ। ਉਹ ਧਰਤੀ ਐਸੀ ਗੂੜੀ ਹੈ ਨਾ, ਗੂੜਾ ਲਾਲ ਰੰਗ ਵੀ ਨਹੀਂ ਐਸਾ ਹੋ ਸਕਦਾ, ਇੰਨੀ ਧਰਤੀ ਲਾਲ ਹੈ, ਲਾਲ ਗੂੜੀ ਦਾ ਖੂਨ ਦਾ ਰੰਗ ਵੀ ਘੱਟ ਹੈ ਉਹ ਧਰਤੀ। ਉਹ ਕਰਨਾਟਕ ਵਿੱਚ ਬਿਦਰ ਦੀ ਐਸੀ ਗੂੜੀ ਲਾਲ ਹੈ, ਅਨੇਕ ਪ੍ਰਕਾਰ ਦੀ ਧਰਤੀ ਮਿਣੀ ਗਿਆ, ਪਹਾੜ ਮਿਲਣੇ, ਜੰਗਲ ਮਿਲਣੇ, ਗੁਰਸਿੱਖ ਪਿਆਰੇ ਉਹ ਪਥਰੀਲੀ ਰੇਗਿਸਤਾਨ ਮਿਣਦੇ ਨੂੰ ਬਹੁਤ ਸੁੰਦਰ ਧਰਤੀ, ਜਿਵੇਂ ਕਸ਼ਮੀਰ ਕਹਿ ਲਓ ਆਪਣੇ ਦੇਸ਼ ਵਿੱਚ, ਐਸੀ ਸੁੰਦਰ ਧਰਤੀ ਆ ਗਈ। ਫਲਾਂ ਨਾਲ ਲੱਦੇ ਦਰਖਤ, ਫੁੱਲੇ ਫੁੱਲ, ਪੰਛੀ ਚਹਿਚਹਾ ਰਹੇ ਨੇ, ਝਰਨੇ ਚੱਲਦੇ ਨੇ, ਸੁਰਗ ਵਰਗੀ ਧਰਤੀ। ਉੱਥੇ ਆ ਕੇ ਫਿਰ ਬਦਲ ਗਿਆ ਮਨ, ਕਿਉਂਕਿ ਮਾਣ ਸੀ ਨਾ। ਨਾਰਦ ਕਹਿੰਦਾ ਜਿਹੜਾ ਮੈਨੂੰ ਹੁਣ ਮਿਲਣ ਨੂੰ ਭੇਜਿਆ ਨਾ ਧਰਤੀ, ਇਹ ਰੱਬ ਨੇ ਧਰਤੀ ਵੰਡਣੀ ਹੋਣੀ ਹੈ। ਇਹ ਤਾਂ ਸਿੱਧੀ ਉਹ ਗੱਲ ਹੈ, ਤੁਹਾਡੇ ਵੀ ਖੇਤ ਖੂਤ ਪਏ ਹੈ ਜਲੰਧਰ ਕਪੂਰਥਲੇ, ਉਹ ਮਿਣੀ ਦੇ ਤਾਂ ਹੀ ਹੈ ਜਦੋਂ ਵੰਡਣੀ ਹੋਵੇ। ਜਦ ਤੱਕ ਸਾਂਝੀ ਪਈ ਹੈ ਪਈ ਰਵੇ, ਮਿਣ ਦੀ ਲੋੜ ਹੀ ਨਹੀਂ। ਜਦ ਤਕਸੀਮ ਕਰਨੀ ਹੈ, ਵੰਡ ਪਾਉਣੀ ਹੈ, ਤਾਂ ਮਿਣ ਹੋਊ ਵਾੜਾ, ਤਾਂ ਖੇਤ ਮਿਣ ਹੋ। ਇਹ ਹੁਣ ਰੱਬ ਨੇ ਲੋਕਾਂ ਨੂੰ ਵੰਡਣੀ ਹੋਣੀ ਹੈ, ਜਿਹੜਾ ਮੈਨੂੰ ਐਡਾ ਵੱਡਾ ਕੰਮ ਦਿੱਤਾ ਹੈ, ਵੰਡੂਗਾ ਜਿਹੜੀ ਮਨਾਈ ਹੈ ਧਰਤੀ। ਤੇ ਕਹਿੰਦਾ ਹੁਣ ਕਿਹੜਾ ਰੱਬ ਮੇਰੇ ਨਾਲ ਤੁਰਿਆ ਫਿਰਦਾ, ਉਹ ਕਿਤੇ ਦੇਖਦਾ ਵੀ ਕਿੱਥੇ ਕਿੱਥੇ ਮਿਣਦਾ ਫਿਰਦਾ ਮੈਂ। ਆਹ ਜਿਹੜੀ ਸਭ ਤੋਂ ਵਧੀਆ ਧਰਤੀ ਦਾ ਖੇਤ ਆਇਆ ਨਾ, ਇਹ ਰੱਬ ਨੂੰ ਦੱਸਣਾ ਹੀ ਨਹੀਂ, ਇੱਥੇ ਆਪਣੀ ਕੋਠੀ ਬਣਾਵਾਂਗੇ। ਸਤਨਾਮ, ਇੱਥੇ ਮੁਨ ਸ਼ਬਦ ਹੈ, ਅੰਤ ਨਾ ਪਾਵਤ ਦੇਵ ਸਵੈ ਮੁਨ। ਇਹ ਆਪਾਂ ਨੇ ਦੱਸ, ਜੇ ਮੈਂ ਦੱਸਤਾ ਪਤਾ ਨਹੀਂ ਆਪਣੇ ਕਿਹੜੇ ਚੇਲੇ ਨੂੰ ਦੇ ਦੂਗਾ, ਮੈਂ ਐਵੇਂ ਜੁੱਤੀਆਂ ਚੜਾਉਂਦਾ ਫਿਰੀ ਜਾਊਂ, ਫਿਰ ਨਹੀਂ ਮਿਲਣੀ ਹੈ। ਹੁਣ ਕਿਹੜਾ ਮੈਨੂੰ ਰੱਬ ਦੇਖਦਾ, ਉਹਦਾ ਪਤਾ ਹੀ ਨਹੀਂ, ਉਹਦਾ ਅੰਤ ਨਹੀਂ ਪਾਇਆ। ਵੀ ਭਲੇ ਮਾਨਸਾ, ਤੂੰ ਤੁਰਿਆ ਹੀ ਤਾਂ ਫਿਰਦਾ ਜੇ ਤੇਰੇ ਨਾਲ ਹੈ, ਤੂੰ ਮਿਣਦਾ ਕਿੱਥੇ ਜੇ ਤੇਰੇ ਨਾਲ ਨਾ ਹੁੰਦਾ। ਫਿਰ ਤੇ ਚਾਰ ਭਾਈ ਚੱਕਣ ਗਈ ਤੈਨੂੰ, ਫਿਰ ਤੂੰ ਤੁਰੇਗਾ, ਫਿਰ ਤੂੰ ਮਿਣਤੀਆਂ ਕਰੇਗਾ। ਅੰਤ ਨਾ ਪਾਵਤ ਮੁਨੀ, ਐਡਾ ਵੱਡਾ ਭੁੱਲ ਗਿਆ ਵਾਹਿਗੁਰੂ ਦਾ ਅੰਤ ਕਿੱਥੇ। ਗੁਰਸਿੱਖ ਪਿਆਰਿਓ ਕਹਿੰਦਾ ਹੁਣ ਕਿਹੜਾ ਰੱਬ ਦੇਖਦਾ, ਉਹ ਆਪਾਂ ਨੂੰ ਵੀ ਭੁਲੇਖਾ ਹੋ ਜਾਂਦਾ। ਮੈਂ ਤਾਂ ਆਪਣੇ ਆਪ ਨੂੰ ਕਹਿੰਦਾ ਤੁਹਾਡੇ ਚੋਂ ਵੀ ਸ਼ਾਇਦ ਕੋਈ ਹੋਵੇ, ਵੀ ਸ਼ਰਾਬ ਪੀਂਦਿਆਂ ਨੂੰ ਕਿਹੜਾ ਰੱਬ ਦੇਖਦਾ, ਕੁੰਡਾ ਲੱਗਿਆ ਹੋਇਆ ਅੱਜ ਕੇ ਆਖੋ ਸਤਨਾਮ। ਕਹਿੰਦੇ ਪੜਦਾ ਕਰ ਦੋ ਕਾਰਟਨ, ਬਾਹਰੋਂ ਨਾ ਕਹਿੰਦੇ ਕੋਈ ਦੇਖ ਲਵੇ, ਜਿਹੜਾ ਬਾਪੂ ਅੰਦਰੇ ਬੈਠਾ ਤੇਰੇ ਕੋਲ ਉਹਨੂੰ ਕਿਹੜਾ ਪੜਦਾ ਕਰੇਗਾ। ਅਣਕ ਪੜਦੇ ਮੈਂ ਕਮਾਵੇ ਬੇਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਕੀਤੇ ਪੜਦਾ ਕਰੇਗਾ ਤੂੰ, ਭਾਵੇਂ ਕੋਈ ਮੈਂ ਧਰਤੀ ਵਿੱਚ ਕਮਾਈ। ਮਹਾਰਾਜ ਕਹਿੰਦੇ ਧਰਤੀ ਪੁੱਟ ਕੇ ਪਤਾਲ ਵਿੱਚ ਵੀ ਮਾੜਾ ਕੰਮ ਕਰ ਲਈ, ਉਹ ਵੀ ਪ੍ਰਗਟ ਹੋ ਜਾਣਾ। ਅੰਤਰ ਬਹਿ ਕੇ ਕਰਮ ਕਮਾਈਏ, ਸੋਚੋ ਕੁੰਡੀ ਜਾਣੀਏ। ਅੰਤਰ ਪੜਦੇ ਦੇ ਵਿੱਚ ਜਿੰਨੇ ਮਰਜ਼ੀ ਪੜਦੇ ਕਰਕੇ ਮਾੜਾ ਕੰਮ ਕਰ ਲਈ, ਚੌ ਕੁੰਟੀ ਜਾਣੀਏ। ਹੁਣ ਤੁਸੀਂ ਭੁਲੇਖਾ ਕਰੋਗੇ ਵੀ ਚਾਰ ਕੁੰਡਿਆਂ ਚ ਕਿਹੜਾ ਟੈਲੀਫੋਨ ਹੋ ਗਿਆ, ਚੱਲ ਪਿੰਡ ਦੇ ਜਾਣ ਲੈਣਗੇ, ਕਮਿੰਟਰੀ ਵਾਲੇ ਜਾਣ ਲੈਣਗੇ, ਇੰਗਲੈਂਡ ਵਾਲੇ, ਅਮਰੀਕਾ ਵਾਲੇ, ਵੀ ਚਾਰ ਕੁੰਟਾਂ ਚ ਕਿਵੇਂ ਪੁੱਜ ਜੂ। ਦੇਖੋ ਬਾਣੀ ਹੈ, ਚਾਰ ਕੁੰਟਾਂ ਚ ਤਾਂ ਪੁੱਜਣਾ ਉਹ ਜਿਹੜਾ ਤੇਰੇ ਮਾੜੇ ਕੰਮ ਨੂੰ ਵਾਹਿਗੁਰੂ ਦੇਖ ਰਿਹਾ, ਉਹ ਚਾਰੇ ਕੁੰਟਾਂ ਚ ਵਿਆਪਕ ਹੈ। ਅੱਜ ਕੇ ਆਖੋ ਸਤਨਾਮ, ਟੈਲੀਫੋਨ ਕਰਨ ਦੀ ਲੋੜ ਹੀ ਨਹੀਂ ਉਹਨੂੰ, ਚਿੱਠੀ ਦਾ ਤਾਂ ਪਾਵੇ ਜੇ ਉੱਥੇ ਨਾ ਹੋਵੇ ਉਹ ਤਾਂ ਚਾਰੇ ਕੁੰਟਾਂ ਵਿੱਚ ਵਿਆਪਕ ਤੈਨੂੰ ਦੇਖ ਰਿਹਾ, ਜੋ ਇੱਥੇ ਦੇਖ ਰਿਹਾ ਇਸ ਟਾਈਮ ਆਪਾਂ ਨੂੰ, ਉਹੀ ਅਮਰੀਕਾ ਚ ਬੈਠਾ, ਉਹੀ ਕਨੇਡਾ, ਉਹੀ ਇੰਡੀਆ। ਜੇ ਦੋ ਹੋਣ ਤਾਂ ਦੱਸਣਾ ਪਵੇ ਨਾ,
ਉੱਥੇ ਜਲ ਤਲ ਮਈਅਰ ਪੂਰਿਆ ਰਬਿਆ ਵਿੱਚ ਬਣਾ। ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਪੜਦਿਆਂ ਚ ਕਮਾਲੀ ਮਕਾਰ ਉਹ ਨਹੀਂ। ਤੁਲਸੀ ਜੀ ਮਹਾਰਾਜ ਲੀਗੇ ਰਮਾਇਣ ਵਿੱਚ ਉਗਰ ਨਾ ਕਾਹੂ ਅੰਤ ਨਿਬਾਹੂ ਕਾਲ ਕੇਤ ਜਿਉ ਰਾਵਣ ਰਾਹੂ। ਭਾਈ ਕਾਹਨੂੰ ਤੂੰ ਡੇਢ ਪਾ ਚੂਨਾ ਖਾਣ ਵਾਲਾ ਮਾਣ ਕਰਦੇ, ਮਾੜਾ ਕੰਮ ਤਾਂ ਕਰਿਆ ਰਾਵਣ ਤੋਂ ਵੀ ਨਹੀਂ ਛੁਪਿਆ, ਆਖੋ ਸਤਨਾਮ ਉਹ ਵੀ ਦੇਖ ਲੋ ਕਿਆ ਹਾਲ ਹੋਇਆ। ਰਾਵਣ ਰਾਹੂ ਕਾਲ ਕੇ ਰਾਹੂ ਨੇ ਚੁਗਲੀ ਕੀਤੀ ਸੀ, ਦੇਖ ਲੋ ਕੀ ਹਾਲ ਹੋਣੇ। ਚੰਦਰਮਾ ਦੇ ਕੋਲ ਫੜਦੇ ਨੇ ਆ ਕੇ ਗ੍ਰਹਿਣ ਲੱਗਦਾ ਜਿਹਨੂੰ ਥੋੜੇ ਸਾਇੰਸ ਵਾਲੇ ਤਾਂ ਕਹਿੰਦੇ ਅਰਥ ਰੋਟੇਸ਼ਨ ਹੈ, ਚੱਕਰ ਹੈ, ਸੂਰਜ ਚੰਦਰ ਦਾ ਕੋਈ ਆ ਜਾਂਦਾ ਹਿੱਸਾ ਮੂਹਰੇ, ਉੱਥੇ ਗ੍ਰਹਿਣ ਲੱਗ ਜਾਂਦਾ, ਦੇਖਣ ਤੇ ਰਹਿ ਜਾਂਦਾ। ਇਹਨਾਂ ਨੂੰ ਐਂ ਪੁੱਛਿਓ ਸਾਇੰਸ ਵਾਲਿਆਂ ਨੂੰ ਵੀ ਸੂਰਜ ਚੰਦਰਮਾ ਨੂੰ ਲੱਗਦਾ, ਤਾਰਿਆਂ ਨੂੰ ਕਦੇ ਲੱਗਦਾ ਹੀ ਨਹੀਂ। ਦੇਖਿਓ ਉਹ ਜਿੰਨੇ ਵੀ ਤਾਰੇ ਹੈ ਉਹ ਕਦੇ ਆਉਂਦੇ ਹੀ ਨਹੀਂ ਧਰਤੀ ਦੇ ਸਾਹਮਣੇ, ਇਹ ਸੂਰਜ ਚੰਦਰਮਾ ਹੀ ਆਉਂਦੇ ਦੋਏ। ਅਤਰੂ ਨੂੰ ਨਹੀਂ ਕਦੇ ਲੱਗਿਆ, ਨਾਲ ਦੇ ਸਪਤ ਰਿਸ਼ੀ ਆ ਉਹਨਾਂ ਨੂੰ ਨਹੀਂ ਲੱਗਿਆ। ਸ਼ਾਮ ਸੁਬਹਾ ਜਿਹੜੇ ਤਾਰੇ ਚੜ੍ਹਦੇ ਆ ਮੋਰਨਿੰਗ ਸਟਾਰ ਈਵਨਿੰਗ ਸਟਾਰ, ਉਹਨਾਂ ਨੂੰ ਕਦੇ ਲੱਗਿਆ ਹੀ ਨਹੀਂ। ਇਹ ਕੁਦਰਤ ਸਮਝਦੇ ਹੈ, ਸ਼ਾਸਤਰ ਨੇ ਕਹਿ ਦਿੱਤਾ ਹੈ ਬੜੇ ਦੁੱਖ ਹੈ ਬੜਨ ਕੋ। ਨੋਟ ਕਰ ਲਿਓ ਤੁਸੀਂ ਵੀ, ਜਿਹੜੇ ਬੜੇ ਆ ਦੁਨੀਆਂ ਵਿੱਚ ਬੜੇ ਕੌਣ ਹੈ ਨਾ, ਉਹਨਾਂ ਨੂੰ ਦੁੱਖ ਵੀ ਬੜੇ ਹੀ, ਬੜੇ ਦੁੱਖ ਹੈ ਬੜਨ ਕੋ। ਛੋਟਨ ਤੇ ਦੁੱਖ ਦੂਰ, ਛੋਟਿਆਂ ਤੇ ਦੁੱਖ ਵੀ ਦੂਰੇ ਰਹਿਣੇ। ਵੇਖਿਆ ਪੰਜਾਬ ਵਿੱਚ ਤੁਸੀਂ ਜਿਹੜੇ ਭੱਠਿਆਂ ਦੇ ਕੰਮ ਕਰਦੇ ਨੇ ਮਜ਼ਦੂਰ, ਉਹਨਾਂ ਦੇ ਨਿਆਣੇ ਬੀਬੀਆਂ ਦੇ ਧਰਤੀ ਤੇ ਹੀ ਖਾਲਾਂ ਵਿੱਚ ਪਏ ਰਹਿੰਦੇ, ਤਾਪ ਚੜ੍ਹਦੇ ਹੀ ਨਹੀਂ, ਖੰਘ ਹੁੰਦੀ ਉਹ ਨਹੀਂ। ਇੱਥੇ ਕੋਠੀਆਂ 'ਚ ਰਹਿਣ ਵਾਲਿਆਂ ਨੂੰ ਹਸਪਤਾਲੇ ਚੱਕੀ ਫਿਰਦੇ ਆਖੋ ਸਤਨਾਮ, ਉਹਨਾਂ ਦਾ ਨਜ਼ਰ ਹਟਿਆ ਕਦੇ ਨਹੀਂ, ਉਹਨਾਂ ਦੀ ਅਪਾਇੰਟਮੈਂਟ ਹੀ ਬਣਾਉਂਦੇ ਫਿਰਦੇ। ਦੂਆ ਲੈ ਲਓ ਭਈਏ, ਤੁਹਾਡੇ ਵੀ ਪਿੰਡਾਂ 'ਚ ਹੋਣੇ, ਉੱਥੇ ਸਾਡੇ ਡੇਰੇ ਤਾਂ 15-20 ਰਹਿੰਦੇ ਆ ਖੇਤੀ ਕਰਕੇ, ਪੱਕੇ ਹੀ ਰੱਖੇ ਪਏ, ਮੋਟਰਾਂ ਭਰੇ ਰਹਿੰਦੇ। ਆਪਣੇ ਮੱਛਰਦਾਨੀਆਂ ਲਾਓ ਜੀ, ਸਪੇ ਲਾ, ਗੁੱਡ ਨਾਈਟ, ਰਾਤ ਨੂੰ ਤੂੰ ਆ ਜਾ ਤਖਾਓ, ਤਾਂ ਕਿਤੇ ਮੱਛਰ ਸਾਨੂੰ ਰਾਤ ਕੱਟਣ ਦਿੰਦਾ। ਉਹ ਮੋਟਰਾਂ ਤੇ ਨੰਗੇ ਹੀ ਪਏ, ਉਹਨਾਂ ਦੇ ਲੜਦਾ ਹੀ ਨਹੀਂ ਅੱਜ ਕੋ ਸਤਨਾਮ, ਨਾ ਮੱਛਰਦਾਨੀ ਹੈ ਨਾ ਤੇਲ ਹੈ, ਜੀਰੀਆਂ ਦੇ ਵਿੱਚ ਪਏ ਆ ਮੱਛਰ ਦੇ ਘਰ ਮੋਟਰ ਦੇ ਉੱਤੇ, ਨਾ ਪੱਖਾ। ਦੇਖ ਲੋ ਇੱਕ ਬੜੇ ਦੁੱਖ ਹੈ ਬੜਨ ਕੋ, ਜਿੰਨੇ ਬੜੇ ਉਨੇ ਦੁੱਖ ਵੀ ਬੜੇ, ਛੋਟਨ ਤੇ ਦੁੱਖ ਦੂਰ। ਚੋਰ ਵੀ ਉੱਥੇ ਜਾਂਦੇ ਜਿੱਥੇ ਮਾਲ ਪਿਆ ਹੁੰਦਾ, ਜਿੱਥੇ ਕੁੱਲੀ ਹੈ ਚੋਰਾਂ ਨੇ ਕਰਨਾ ਕੀ। ਚੂਹੇ ਵੀ ਉੱਥੇ ਹੀ ਹੁੰਦੇ ਜਿੱਥੇ ਕਣਕ ਹੁੰਦੀ ਹੈ, ਅੱਜ ਕਿਹ ਆਖੋ ਸਤਨਾਮ, ਖਾਲੀ ਘਰ ਵੀ ਚੂਹੇ ਵੀ ਨਹੀਂ ਵੜਦੇ। ਇਹ ਬੜਿਆਂ ਦੇ ਕੋਲੇ ਬੜੇ ਦੁੱਖ ਆਉਂਦੇ, ਜਿੰਨੇ ਛੋਟੇ ਪਰੇ ਦੁੱਖ ਉਹਨਾਂ ਤੋਂ। ਲਓ ਹੁਣ ਪ੍ਰਮਾਣ ਲੈ ਲਿਓ ਸਿਆਣੇ ਬੈਠੇ, ਬੜੇ ਦੁੱਖ ਹੈ ਬੜਨ ਕੋ, ਛੋਟਨ ਤੇ ਦੁੱਖ ਦੂਰ। ਤਾਰੇ ਨਿਆਰੇ ਰਹਿਤ ਹੈ ਗ੍ਰਸੇ ਚੰਦ ਅਰ ਸੂਰ, ਜਦ ਵੀ ਗ੍ਰਹਿਣ ਲੱਗੂਗਾ ਸੂਰਜ ਤੇ ਚੰਦਰਮਾ ਨੂੰ ਲੱਗੂਗਾ, ਤਾਰਿਆਂ ਨੂੰ ਲੱਗਦਾ ਹੀ ਨਹੀਂ। ਉਹਨੇ ਅਸਮਾਨ ਵਿੱਚ ਛੋਟੇ ਕਹਾ ਲਿਆ, ਆਖੋ ਸਤਨਾਮ, ਸੂਰਜ ਚੰਦਰਮਾ ਨੇ ਬੜਾ ਕਹਾਇਆ ਤੇ ਫਸਦੇ ਆ 6 ਮਹੀਨੇ ਬਾਅਦ। ਤਾਰੇ ਨਿਆਰੇ ਰਹਿਤ ਹੈ, ਕੋਲੇ ਰਹਿ ਗਏ ਉਹਨਾਂ ਦੇ ਵੀ, ਧਰਤੀ ਘੁੰਮ ਰਹੀ ਹੈ, ਕਦੇ ਆਏ ਹੀ ਨਹੀਂ ਪਿੱਛੇ ਵਿਚਾਰੇ, ਉੱਥੇ ਹੀ ਚਮਕਦੇ ਨੇ। ਗ੍ਰਸੇ ਚੰਦ ਅਰ ਸੂਰ, ਭਾਵ ਕੀ ਲੈਣਾ, ਇਹਨਾਂ ਗ੍ਰਹਿਾਂ ਦੁੱਖਾਂ ਤੋਂ ਜੇ ਬਚਣਾ ਛੋਟੇ ਬਣ ਕੇ ਰਹੋ, ਨੀਵੇਂ ਬਣ ਕੇ ਰਹੋ, ਬਜੋਗੇ ਤਾਰਿਆਂ ਵਾਂਗ। ਨਾਲੇ ਹੋਰ ਬੇਨਤੀ ਹੈ ਤੁਹਾਨੂੰ, ਘਰ ਵਿੱਚ ਕਿਹੜਾ ਬੱਚਾ ਪਿਆਰਾ ਹੁੰਦਾ ਹੈ ਜਿਹੜਾ ਸਭ ਤੋਂ ਛੋਟਾ ਹੋਵੇ, ਉਸੇ ਨੂੰ ਗਿਫਟ ਮਿਲੂ, ਉਸੇ ਨੂੰ ਹਰੇਕ ਗੋਦੀ ਚੱਕਣਗੇ ਤੇ ਘਰਦੇ ਕਹਿਣਗੇ ਇਹਦਾ ਖਿਆਲ ਰੱਖਿਓ, ਜ਼ਿਆਦੇ ਮਾਂ ਬਾਪ ਉਸੇ ਦਾ ਖਿਆਲ ਰੱਖਣਗੇ। ਇੱਥੇ ਵੀ ਬਾਪੂ ਤੇ ਬੇਬੇ ਗੁਰੂ ਗ੍ਰੰਥ ਸਾਹਿਬ ਹੈ, ਇੱਥੇ ਛੋਟੇ ਬਣ ਜਾਓ, ਇਹ ਵੀ ਗੋਦੀ ਚੱਕੀ ਫਿਰੂਗਾ। ਅੱਜ ਕਹੇ ਆਖੋ ਸਤ, ਬੜੇ ਨਿਆਣੇ ਦਾ ਤਾਂ ਖਿਆਲ ਹੀ ਛੱਡ ਦਿੰਦੇ ਮਾਂ ਬਾਪ, ਇਹ ਹੁਣ ਸੰਭਲਣ ਜੋਗਾ ਹੋ ਗਿਆ, ਆਪੇ ਰੋਟੀ ਚੱਕ ਕੇ ਖਾ ਲੂ, ਜੇ ਘਰ ਨਾ ਮਿਲੀ ਹੋਟਲ ਤੇ ਖਾਓ, ਨਿਆਣਾ ਕਿੱਥੇ ਖਾਏ, ਉਹਨੂੰ ਤਾਂ ਮਾਂ ਨੇ ਖਿਲਾਉਣੀ ਹੈ। ਬਸ ਛੋਟੇ ਬਣ ਜਾਈਏ, ਬਸ ਫਿਰ ਉੱਥੇ ਰੱਬ ਆਪੇ ਨਿਗਾਹ ਰੱਖਦਾ, ਜਿੱਥੇ ਨੀਚ ਸੰਭਾਲਿਆ ਤਿੱਥੇ ਨਦਰ ਤੇਰੀ ਬਖਸ਼ੀਸ਼, ਜਿੱਥੇ ਆਪਣੇ ਆਪ ਨੂੰ ਕੋਈ ਛੋਟਾ ਸਮਝ ਲਵੇ ਉੱਥੇ ਵਾਹਿਗੁਰੂ ਦੀ ਨਦਰ ਹੋ ਜਾਂਦੀ ਹੈ। ਤੇ ਗੁਰਸਿੱਖ ਪਿਆਰਿਓ, ਨਾਰਦ ਜੀ ਕਹਿੰਦੇ ਹੁਣ ਮੈਨੂੰ ਕਿਤੇ ਦੇਖਦਾ, ਕਹਿੰਦਾ ਆਹ ਜਿਹੜਾ ਖਿੱਤਾ ਹੁਣ ਮਿਲਿਆ ਨਾ ਜ਼ਮੀਨ ਦਾ, ਮੁਨੀ
ਇਹ ਨੀ ਕਹਿੰਦਾ ਰੱਬ ਨੂੰ ਦੱਸਣਾ। ਨਾਲ ਦੇ ਚੇਲੇ ਚੜ੍ਹਨੇ ਨੂੰ ਕਹਿੰਦਾ ਤੁਹਾਨੂੰ ਵੀ ਪਲਾਟ ਦਊਂਗਾ ਵਿੱਚ ਤੇ ਦੱਸਿਓ ਨਾ। ਤਹਿਸੀਲਦਾਰ ਕਿਤੇ ਕੱਲਾ ਥੋੜੋ ਰਿਸ਼ਵਤ ਲੈ ਸਕਦਾ, ਪਟਵਾਰੀ ਦਾ ਵਿੱਚੇ ਹੁੰਦਾ, ਹਕੋ ਸਤਨਾਮ ਕਾਨੂੰ ਗੋਦਾ ਵੀ ਵਿੱਚੇ ਹੁੰਦਾ। ਤਾਂ ਗੁਰਸਿੱਖ ਪਿਆਰੇ ਸਾਰੀ ਧਰਤੀ ਮਿਣ ਕੇ ਨਾਰਦ ਮੁੰਡੀ ਚਲੇ ਗਏ। ਬੜਾ ਚਾਓ ਚੜਿਆ ਵਾ, ਇੱਕ ਤਾਂ ਰੱਬ ਦਾ ਕੰਮ ਕੀਤਾ, ਮੇਰੇ ਬਿਨਾਂ ਕੋਈ ਕਰ ਨਹੀਂ ਸੀ ਸਕਦਾ, ਇਹ ਜੇ ਮੈਂ ਨਾ ਕਰਦਾ ਰੱਬ ਤੇ ਮਿਣੇ ਨਹੀਂ ਸੀ ਹੋਣੀ ਧਰਤੀ। ਦੂਜਾ ਨਾਲੇ ਰੱਬ ਦੇ ਦਰ ਤੇ ਮਾਣ ਵੜਿਆਈ, ਨਾਲੇ ਐਸੀ ਧਰਤੀ ਮਿਲੀ ਕਿਸੇ ਦੇਵੀ ਦੇਵਤੇ ਦੀ ਪੂਰੀ ਐਸੀ ਹੈ ਨਹੀਂ। ਉੱਥੇ ਬਣਾਊ ਨਾਰਦ ਪੂਰੀ ਆਪਣੀ, ਜਾ ਰਿਹਾ ਭਗਵਾਨ ਕਹਿੰਦੇ ਮਿਣਿਆ ਆ ਵੀ ਧਰਤੀ? ਕਹਿੰਦਾ ਜੀ ਮਿਣਿਆ। ਸਾਰੀ ਮਿਲਣੀ? ਕਹਿੰਦਾ ਸਾਰੀ ਮਿਲਣੀ। ਕਿੰਨੀ ਹੋਈ ਹੈ ਨੋਟ ਕਰਿਓ, ਧਰਤੀ ਕਿੰਨੀ ਹੈ ਸਾਰੀ? 50 ਕਰੋੜ ਯੋਜਨ ਧਰਤੀ ਦਾ ਖੇਤਰਫਲ ਹੈ, 4 ਕੋਹ ਦਾ 1 ਯੋਜਨ ਹੁੰਦਾ, ਨੋਟ ਕਰ ਲਿਓ। ਗੁਰੂ ਗ੍ਰੰਥ ਸਾਹਿਬ ਦੀ ਮਿਣਤੀ ਹੈ, ਕਿਸੇ ਪਟਵਾਰੀ ਦੀ ਨਹੀਂ। 50 ਕੋਟ ਧਰਤੀ ਹੈ, 4 ਕੋਹ ਦਾ 1 ਯੋਜਨ, 50 ਕਰੋੜ ਹੋਈ। ਤੇ ਭਗਵਾਨ ਕਹਿੰਦੇ ਕਿੰਨੀ ਹੋਈ ਹੈ? ਕਹਿੰਦਾ ਜੀ 49 ਹੋਈ ਹੈ। ਉਹ ਜਿਹੜਾ 1 ਕੋਟ ਯੋਜਨ 50ਵਾਂ ਸੀ ਨਾ, ਉਹ ਸਾਰਾ ਹੀ ਲੁਕੋ ਲਿਆ। ਕਹਿੰਦਾ ਹੁਣ ਛੋਟੀ ਮੋਤੀ ਚੀਜ਼ ਕਾਹਨੂੰ ਲੁਕਾਉਣੀ ਹੈ, ਨਾਦਿਆਂ ਨੂੰ ਵੀ ਹਿੱਸਾ ਦੇਣਾ। ਉਹ ਸਾਰਾ ਖਿੱਤਾ ਹੀ ਨਹੀਂ ਦੱਸਿਆ। ਕਹਿੰਦਾ 49 ਹੋਈ ਹੈ, ਹੋਈ ਸੀ 50। ਭਗਵਾਨ ਕਹਿੰਦੇ ਭਾਈ ਨਾਰਦ ਜੀ, ਹੁਣ ਤਾਂ ਤੁਸੀਂ ਬਹੁਤ ਅਕਲ ਵਾਲੇ ਸਿਆਣੇ ਹੋ, ਠੀਕ ਵੀ ਮਿਣੀ ਹੈ, ਲਿਖਦਾ ਰਿਹਾ ਨਾਲ ਦੀ ਨਾਲ। ਕਹਿੰਦਾ ਮੈਂ ਨਾਰਦ ਹੈ, ਤੈਨੂੰ ਭਰੋਸਾ ਨਹੀਂ ਮੇਰੇ ਤੇ ਵੀ ਕਦੇ ਗਲਤੀ ਹੋ ਸਕਦੀ ਹੈ? ਮੈਂ ਏਡਾ ਵੱਡਾ ਮੁਨੀ ਬ੍ਰਹਮਾ ਦਾ ਪੁੱਤ ਮੈਂ ਭੁੱਲਣ ਵਾਲਾ? 4 ਵੇਦ ਮੇਰੇ ਜ਼ਬਾਨੀ ਯਾਦ ਹੈ, ਧਰਤੀ ਦੀ ਕਿਹੜੀ ਗੱਲ ਹੈ? ਕਹਿੰਦਾ ਭਗਵਾਨ ਕਹਿੰਦੇ ਕੋਈ ਨਹੀਂ, ਭੁੱਲਣ ਵਿੱਚ ਤਾਂ ਸਾਰਾ ਹੀ ਹੁੰਦਾ। ਕਹਿੰਦੇ ਲੋਕ ਭੁੱਲਦੇ ਹੁੰਦੇ, ਮੈਂ ਕੋਈ ਲੋਕ ਹੈ? ਅੰਤ ਨਹੀਂ ਪਾਇਆ। ਭਗਵਾਨ ਕਹਿੰਦੇ ਜਾ ਨਾਰਦਾ, ਜਿਹੜੀ ਉਹ ਲੁਕੋ ਕੇ ਰੱਖੀ ਹੈ ਤੈਨੂੰ ਇਹ ਦਿੱਤੀ, ਜਾ ਬਣਾ ਲੈ ਆਪਣੀ ਪੂਰੀ। ਤੂੰ ਸਮਝਦਾ ਸੀ ਤੂੰ ਇਕੱਲਾ ਹੀ ਮਿਣਦਾ ਫਿਰਦਾ? ਇਹੀ ਭੁਲੇਖ ਹੈ ਆਪਾਂ ਨੂੰ ਕਿ ਅਸੀਂ ਇਕੱਲੇ ਹੀ ਕਰਮ ਕਰਦੇ ਫਿਰਦੇ ਹਾਂ। ਗੁਰਮੁਖੋ, ਜੇ ਨਾਲ ਵਾਹਿਗੁਰੂ ਹੈ ਤਾਂ ਹੀ ਤੁਰ ਕੇ ਗੁਰਦੁਆਰੇ ਆਏ ਹਾਂ, ਇਹ ਸ਼ੁਭ ਕਰਮ ਵੀ ਤਾਂ ਹੀ ਕਰ ਰਹੇ ਹੋ। ਨਾਲ ਹੈ ਅੱਗੋਂ ਦੇਖੇ ਪਿੱਛੋਂ ਦੇਖੇ, ਤਿਸ ਤੇ ਕਹਾਂ ਛਪਾਵੇ। ਮੈਂ ਨਾਲੇ ਸੀ ਤੇਰੇ, ਤੈਨੂੰ ਭੁਲੇਖਾ ਸੀ ਕਿ ਮੈਂ ਇਕੱਲੇ ਹੀ ਮਿਣਦਾ ਫਿਰਦਾ। ਗੁਰਸਿੱਖ ਪਿਆਰਿਓ, ਜਾਂ ਤੈਨੂੰ ਇਹ ਦਿੱਤੀ ਤਾਂ ਬੜੀ ਮਿਹਨਤ ਕੀਤੀ ਹੈ, ਇਹ ਛੇਤੀ ਮਿਲਣੀ ਸੀ ਹੋਣੀ। ਬੜਾ ਖੁਸ਼ ਹੋ ਗਿਆ, ਖੁਸ਼ ਤਾਂ ਹੋਣਾ ਹੀ ਸੀ, ਨਾਲੇ ਚੋਰੀ ਵੀ ਫੜ ਲਈ, ਨਾਲੇ ਚੋਰੀ ਦਾ ਮਾਲ ਵੀ ਮਿਲ ਗਿਆ, ਇਹ ਤੋਂ ਵੱਡੀ ਖੁਸ਼ੀ ਕਿੱਥੇ ਹੋਣੀ ਸੀ? ਬੜੀਆਂ ਚਾਲਾਂ ਮਾਰੇ, ਕਹਿੰਦਾ ਭਗਵਾਨ ਤੂੰ ਬਹੁਤ ਦਿਆਲੂ ਹੈ, ਨਾਲੇ ਮੇਰੀ ਚੋਰੀ ਵੀ ਫੜ ਲਈ, ਨਾਲੇ ਮਾਲ ਵੀ ਮੈਨੂੰ ਇਹ ਦੇਤਾ। ਬਸ ਚੇਲੇ ਚਟਲਿਆਂ ਨੂੰ ਕਹਿੰਦਾ ਹੁਣ ਛੇਤੀ ਕਰੋ ਤਿਆਰੀ, ਇਹਨੇ ਹੋਰ ਵੀ ਵੰਡ ਦੇਣੀ ਹੈ, ਚੰਗੀ ਚੀਜ਼ ਦੇਖ ਕੇ ਕੋਈ ਵੱਟਾ ਆਪਣੇ ਕਨੀ ਨੂੰ ਨਾ ਪਾ ਲਵੇ, ਆਪਾਂ ਛੇਤੀ ਕਬਜ਼ਾ ਕਰੀਏ ਜਾ ਕੇ। ਤੇ ਗੁਰਸਿੱਖ ਪਿਆਰੇ, ਆਪਣੇ ਪਲਾਟ ਕਿਤੇ ਖਾਲੀ ਪਏ ਹੋਣ, ਜਦ ਆਖਦਾ ਕੋਠੀ ਬਣਾਉਣ ਲਵੇ 2 ਫੁੱਟ ਤਾਂ ਉਹੀ ਨਹੀਂ ਇੱਧਰ ਨੂੰ ਲੈ ਜਾਂਦਾ, ਉਹ ਵੀ ਇੱਥੇ ਕਿਹੜਾ ਹੈਗਾ ਮਾਲਕ, ਹੁਣ ਪਿੱਛੇ ਤੇ ਵੀ ਡਾਂਗਾ ਖੜਕ ਦੀਏ। ਇਹ ਕਹਿੰਦਾ ਆਪਾਂ ਆਪਣੀ ਬਾਉਂਡਰੀ ਖਾਲੀਏ ਛੇਤੀ ਜਾ ਕੇ, ਫਿਰ ਬਣਾਈ ਜਾਵਾਂਗੇ। ਉਹ ਚੰਗਾ ਖਿੱਤਾ ਦੇਖ ਕੇ ਹੋਰਾਂ ਨੇ ਬ੍ਰਹਮਾ ਵਿਸ਼ਨੂੰ ਆਦਿ ਕਨਵਧਰ ਨੂੰ ਆ ਜਾਣ, ਆਪਣਾ ਲਾਣਾ ਲੈ ਕੇ ਨਾਰਦ ਮੁਨੀ ਜੀ ਚੇਲੇ ਚਟੜਿਆਂ ਨੂੰ ਜਦ ਉੱਥੇ ਪੁੱਜੇ ਹਨ ਗੁਰਮੁਖੋ, ਜਿੱਥੇ ਫੁੱਲਾਂ ਫਲਾਂ ਨਾਲ ਲੱਦੇ ਹੋਏ ਬਾਗ, ਝਰਨੇ ਚੱਲਦੇ ਸੀ, ਪੰਛੀ ਗੀਤ ਗਾਉਂਦੇ ਸੀ, ਆਨੰਦ ਸੁਰਗ ਦੀ ਧਰਤੀ ਸੀ, ਜਦ ਮੁੜ ਕੇ ਉੱਥੇ ਗਿਆ ਸਾਰੀ ਉਹ ਪੱਥਰ ਦੀ ਬਣੀ ਹੋਈ, ਪੱਥਰ ਏ ਪੱਥਰ, ਪਾਣੀ ਤੇ ਦਰਖਤ, ਤਾਂ ਉੱਥੇ ਕੀ ਹੋਣਾ ਸੀ? ਉਹ ਸਾਰੀ ਧਰਤੀ ਤੇ ਮਿੱਟੀ ਵੀ ਨਾ ਕਿਤੇ, ਪੱਥਰ। ਇਹ ਜਿਹੜੇ ਬਚਨ ਤੁਹਾਡੇ ਚਰਨਾਂ ਵਿੱਚ ਦਾਸ ਕਰ ਰਹੇ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ ਹੋਏ ਕਰ ਰਹੇ। ਹੁਣੇ ਹੀ ਤੁਹਾਨੂੰ ਬਾਣੀ ਸੁਣਾ ਦੇਣੀ ਹੈ, ਕਥਾ ਕਿੱਥੇ ਲਿਖੀ ਹੈ, ਉਹ ਹੈ ਮੁਨ ਦਾ ਇੱਥੇ ਜ਼ਿਕਰ, ਨਾਰਦ ਮੁਨੀ ਉਹ ਨਹੀਂ ਅੰਤ ਪਾ ਸਕਿਆ, ਪੱਥਰ ਦੀ ਬਣ ਗਈ ਉਜਾੜ ਮਿੱਟੀ ਬਿਨਾਂ, ਪਾਣੀ ਤਾਂ ਹੋਣਾ ਹੀ ਕਿੱਥੇ ਸੀ? ਫਿਰ ਮਤ ਆਈ ਟਿਕਾਣੇ ਕਿ ਮੈਂ ਬੇਅੰਤ ਨੂੰ ਬੇਅੰਤ ਨਹੀਂ ਸਮਝਿਆ, ਆਪਣੀ ਬੁੱਧੀ ਨਾਲ ਤੋਲਦਾ ਰਿਹਾ, ਮੈਂ ਉਹਦਾ ਅੰਤ ਪਾਉਂਦਾ ਰਿਹਾ। ਸਾਡੀ ਬੁੱਧੀ ਕੀ ਹੈ ਮੁਨੀਆਂ ਸ੍ਰਿਸ਼ਟੀਆਂ ਦੀ, ਸਿੱਧਾਂ ਦੀ?
ਉਹ ਤਾਂ ਮਹਾਰਾਜ ਗੁਰੂ ਨਾਨਕ ਨੇ ਲਿਖਿਆ, ਧਰਤੀ ਪਾਣੀ ਪਰਬਤ ਭਾਰ ਕਿਉਂ ਕੰਡੈ ਤੋਲੈ ਸੁਨਿਆਰ, ਤੋਲਾ ਮਾਸਾ ਰਤਕ ਪਾਏ ਨਾਨਕ ਪੁੱਛਿਆ ਦੇਹ ਪੁਜਾਏ। ਇੱਥੇ ਸੁਨਿਆਰ ਵੀਰਾਂ ਦੀ ਗੋਲਡ ਸਮਿਤਾਂ ਦੁਕਾਨਾਂ ਨੇ ਨਾ, ਸਿਵਰੇ ਚਾਂਦੀ ਦੇ ਗਹਿਣੇ ਬਣਾਉਣ ਆਉਂਦੀ। ਸ਼ਰਾਫ ਜਿਹਨੂੰ ਕਹਿੰਦੇ, ਸ਼ਰਾਫ ਫਾਰਸੀ ਦਾ ਸ਼ਬਦ ਹੈ, ਗੋਲਡ ਸਮਿਤ ਤੁਸੀਂ ਕਹਿੰਦੇ ਸੁਨਿਆਰ ਵੀਰ ਨੂੰ, ਸੁਨਿਆਰ ਹਿੰਦੀ ਦਾ ਸ਼ਬਦ ਹੈ। ਤੇ ਗੁਰਸਿੱਖ ਪਿਆਰਿਓ ਸਿਉਨੇ ਦਾ ਯਾਰ ਸੁਨਿਆਰ, ਤੇ ਗੁਰਮੁਖ ਪਿਆਰੇ ਲੋਹੇ ਦਾ ਯਾਰ, ਲੋਹੇ ਨਾਲ ਮਿੱਤਰਤਾ ਕਰਨ ਵਾਲਾ ਲੋਹਾਰ, ਤੇ ਗੁਰਸਿੱਖ ਪਿਆਰਿਓ ਉਹਨਾਂ ਦੀ ਦੁਕਾਨ ਤੇ ਜਾਇਓ, ਕੰਡੀਆਂ ਨੇ ਉਹਨਾਂ ਦੀਆਂ ਜਿਹੜੇ ਗਹਿਣੇ ਤੋਲਦੇ ਨੇ ਸਿਉਨਾ। ਤੇ ਕਿਤੇ ਜਾ ਕੇ ਸੁਨਿਆਰ ਵੀਰ ਨੂੰ ਕਹੋ ਵੀ ਆ ਇੰਗਲੈਂਡ ਦੇ ਕੋਲ ਜਿਹੜਾ ਸਮੁੰਦਰ ਚੱਲਦਾ ਇਹਨੂੰ ਕੰਡੀ ਚ ਤੋਲ, ਧਰਤੀ ਨੂੰ ਕੰਡੀ ਚ ਤੋਲ, ਧਰਤੀ ਪਾਣੀ ਪਰਬਤ ਤੂੰ ਆਪਣੀ ਕੰਡੀ ਦੇ ਨਾਲ ਪਹਾੜ ਜੋਖ, ਹਿਮਾਲਾ ਪਰਬਤ ਨੂੰ ਜੋਖ, ਜੋਖ ਦੂ ਕੰਡੀ, ਉਹ ਜੋਖਣ ਕੀ ਕਰ ਸਕਦੀ ਹੈ, ਤੋਲਾ ਮਾਸਾ ਰਤਕ ਪਾਏ। ਉਹ ਸੁਨਿਆਰ ਦੀ ਕੰਡੀ ਤਾਂ ਤੋਲੇ ਮਾਸੇ ਰੱਤੀਆਂ ਜੋਖਦੀ ਹੁੰਦੀ ਹੈ, ਉਹਦੇ ਨਾਲ ਧਰਤੀ ਪਾਣੀ ਪਰਬਤ ਪਾਰ। ਇਹ ਜੋ ਸਾਡੀ ਆਪਣੀ ਬੁੱਧੀ ਰੂਪੀ ਕੰਡੀ ਹੈ ਨਾ, ਜਿਹਨੂੰ ਅਸੀਂ ਪਹਾੜ ਬਣਾਈ ਫਿਰਦੇ, ਮੇਰੇ ਵਰਗਾ ਅਕਲ ਵਾਲਾ ਨਹੀਂ ਕੋਈ, ਇਹ ਸਾਡੀਆਂ ਬੁੱਧੀਆਂ ਸੁਨਿਆਰ ਦੀਆਂ ਕੰਡੀਆਂ ਨੇ। ਵਾਹਿਗੁਰੂ ਪਹਾੜ ਤੇ ਧਰਤੀ ਸਮੁੰਦਰ ਹੈ, ਅੱਜ ਕੇ ਆਖੋ ਸਤਨਾਮ ਕਿੱਥੇ ਪਾਓਗੇ ਉਹਦਾ ਅੰਤ। ਸੁਨਿਆਰ ਦੀ ਕੰਡੀ ਸਮੁੰਦਰ ਦਾ ਅੰਤ ਪਾਵੇ, ਉਹ ਤਾਂ ਮੇਰੇ ਖਿਆਲ ਜੇ ਸਾਰਾ ਸਿਉਨਾ ਤੁਸੀਂ ਕਮੈਂਟ ਨਹੀਂ ਦੇ, ਇੱਕ ਸੁਨਿਆਰ ਕੋਲ ਲੈ ਜਾਓ ਵਿਚਾਰੀ ਉਸੇ ਚ ਟੁੱਟ ਜਾਵੇ, ਅੱਜ ਕੇ ਆਖੋ ਸਤਨਾਮ ਇੰਗਲੈਂਡ ਦਾ ਤੇ ਇੱਕ ਪਾਸੇ ਰਹਿ ਗਿਆ, ਉਹ ਵੀ ਕਿੱਲਾ ਹੋ ਜਾਣਗੀਆਂ ਉਹਦੀਆਂ, ਉਹ ਤਾਂ ਲਿਮਿਟਡ ਹੈ। ਸਾਡੀਆਂ ਬੁੱਧੀਆਂ ਰਿਸ਼ੀਆਂ ਮੁਨੀਆਂ ਮੁਨੀਆਂ ਦੀਆਂ, ਆਪਣੀ ਤਾਂ ਗੱਲੇ ਕੀ ਹੈ, ਇਹ ਤਾਂ ਕੰਡੀਆਂ ਨੇ ਸੁਨਿਆਰ ਦੀਆਂ। ਵਾਹਿਗੁਰੂ ਤਾਂ ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ, ਉਹਦੇ ਭਾਰ ਨੂੰ ਕੰਡੀਆਂ ਜੋਖਣ। ਫਿਰ ਮਾਤਾ ਹੀ ਟਿਕਾਣੇ, ਮੈਂ ਤਾਂ ਐਵੇਂ ਉਹਦਾ ਅੰਤ ਪਾਉਂਦਾ ਫਿਰਦਾ ਸੀ, ਉਹ ਤਾਂ ਬੇਅੰਤ ਹੈ। ਨੱਠਿਆ ਫਿਰ ਉੱਥੋਂ ਮੋਨ, ਜਿਹਦਾ ਬਚਨ ਆਇਆ ਇੱਥੇ, ਬਾ ਚਰਨਾਂ ਤੇ ਟਹਿ ਪਿਆ, ਵਾਹਿਗੁਰੂ ਬਖਸ਼ ਦੇ ਮੈਥੋਂ ਗਲਤੀ ਹੋ ਗਈ, ਮੈਂ ਬੇਅੰਤ ਨੂੰ ਅੰਤ ਵਿੱਚ ਲਿਆਂਦਾ। ਤੁਹਾਡੇ ਵਿੱਚੋਂ ਕੋਈ ਸਮੁੰਦਰ ਨੂੰ ਚਮਚੇ ਚ ਪਾਉਣਾ ਚਾਹਵੇ, ਕਿੰਨੀ ਕੁ ਗਲਤੀ ਹੋਵੇਗੀ। ਇੱਕ ਬਹੁਤ ਵੱਡੇ ਮੁਸਲਮਾਨ ਫਕੀਰ ਹੋਏ ਨੇ, ਉਹਨੇ ਬੰਦਗੀ ਬਹੁਤ ਕੀਤੀ, ਬਹੁਤ ਉੱਚੀ। ਉਹ ਮੰਗਦਾ ਕੀ ਸੀ, ਕਹਿੰਦਾ ਅੱਲਾ ਖੁਦਾ ਮੈਂ ਨੀ ਤੈਨੂੰ ਦੇਖਣ ਜਾਣਾ, ਤੂੰ ਮੇਰੇ ਘਰ ਆ, ਮੈਨੂੰ ਆ ਕੇ ਮਿਲ। ਬਸ ਇਹੀ ਕਹੀ ਗਿਆ, ਮੈਨੂੰ ਆ ਕੇ ਮਿਲ, ਮੇਰੇ ਘਰ ਆ। ਤਾਂ ਗੁਰਸਿੱਖ ਪਿਆਰਿਓ ਕਰੀ ਗਿਆ, ਕਰੀ ਗਿਆ ਬਹੁਤ ਭਗਤੀ। ਇੱਕ ਦਿਨ ਬਾਹਰ ਸਮੁੰਦਰ ਦੇ ਕੰਢੇ ਤੁਰਿਆ ਜਾਂਦਾ ਸੀ, ਇੱਕ ਬੱਚਾ ਚੀਕਾਂ ਮਾਰੇ ਉਜਾੜ ਵਿੱਚ ਬੀਆਬਾਨ। ਉਹ ਬੱਚੇ ਦੀ ਰੋਣ ਦੀ ਆਵਾਜ਼ ਸੁਣ ਕੇ ਚੱਲਿਆ ਗਿਆ ਕੋਲ, ਕਿ ਬੱਚਾ ਇੱਥੇ ਉਜਾੜ ਵਿੱਚ ਕਿਉਂ ਰੋਂਦਾ, ਕਿਸੇ ਜਾਨਵਰ ਨੇ ਨਾ ਫੜ ਲਿਆ ਹੋਵੇ। ਜਾ ਕੇ ਕੀ ਵੇਖਿਆ, ਉਸ ਬੱਚੇ ਕੋਲ ਇੱਕ ਚਮਚਾ ਫੜਿਆ ਹੋਇਆ, ਇੱਕ ਕੁੱਜੀ। ਚੀਕਾਂ ਮਾਰੇ ਸਮੁੰਦਰ ਦੇ ਕੰਢੇ, ਉਹ ਫਕੀਰ ਕਹਿੰਦਾ ਕਾਕਾ ਕਿਉਂ ਰੋਂਦੇ, ਇੱਥੇ ਉਜਾੜ ਵਿੱਚ ਕਿਉਂ ਆਇਆ ਤੂੰ ਇਕੱਲਾ, ਚੱਲ ਤੈਨੂੰ ਘਰ ਛੱਡ ਕੇ ਆਵਾਂ। ਕਹਿੰਦਾ ਘਰ ਨਹੀਂ ਜਾਣਾ, ਮੈਂ ਜਾਣ ਕੇ ਹੀ ਆਇਆ। ਰੋਂਦਾ ਕਿਉਂ ਹੈ, ਕਹਿੰਦਾ ਇਹ ਤੈਨੂੰ ਦੱਸਣਾ ਨਹੀਂ, ਤੈਨੂੰ ਮੇਰੇ ਦੁੱਖ ਦਾ ਪਤਾ ਹੀ ਨਹੀਂ। ਉਹ ਫਕੀਰ ਹੈਰਾਨ, ਛੋਟਾ ਜਿਹਾ ਬੱਚਾ, ਮੈਂ ਬੁੜਾ, ਇਹ ਕਹਿੰਦਾ ਤੈਨੂੰ ਪਤਾ ਨਹੀਂ। ਉਹ ਜਿੱਦ ਕੀਤੀ, ਕਹਿੰਦਾ ਤੂੰ ਦੱਸ ਦੇ, ਮੈਂ ਤੇਰੇ ਦੁੱਖ ਦਾ ਇਲਾਜ ਕਰੂੰ। ਬੱਚਾ ਕਹਿੰਦਾ ਤੇਰੇ ਕੋਲ ਇਲਾਜ ਹੈ ਹੀ ਨਹੀਂ, ਫਿਰ ਕਿਹਾ ਕਿ ਦੱਸ ਦੇ। ਉਹ ਬੱਚਾ ਕਹਿੰਦਾ ਮੈਨੂੰ ਦੁੱਖ ਇਹ ਹੈ, ਮੈਂ ਚਮਚੇ ਨਾਲ ਚੱਕ ਕੇ ਸਮੁੰਦਰ ਨੂੰ ਕੁੱਜੀ ਵਿੱਚ ਪਾਉਣ ਆਇਆ ਤਾਂ ਇਹ ਪੈਂਦਾ ਨਹੀਂ, ਤੇ ਮੈਂ ਪਿੱਟਦਾ ਹੁਣ ਪਿਆ। ਮੈਂ ਕਹਿੰਦਾ ਘਰ ਤੋਂ ਆਇਆ ਨੱਠ ਕੇ, ਵੀ ਚਮਚੇ ਨਾਲ ਸਮੁੰਦਰ ਨੂੰ ਚੱਕ ਕੇ ਸਾਰੇ ਨੂੰ ਕੁੱਜੀ ਚ ਪਾ ਲੈਣਾ ਆਪਣੀ ਚ, ਤਾਂ ਰੋਣਾ। ਉਸ ਫਕੀਰ ਨੇ ਬੱਚੇ ਦੇ ਚਰਨ ਫੜ ਲਏ, ਬੁੱਬਾਂ ਨਿਕਲ ਗਈਆਂ। ਕਹਿੰਦਾ ਤੂੰ ਤਾਂ ਅਗਿਆਨੀ ਹੈ, ਮੈਂ ਮਹਾਂ ਅਗਿਆਨੀ ਹੈ, ਤੂੰ ਸਮੁੰਦਰ ਨੂੰ ਕੁੱਜੀ ਚ ਪਾਉਣਾ ਚਾਹੁੰਦਾ। ਸਮੁੰਦਰ ਮਿਣਿਆ ਹੋਇਆ ਹੈ, ਕੁੱਜੀ ਵੀ ਮਿਣੀ ਹੋਈ ਹੈ, ਉਹਦਾ ਡਾਇਮੀਟਰ ਹੈਗਾ ਸਮੁੰਦਰ ਦਾ ਵੀ। ਮਿਣੀ ਹੋਈ ਚੀਜ਼ ਇੱਕ ਦਿਨ ਮਿਣੀ ਹੋਈ ਚੀਜ਼ ਚ ਪੈ ਸਕਦੀ ਹੈ,
मैं इना मूर्ख मैं ओनू अपने घर बुलाना जिदी कोई मिनती हो नी अज को सतनाम चरण पढ़ ले कहना तू गुरु लभ पे ए समुद्र तो तौली मिली चीज है हो सकता कि कुछ चीज पै जाए पर जेड़ा तोले तोले विच नहीं है जिदा अंत कोई नहीं मैं ओनू बुलाऊंदा फिरदा तू मेरे घर आ मैं तेनू देखना चाह भुल गया मैं सतगुर तू बेअंत तेरा अंत नहीं पाया मैनू नहीं उस धरती की लोड़ नारद जी कहंदे ओनू ओही जी बना दे जिन्हों मर्जी दे दी भगवान कहंदे हुण नहीं बदल हुंदी हुण जिहड़ा तीर निकल गया निकल गया हुण रह जाके उत्थे कहंदा उत्थे मारा उत्थे तां पंछी भी नहीं रह सकदा ना पानी ना मिट्टी दोए चीजां नहीं उत्थे पत्थर है बुब्बा मारे नारद ओनू बना दो ओहो जी भगवान कहंदा बस जिहड़ी बननी सी बननी तू जा ना जा कहंदा भगवान सोचो कुछ रहम करो फुल्लां नाल फलां नाल लदे बाग पंछी खुश हो रहे सी सुरग दा नजारा हुण किस काम आऊगी पत्थर दी धरती हुण टीका लगना है जरा लवा लिओ आराम नाल ओ किस काम आऊगी भगवान कहने नारदा तू फिर मैनू पुछदे किस काम आऊगी मैनू अणजाण समझदे मैं उस धरती तो भी कम लेना है उत्थे भी भेजूंगा हुण सुनो बाणी दी तुक जिथे सब कुछ लिखिया होया पढ़ी तुसी बहुत बार होनी है उथे किनू भेजेंगा उथे तो मिट्टी भी नहीं है पानी भी नहीं है किनू भेजेंगा कोई रह नहीं सकता पत्थर माज कहने आगन बिंब पावन की बाणी तीन नाम के दस ये तीन चीजा मेन ने अपने शरीर विच हवा पानी ते अग्नि ये तीन चीजा जेडे तत् ने मेन मास्टर तत् ने साडे शरीर विच गुरसिख प्यारे हो गांहली तो कौन सुनो ये मनुष्य देही देती वाहगुरु ने तत् मिला के पर ते तस्कर जो नाम ना लेवे वासै कोट पचासा नोट करियो पंजावा कोट पचासा जेड़ा तू लको के रखे है ना पत्थर दा बने होने जेड़े मनुख जन्म नू पाके नाम नी जपणगे उन्हां नू उत्थे भेजूंगा को सतनाम गुरु ग्रंथ साहिब दा हुक्म ते तस्कर तस्कर दा की अर्थ है एक होंदा चोर चोर कौन होंदा जेड़ा लुक के सुते पे दी चीज चके मालक देखदा ना होवे ओ जदों चीज चक ले जावे ना ओ हुंदी है चोरी जाग दे दी तुरदे फिरदे दा बटुआ कढे देख दे दी गहना तारे ओ हुंदा ठग ओ ठग कदे भी सुते पे ना ठगी नहीं करदा हुंदा चोर कदे जाग दे दी चीज नहीं चकदा हुंदा ठग ऐन जाग देयां दी देख देयां दी ओ हुंदा ठग सौ चोर कठा होवे ओदा बनदा एक ठग ते सौ ठग कठा होवे ओदा बनदा एक तस्कर जिहदा इत्थे नाम है तस्कर ते तस्कर तस्कर कौन होंदा ना सुते पे दी चकनी पवे ना जागदे दी जेब कटनी पवे गले ऐसे करूगा अगला आपे फड़ा जावे अज के आखो सतनाम ओ हुंदा तस्कर तैनू चोरी करनी ना पवे ठगी करनी ना पवे गले ऐसी कर दे आपे बटू कई थोड़े रिश्तेदार भी फसे होने हैं कंपनियां खोल लिया कहंदे अज दे दो सत मैनू दुगने ले जो पंद्रह मैनू जमीना बेच के मुंदिया कड़े देते ना वो चोर थे ना वो ठग थे उन्हें को आप दे के आए थे अज के आखो सतनाम उन्होंने चखनी नहीं पई ओ हुंदा तस्कर तस्कर पता कौन हुंदा हैड ऑफ द चोर डिपार्टमेंट हर एक महकमे का हैड हुंदा है ना ये चोरां दे महकमे का जिहड़ा हैड होवे ना उहदा नाम तस्कर है तो वध कोई चोर हुंदा ही नहीं सौ चोर का एक ठग सौ ठग का एक तस्कर लवण सुन लो नारद की लकोई हुई धरती वाहिगुरु नूं साथ नहीं समझिया बेअंत का अंत पाउण नूं फिरदा सी
महाराज अकाल पुरख कहने नारद सब तो वड्डा चोर कौन है दुनिया विच जो रब नू भुलिया होया। ये साडे खातर ने गलना ते तस कर जो नाम ना लेवे। सब तो वड्डा चोर गुरु ग्रंथ साहिब विच कौन है जो वाहिगुरु दा नाम नहीं जपदा। ये बाणी नू झूठा करन वाला नहीं कोई जमया जो लिखता सो लिखत। सब तो वड्डा चोर जो रब तो भुले ते उहदा की ख्याल है उस धरती ते उहदा वासा होना। ते तस्कर जो नाम न लेवे वासै कोट पचासा। उणजा कोट तां दसदी सी रब नू ओ पंजावां कोट लको के रखिया सी पत्थर दा जड़। उथे फिर केड़ी जूनी रहूगी हुण तुसी ख्याल कर लो। ना पानी होवे ना मिट्टी होवे उथे इको एक जूनी है सप दी। गुरमुख प्यारियो सप दी जूनी देखो जेड़ी हवा है ना वो तो हर एक जगह होगी पानी मिट्टी होवे ना होवे। हवा तो आकाश कटाकाश है सारे थों भरी हुई है। इहदी क्वालिटी बदल सकती है कितने ऑक्सीजन घट होंदी है कितने हाइड्रोजन ज्यादा होंदी है पर यह ब्रह्मांड खाली रह नहीं सकता। बाप रोल है नेरियां क्यों चलदियां ने एक पासे टेंपरेचर घट जांदा है वध जांदा है उतों की हवा उपर नूं जांदी है उहदी थां मापण लैण खातर जड़े तेज रफ्तार हवा चलती है उहनूं आपां नेरी आउणी कहने तूफान कहने। तुसीं एट लंगर विच इक तजर्बा कर लिओ बाल्टी भरी पई है दुधी उहदे विच जग पा दिओ ते जग भर के जदों कढोंगे ना चार छफेरे का पानी दुध उस खाली जगह भर नठ पूगा जदे कठा हो जूगा चार छफेरे कदे भी नहीं। टोबे च देख लो घड़ा भर के जिथे जिनी चीज खाली हो या स्पेस कदे खाली नहीं वाहगुरु ने छड़िया। ये तो असी खाली फिरदे कि दत्तियां दातां याद नहीं है अज के आखो सतना खाली रखना तो गले नहीं है खाली। थोड़ी जी हवा गर्म होके टेंपरेचर उपर नू गई दूजे पासे तो जदे नठा दिंदा जाओ उत्थे खाली होगी भर दो। गुरसिख प्यारे हो हवा हर जगह मिट्टी होवे पानी होवे ना होवे ते जेड़ा सप है ना तुसी पढ़े लिखे बैठे हो शायद तुसी हैरान होंगे कि सप नू सारी जिंदगी पानी दी लोड़ नहीं। पढ़े किसे ग्रंथ विच सप नू ता जिंदगी पानी दी लोड़ नहीं ते मच्छी नू ता जिंदगी हवा दी लोड़ नहीं। तो तुहाडे सामने हवा दी लोड़ ही नहीं बाकी कोई जीव नहीं जिहड़ा हवा तो बिना बच सके। कई जीव ऐसे ने जिन्हां दे ड्यूल सर्किट लाए ने महाराज ने जिवें अपना सिंगल है फंक्शन साह अंदर जांदा है तां जनरेटर चलदा है ब्लैडर फुलदा है ते कटदा है साह नाल चल रहे अपना जिहड़ा सर्कुल है ब्लड सर्कुल है वह हवा नाल चल रहे मच्छी दा यही पानी नाल चल रहे ते सप दा भाई हवा तो उन्हूं मिले रही है हर एक जगह व्यापक उन्हूं पानी दी क्यों लोड़ नहीं। सप दे दिल विच जिहड़ी जहर है ना सिल्वर नाइट्रेट बहुत स्ट्रोंग पॉइजन होंदी है वह जिहड़ी सप दे मूँह विच वाहिगुरु ने जहर पाई है ना वह कदे भी ना समझो लोगों नू मारन नू पाईए। सप दी कोई तसीर नहीं किसे नू मारन खातर कटे जीव दा कटना सुभा है। तोते नू छेड़ो वह भी डंग मारू कीड़ी भी चढ़ के डंग मार दी है जे कबूतर नू फड़ो वह भी चुंझ मारूगा कुत्ते नू छेड़ो वह भी चुंझ मारूगा पशु नू छेड़ो सिंग मारूगा। ये नेचर है जीवां दी। सप नू कोई पता नहीं मेरे कट्टण खातरे मर जूगा ना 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 क्योंकि जहर उन्हें लोगों नू मारन नू नहीं रब ने दिती। देखो किन्ना साइंटिफिक है वाहिगुरु किन्नी साइंस है वो जिहड़ी जहर पाई है ना तालुए विच हुंदी है जीभ विच कदे जहर नहीं हुंदी। एक छाला हुंदा एक खाना बनिया वा सप दे तालुए च जदों डंग मारदा है ਉਹਦੇ ਦੰਦ ਵਾਹਿਗੁਰੂ ਨੇ ਬੇਰੀ ਦੇ ਕੰਡਿਆਂ ਵਰਗੇ ਹੋਣੇ ਆ। ਤੁਸੀਂ ਦੇਖੇ ਹੀ ਉਹ ਤਾਂ ਬਥੇਰੀ ਵਾਰ ਮੁੜਮੇ ਹੁੰਦੇ ਆ ਜਿਵੇਂ ਅਲਸ਼ੇਸ਼ਨ ਕੁੱਤੇ ਦੇ ਹੁੰਦੇ ਆ ਬਘਿਆੜ ਦੇ ਹੁੰਦੇ ਮੁੜਮੇ ਦੰਦ ਉਹ ਇੱਕ ਵਾਰ ਜ਼ੋਰ ਨਾਲ ਖੁਭਤਾ ਜਾਂਦੇ ਪਰ ਉਹ ਬਾਹਰ ਨਹੀਂ ਫਿਰ ਨਿਕਲਦੇ।
ਇਲਸ਼ੇਸ਼ਨ ਕੁੱਤਾ ਜਿਹਨੂੰ ਫੜ ਲਵੇ ਬਾ ਚੜਾਈ ਕਰਕੇ ਛੱਡਦਾ, ਫਿਰ ਉਹ ਮੁਗਿਆੜ ਸ਼ੇਰ ਮੁੜਵੇਂ ਦੰਦ ਹੁੰਦੇ। ਫਿਰ ਸੱਪ ਦੰਦ ਕੱਢਣ ਖਾਤਰ ਨਾ ਕਿ ਮੈਂ ਦੰਦ ਕੱਢ ਲਵਾਂ, ਉਲਟਾ ਹੁੰਦਾ ਹਮੇਸ਼ਾ। ਜੇ ਸਿੱਧਾ ਰਵੇ ਉਹਦੇ ਦੰਦ ਨਿਕਲ ਨਹੀਂ ਸਕਦੇ ਮਾਸ ਵਿੱਚੋਂ, ਉਹ ਕਰਵਟ ਖਾਊਗਾ ਜਦੇ ਹੀ। ਵਾਹਿਗੁਰੂ ਕਦੇ ਨਾ ਕਰੇ ਨਾ ਸੱਪ ਡੰਗ ਮਾਰੇ ਉਹਨੂੰ ਉੱਥੋਂ ਹੀ ਫੜ ਲਓ, ਉਲਟਾ ਨਾ ਹੋਣ ਦਿਓ, ਕਦੇ ਵੀ ਜ਼ਹਿਰ ਨਹੀਂ ਚੜੂਗੀ, ਨੋਟ ਕਰ ਲਿਓ। ਕਿਉਂਕਿ ਜਦ ਉਹਨੇ ਉਲਟਾ ਹੋਣੇ ਨਾ, ਉਦੋਂ ਤਾਲੂਏ ਦੀ ਜ਼ਹਿਰ ਉੱਥੇ ਗਿਰਨੀ ਹੈ ਜਿੱਥੇ ਡੰਗ ਵੱਜਿਆ ਹੋਇਆ, ਡੰਗ ਵੱਜਿਆ ਉੱਥੇ ਖੂਨ ਨਿਕਲਿਆ, ਉਹ ਖੂਨ ਵਿੱਚ ਮਿਲਣੀ ਹੈ, ਤਾਂ ਤੁਹਾਡੇ ਜ਼ਹਿਰ ਚੜ੍ਹਨੀ ਹੈ, ਨਹੀਂ ਜ਼ਹਿਰ ਚੜ੍ਹੇ ਨਹੀਂ ਸਕਦੀ। ਕਿਉਂਕਿ ਉੱਥੇ ਖੂਨ ਚੱਲ ਪਿਆ ਨਾ, ਜ਼ਖਮ ਹੋ ਗਿਆ। ਜੇ ਆਪਣੀ ਇਸ ਚਮੜੀ ਤੇ ਸੱਪ ਦੀ ਜ਼ਹਿਰ ਕਿੰਨੀ ਮਰਜ਼ੀ ਗਰੀ ਜਾਓ, ਤੁਹਾਨੂੰ ਅਸਰ ਨਹੀਂ ਕਰੂਗੀ। ਜਿੰਨੀ ਵੀ ਪੋਇਜ਼ਨ ਹੈ ਉਹ ਤਾਂ ਅਸਰ ਕਰੂਗੀ ਜੇ ਬਲੱਡ ਤੱਕ ਜਾਊਗੀ। ਉਹਦੇ ਦੰਦਾਂ ਨੇ ਜ਼ਖਮ ਕਰਤਾ, ਦੰਦ ਕੱਢਣ ਖਾਤਰ ਸੱਪ ਉਲਟਦਾ ਹੈ, ਜਦੋਂ ਉਲਟਦਾ ਤੇ ਉਹ ਜਿਹੜੀ ਬਹੁਤ ਵੱਡੀ ਪੋਇਜ਼ਨ ਹੈ ਉਹ ਉੱਥੇ ਉੱਪਰ ਗਿਰ ਜਾਂਦੀ ਹੈ ਜ਼ਖਮ ਦੇ। ਇਹ ਚੜ੍ਹਦੀ ਹੈ ਭਾਈ ਜ਼ਹਿਰ, ਪਰ ਉਹ ਜ਼ਹਿਰ ਮਾਰਨ ਖਾਤਰ ਨਹੀਂ ਦਿੱਤੀ। ਸੱਪ ਕਦੇ ਵੀ ਜਾਣ ਕੇ ਕਦੇ ਨਹੀਂ ਕਿਸੇ ਨੂੰ ਕੱਟੂਗਾ, ਫਸਿਆ ਹੋਇਆ ਕੱਟੂਗਾ, ਪੈਰ ਧਰੋ ਜੇ ਉਹਨੂੰ ਘੇਰੀਏ ਛੇੜੀਏ ਤਾਂ ਡੰਗ ਮਾਰੂਗਾ। ਛੇੜੋ ਕਿਸੇ ਵੀ ਜਾਨਵਰ ਨੂੰ, ਛੇੜੋ ਨੇ ਡੰਗ ਮਾਰਨਾ ਹੀ ਹੈ। ਤੇ ਗੁਰਸਿੱਖ ਪਿਆਰਿਓ, ਉਹਦੇ ਅੰਦਰ ਜਿਹੜੀ ਜ਼ਹਿਰ ਪਾਈ ਹੈ ਵਾਹਿਗੁਰੂ ਨੇ, ਉਹ ਇੱਕ ਸਾਲਟ ਹੈ। ਕਿਸੇ ਡਾਕਟਰ ਤੋਂ ਪੁੱਛ ਲਿਓ, ਸਾਇੰਸਦਾਨ ਤੋਂ, ਕੈਮਿਸਟਰੀ ਵਾਲੇ ਤੋਂ ਪੁੱਛ ਲਿਓ, ਉਹ ਐਸੀ ਜ਼ਹਿਰ ਹੈ। ਜਦ ਸੱਪ ਸਾਹ ਲੈਂਦਾ ਹੈ ਨਾ, ਜਦ ਹਵਾ ਉਸ ਜ਼ਹਿਰ ਨੂੰ ਲੱਗਦੀ ਹੈ, ਨਾਲ ਦੀ ਨਾਲ ਪਾਣੀ ਹੋਈ ਜਾਂਦਾ ਹੈ। ਅੱਜ ਕਹੇ ਆਖੋ ਸਤਨਾਮ, ਦੇਖੋ ਕਿੰਨੀ ਸਾਇੰਸ ਬਣਾਈ ਹੈ। ਉਹ ਸਾਲਟ ਹੈ ਨਾ ਜਿਹੜਾ ਜ਼ਹਿਰ ਸੱਪ ਦੇ ਮੂੰਹ ਵਿੱਚ, ਉਹਨੂੰ ਹਵਾ ਲੱਗੀ ਨੀ ਤੇ ਪਾਣੀ ਬਣਿਆ ਨੀ। ਇਹ ਤਾਂ ਤੁਹਾਨੂੰ ਮੇਰੇ ਕਹਿਣ ਦੀ ਲੋੜ ਨਹੀਂ, ਮੇਰੇ ਨਾਲ ਜ਼ਿਆਦਾ ਪੜ੍ਹਿਓ। ਪਾਣੀ ਤੇ ਹਵਾ ਇੱਕੋ ਹੈ, H2O ਇਜ਼ ਇਕੁਅਲ ਟੂ ਵਾਟਰ, ਦੋ ਹਿੱਸੇ ਹਾਈਡਰੋਜਨ ਇੱਕ ਹਿੱਸਾ ਆਕਸੀਜਨ, ਦੋਹਾਂ ਨੂੰ ਮਿਲਾ ਦਿਓ ਪਾਣੀ ਤੇ ਦੋਹਾਂ ਪਾਣੀ ਨੂੰ ਤੋੜ ਲਓ, ਦੋਏ ਭਾਪ ਗੈਸ। ਉਹ ਰੱਬ ਨੇ ਉਹਨੂੰ ਜ਼ਹਿਰ ਤਾਂ ਦਿੱਤੀ ਹੈ ਕਿ ਪਾਣੀ ਤੋਂ ਬਿਨਾਂ ਕਿਉਂ ਦਿੱਤੀ ਹੈ, ਤੁਹਾਨੂੰ ਪਤਾ ਹੈ, ਇਹ ਵੀ ਦੱਸਾਂ ਮੈਂ। ਰੱਬ ਨੂੰ ਪਤਾ ਤਾਂ ਇਹਨੂੰ ਇਹਨੂੰ ਵਿਚਾਰੇ ਨੂੰ ਨਲਕੇ ਤੇ ਕਿਹਨੇ ਜਾਣ ਦੇਣਾ, ਅੱਜ ਕਿਹਾ ਕੋ ਸਤਨਾਮ, ਇਹਨੂੰ ਕੌਣ ਖੂਹ ਤੇ ਪਾਣੀ ਪੀਣ ਦਊਗਾ, ਇਹਦੀ ਹੱਡੀਆਂ ਕਰ ਦੇਣਗੇ ਇਕੱਠੀਆਂ। ਦੇਖੋ ਕੈਸਾ ਵਾਹਿਗੁਰੂ ਦਿਆਲੂ, ਜੈਸਾ ਕੋਈ ਜੀਵ ਜਿੱਥੇ ਪੈਦਾ ਕੀਤਾ ਉਹ ਤੋਂ ਪਹਿਲਾਂ ਉਹਦਾ ਰਿਜ਼ਕ ਪੈਦਾ ਕਰਦਾ, ਉਹਨੂੰ ਪਾਣੀ ਪੀਣ ਦੀ ਲੋੜ ਹੀ ਨਹੀਂ। ਹਰ ਇੱਕ ਜੀਵ ਪਾਣੀ ਤੋਂ ਬਿਨਾਂ ਬਚ ਨਹੀਂ ਸਕਦਾ, ਉਹਨੂੰ ਲੋੜ ਹੀ ਨਹੀਂ। ਉਹ ਸਾਹ ਲੈਂਦਾ ਨਾਲ ਦੀ ਨਾਲ, ਉਹ ਸਾਲਟ ਉਹਦਾ ਪਾਣੀ ਬਣਾਈ ਜਾਂਦਾ, ਨਾਲੇ ਹਵਾ ਦਾ ਕੰਮ ਮਿਲ ਗਿਆ, ਨਾਲੇ ਪਾਣੀ ਮਿਲ ਗਿਆ। ਉਹਦੀ ਖੁਰਾਕ ਰੋਟੀ ਕਿੱਥੇ ਪੈਦਾ ਕੀਤੀ ਹੈ ਵਾਹਿਗੁਰੂ ਨੇ? ਕਿਸੇ ਸੱਪ ਨੂੰ ਖੱਡ ਤੋਂ ਬਾਹਰ ਰੋਟੀ ਖਾਣ ਨਹੀਂ ਜਾਣਾ ਪੈਂਦਾ, ਕੋਈ ਲੋੜ ਨਹੀਂ ਉਹਨੂੰ ਤੁਹਾਡੇ ਦਾਣਿਆਂ ਦੀ, ਦੁੱਧ ਦੀ, ਰੋਟੀਆਂ ਦੀ। ਉਹਦਾ ਆਹਾਰ ਹੀ ਵਾਹਿਗੁਰੂ ਨੇ ਮਿੱਟੀ ਬਣਾਇਆ। ਪਰਥਰੀ ਨੂੰ ਪੜ੍ਹੋ, ਸਾਪੋ ਕਾ ਆਹਾਰ ਬਿਆਰ, ਬਿਆਰ ਨਾ ਮਿੱਟੀ, ਨਾਗੋ ਕਾ ਆਹਾਰ ਬਿਆਰ, ਮਿੱਟੀ ਉਹਦਾ ਹੀ ਖੁਰਾਕ ਬਣਾ। ਉਹ ਹੈ ਸਾਰੇ ਹੈਗੀ ਧਰਤੀ ਤੇ, ਉਸ ਖਿੱਤੇ ਵਿੱਚ ਨਹੀਂ। ਉਹ ਵੀ ਤੁਹਾਨੂੰ ਬੇਨਤੀ ਕਰਦੇ ਆ, ਬਾਣੀ ਵਿੱਚ ਕਿੱਥੋਂ ਜਾਂਦੀ ਹੈ ਮਿੱਟੀ। ਹੁਣ ਜਿਹੜੀ ਮਿੱਟੀ ਹੈ ਉਹਦਾ ਆਹਾਰ ਬਣਾਤਾ, ਜਿੱਥੇ ਬੈਠੇਗਾ ਉੱਥੇ ਹੈਗੀ ਛਗਲੇ ਕਰ। ਇਹ ਵੀ ਰੱਬ ਨੂੰ ਪਤਾ ਤਾ ਵੀ ਲੰਗਰ ਵਿੱਚ ਇਹਨੂੰ ਕਿਹਨੇ ਜਾਣ ਦੇਣਾ, ਅੱਜ ਖੇ ਕੋ ਸਤਨਾਮ, ਇਹਨੂੰ ਪਕੌੜੇ ਕਿਹਨੇ ਖਾਣ ਦੇਣੇ, ਇਹ ਤਾਂ ਦਿਖਿਆ ਨਹੀਂ, ਆ ਸੋਟਾ ਚੱਕਿਆ ਨਹੀਂ। ਦੇਖੋ ਉਹਦੀ ਕੁਦਰਤ, ਸੱਪ ਨੂੰ ਨਾ ਰੋਟੀ ਟੋਲਣ ਖਾਤਰ ਜਾਣਾ ਪਿਆ, ਨਾ ਪਾਣੀ ਖਾਤਰ ਜਾਣਾ ਪਿਆ। ਉੱਥੇ ਹੁਣ ਮਿੱਟੀ ਨਹੀਂ ਹੈ, ਪਾਣੀ ਤਾਂ ਹਵਾ ਤੋਂ ਮਿਲ ਗਿਆ ਉਹਨੂੰ, ਤੇ ਮਿੱਟੀ ਕਿੱਥੋਂ ਮਿਲੀ? ਇਹ ਹੁਣ ਤੁਸੀਂ ਯਾਦ ਕਰਿਓ, ਇੰਡੀਆ ਨੂੰ ਹੈ ਇੱਥੇ ਵੀ, ਇੱਥੇ ਸੂਖਸ਼ਮ ਰਹਿੰਦੀ ਹੈ ਉਹ ਚੀਜ਼, ਕਿਉਂਕਿ ਇੱਥੇ ਘੱਟਾ ਡਸਟ ਘੱਟ ਹੈ। ਆਪਣੇ ਪੰਜਾਬ ਨੂੰ ਯਾਦ ਕਰੋ, ਸਾਲ ਵਿੱਚ ਮਈ ਜੂਨ ਦੇ ਮਹੀਨੇ ਹਨੇਰੀਆਂ ਚੱਲਦੀਆਂ, ਬਹੁਤ ਵਾਰ ਦੇਖੇ ਹੋਣੇ ਤੁਸੀਂ, ਉੱਥੋਂ ਹੀ ਆਏ ਹੋ। ਪਰ ਇੱਕ ਹਨੇਰੀ ਸਾਲ ਵਿੱਚ ਉਹ ਆਉਂਦੀ ਹੈ ਜਿਹਦੀ ਮਿੱਟੀ ਧਰਤੀ ਤੇ ਨਹੀਂ ਉੱਡਦੀ, ਸਾਰਾ ਅਸਮਾਨ ਮਿੱਟੀ ਨਾਲ ਭਰਿਆ ਹੁੰਦਾ। ਯਾਦ ਹੋਣਾ ਤੁਹਾਡੇ, ਧਰਤੀ ਤੇ ਨੋਰਮਲ ਹੈ, ਅਸਮਾਨ ਮਿੱਟੀ ਦੇ ਨਾਲ ਭਰਿਆ, ਪੀਲਾ ਹੀ ਪੀਲਾ ਦਿਖੂਗਾ ਅਸਮਾਨ, ਮਿੱਟੀ ਹੋ, ਹੇਠ ਬਿਲਕੁਲ ਮਿੱਟੀ ਨਹੀਂ ਹੋਊਗੀ ਹਵਾ ਚ। ਉਹ ਗੁਰਮੁਖ ਪਿਆਰਿਓ, ਸਾਲ ਬਾਅਦ ਉਸ 50ਵੇਂ ਕੋਟ ਵਿੱਚ ਸੱਪ ਸਰਾਲਾਂ ਜਿਹੜੀਆਂ ਰਹਿਣੀਆਂ, ਜਿਨ੍ਹਾਂ ਦੀ ਖੁਰਾਕ ਮਿੱਟੀ ਹੈ,
ਉਹ ਸਾਲ ਬਾਅਦ ਦੂਰੋਂ ਦੂਰੋਂ ਚੱਕ ਕੇ ਵਾਹਿਗੁਰੂ ਉੱਥੇ ਮਿੱਟੀ ਗੇਰਦਾ ਅੱਜ ਕੇ ਆਖੋ ਸਾਧਨ, ਕਿਉਂਕਿ ਜਿੱਥੇ ਜੀਵ ਪੈਦਾ ਕੀਤਾ ਉਹਨੇ ਰੋਜੀ ਤਾਂ ਦੇਣੀ ਹੈ, ਕੈਦੀ ਨੂੰ ਵੀ ਰੋਟੀ ਮਿਲਦੀ ਹੈ, ਉਹ ਕੈਦ ਤਾਂ ਕਰਤੇ ਉੱਥੇ ਵੱਡੇ ਚੋਰ, ਪਰ ਰੋਟੀ ਤਾਂ ਉਹਨੂੰ ਵੀ ਮਿਲਦੀ ਹੈ ਜਿਹਨੂੰ ਫਾਂਸੀ ਦੀ ਸਜ਼ਾ ਹੋਵੇ, 20 ਸਾਲੀ ਹੋਵੇ। ਉਹਨਾਂ ਨੂੰ ਕੈਦੀ ਤਾਂ ਬਣਾ ਤਾ, ਤੁਸੀਂ ਨਾਮ ਨੀ ਜਪਿਆ, ਸੱਪ ਦੀ ਜੁਨੀ ਸਰਾਲਾਂ ਹਜ਼ਾਰਾਂ ਹਜ਼ਾਰਾਂ ਸਾਲ ਦੀਆਂ ਪਈਆਂ ਉੱਥੇ, ਪਰ ਰੋਟੀ ਉਹਨਾਂ ਨੂੰ ਖਵਾ ਦੇ ਨਾਲ ਚੱਕ ਕੇ ਮਿੱਟੀ ਸਾਲ ਬਾਅਦ ਵਾਹਿਗੁਰੂ ਗੇਰਦਾ ਅਸਮਾਨ ਦੇ ਰਸਤੇ। ਤੁਸੀਂ ਅੱਖਾਂ ਨਾਲ ਵੇਖੀ ਹੋਣੀ, ਹਨੇਰੀ ਹੋ ਅਸਮਾਨ ਵਿੱਚ ਮਿੱਟੀ ਉਹ ਮਿੱਟੀ ਹੋਊਗੀ, ਧਰਤੀ ਕਲੀਅਰ ਹੋਊਗੀ। ਤੇ ਤਸਕਰ ਜੋ ਨਾਮ ਨ ਲੇਵੇ ਵਾਸੈ ਕੋਟ ਪਚਾਸ, ਉਹ ਮੁਨੀ ਵਿਚਾਰਾ ਨਾਰਦ ਭੁੰਨ ਗਿਆ। ਤੇ ਆਪਾਂ ਹੁਣ ਸੋਚੀਏ ਕੁਝ, ਇਹ ਆਪਣੇ ਖਾਤਰ ਨੇ, ਬਾਣੀ ਪੜ੍ਹੀਏ ਤਾਂ ਸ਼ਬਦ ਆਉਂਦਾ ਜਿੰਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੇ ਹੋਰ। ਹੋਰ ਤਾਂ ਆਪਾਂ ਕੋਈ ਕਸਰ ਨਹੀਂ ਛੱਡਦੇ, ਕੰਮ ਕਰਨਾ ਹੈ, ਪਰ ਵਾਹਿਗੁਰੂ ਦਾ ਨਾਮ ਭੁੱਲ ਗਏ, ਉਹਨਾਂ ਨੂੰ ਫਿਰ ਕੀ ਸਜ਼ਾ ਦਿੱਤੀ ਹੈ? ਆਹੀ ਹੁਕਮ ਲਾ ਲਿਓ, ਨਾਨਕ ਜੰਮਪੁਰ ਬੱਧੇ ਮਾਰੀਏ। ਜਮਾਨੇ ਬੰਨਣਾ, ਇੱਕ ਤਾਂ ਉਈ ਕੁੱਟਣਾ ਹੁੰਦਾ, ਇੱਕ ਬੰਨ ਕੇ ਕੁੱਟਣਾ ਹੁੰਦਾ, ਥਾਣਿਆਂ 'ਚ ਦੇਖਿਆ ਹੀ ਹੋਣਾ ਤੁਸੀਂ, ਬੰਨ ਕੇ ਜੰਮਪੁਰ ਬੱਧੇ ਮਾਰੀਏ। ਕਿਵੇਂ ਮਾਰਨਾ ਜਮਾਨੇ ਉਹਨਾਂ ਨੂੰ? ਜਿਉ ਸੰਨੀ ਉੱਪਰ ਚੋਰ, ਸੰਨੀ ਇਹ ਹੈ ਸੰਨ ਪਾੜ, ਸੰਨੀ ਕਹਿੰਦੇ ਪਾੜ ਲਾਉਣਾ, ਅੱਗੇ ਚੋਰ ਪਾੜ ਲਾ ਕੇ ਚੋਰੀ ਕਰਦੇ। ਯਾਦ ਹੋਣਾ, ਸ਼ਾਇਦ ਤੁਸੀਂ ਕਦੇ ਦੇਖਿਆ ਵੀ ਹੋਵੇ ਤਜਰਬਾ, ਜਿਹੜਾ ਚੋਰ ਪਾੜ ਲਾਉਂਦਾ ਫੜ ਹੋ ਜਾਵੇ ਨਾ, ਉਹਦੀ ਜੋ ਹਾਲਤ ਹੁੰਦੀ ਹੈ ਤੁਹਾਡੇ ਯਾਦ ਹੋਣੀ ਹੈ, ਪਾੜ ਪਰ ਚੋਰ ਫੜ ਹੋ ਜਾਵੇ ਉਹਦੀ ਪ੍ਰੇਮੀ ਹੋਏ ਹਾਲਤ ਹੁੰਦੀ ਹੈ। ਜਿਹਨੇ ਪਿੰਡ ਵਿੱਚ ਕਦੇ ਕੁੱਤੇ ਦੀ ਵੀ ਸੋਟੀ ਨਾ ਮਾਰੀ ਹੋਵੇ, ਉਦਣ ਉਹ ਵੀ ਸਾਂਘਾ ਚੱਕੀ ਫਿਰਦਾ ਹੁੰਦਾ, ਕਹਿੰਦਾ ਮੈਂ ਵੀ ਚਾਰ ਲਾਉਣੀ ਹੈ, ਅੱਜ ਕੇ ਆਖੋ ਸਤਨਾਮ। ਕੁੱਤੇ ਤੋਂ ਡਰਨਾ ਵੀ ਉਦਣ ਉਸ ਚੋਰ ਨੂੰ ਕੁੱਟਣ ਨੂੰ ਫਿਰਦਾ ਹੁੰਦਾ ਜਿਹੜਾ ਪਾੜ ਪਰ ਫੜ ਹੋ ਜਾਵੇ। ਜਿਉ ਸੰਨੀ ਉੱਪਰ ਚੋਰ, ਜਿਉ ਤਸਕਰ ਦਰ ਸੰਨ ਹਾਂ, ਇੱਥੇ ਸਿਰਸਾ ਉਧਰੇ ਲਾ ਜਾਣੇ ਸਾਡੇ ਪਾਠੀ, ਦਰਸਾਨ ਹਾਂ ਪਾਠ ਕਰਨ ਵਾਲੇ ਵੀ ਵਿੱਚ ਬੈਠੇ ਨੇ ਪ੍ਰੇਮੀ। ਜਿਉ ਤਸਕਰ ਦਰ ਸੰਨ ਹਾਂ, ਉਹ ਸੱਸਾ ਦੂਜੇ ਪਾਸੇ ਲਾਉਣਾ ਭਾਈ, ਸੰਨ ਲਾਉਂਦਾ ਤਸਕਰ ਫੜ ਹੋ ਜਾਵੇ, ਪਰ ਇੱਥੇ ਭੇਦ ਨਹੀਂ ਨਾ, ਉਹ ਦਰਸ ਕਹਿ ਦਿੰਦੇ ਆਪਾਂ ਨੂੰ, ਸੱਸਾ ਉੱਧਰ ਲਾ ਤਾ। ਨਾਲੇ ਇੱਥੇ ਤੱਕ ਜਾਣ ਦੀ ਵੀ ਕੀ ਲੋੜ ਹੈ, ਇੱਕੋ ਭਾਉ ਆਟੇ ਦਾਣੇ ਦਾ, ਅੱਜ ਕੇ ਕੁਲ ਸਤਨਾਮ। ਇਹ ਤਾਂ ਉਹੀ ਮਗਜ ਪਾਈ ਚਿੱਤਰ ਖਾਧੇ ਵੇ ਮੇਰੇ, ਤਾਂ ਇੱਧਰ ਨੂੰ ਮੈਂ ਤੁਰ ਪੈਂਦਾ, ਅਤੇ ਮੈਨੂੰ ਕਿਹੜਾ ਇੱਥੇ ਪਾਉਣ ਜ਼ਿਆਦਾ ਦੇ ਦੇਣੇ ਕਮੇਟੀ ਨੇ, ਚਾਹੇ ਦਰਸਾਨ ਜਾ ਕੇ ਆਉਂਦਾ, ਨਾਲੇ ਤੁਸੀਂ ਡਾਲਰ ਨੂੰ ਨਹੀਂ ਦੇ ਦੇਣੇ, ਤੇ ਅੱਜ ਕੇ ਕੁਲ ਸਤਨਾਮ। ਇਹਨੇ ਬਹੁਤ ਘਾਟਾ ਪਾਏ ਨਾ ਗੱਲਾਂ ਨੇ ਗੁਰਸਿੱਖ, ਜਿਉਂ ਤਸਕਰ ਦਰ ਸਾਨੇ ਹਾਂ, ਸੰਨ ਲਾਉਂਦਾ ਹੋਇਆ ਪਹਾੜ ਤੇ ਫੜ ਹੋ ਜਾਵੇ, ਜਿਉ ਸੰਨੀ ਉੱਪਰ ਚੋਰ। ਬਸ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਹੈ, ਮਨੁੱਖ ਜਨਮ ਮਿਲਿਆ ਕਾਹਨੂੰ ਇਸ ਕਿਰਿਆ 'ਚ ਜਾਣਾ ਹੈ ਆਪਾਂ ਨੇ, ਕਹਿ ਲਿਆ ਕਰੋ ਕਦੇ 10 ਮਿੰਟ ਬੈਠ ਕੇ ਸਤਨਾਮ ਵਾਹਿਗੁਰੂ, ਪੜ੍ਹ ਲਿਆ ਕਰੋ ਜਪਜੀ ਸਾਹਿਬ। ਮਨੁੱਖ ਜਨਮ ਦੇਵਤੇ ਲੋਚਦੇ ਨੇ, ਸਜ਼ਾ ਇਹ ਮਿਲਣੀ ਹੈ ਸਭ ਤੋਂ ਵੱਡਾ ਚੋਰ ਉਹ ਜਿਹੜਾ ਰੱਬ ਨੂੰ ਭੁੱਲਿਆ। ਤੇ ਤਸਕਰ ਜੋ ਨਾਮ ਨਾ ਲੇਵੇ ਵਾਸੈ ਕੋਟ ਪਚਾਸਾ, ਉਹਦਾ ਉਸ 50ਵੇਂ ਕੋਟ ਵਿੱਚ ਵਾਸਾ ਹੋਣਾ, ਸੱਪਾਂ ਦੀ ਜੂਨੀ ਵਿੱਚ ਸਰਾਲਾ, ਜਿੱਥੇ ਮਿੱਟੀ ਵੀ ਸਾਲ ਬਾਅਦ ਸਿੜਦਾ ਰੱਬ ਖਾਣ, ਤਪਦੀਆਂ ਨੇ ਉਹ ਫਿਰ ਭੁੱਜਦੇ ਨੇ ਉੱਥੇ ਗੁਰਸਿੱਖ ਪਿਆਰਿਓ, ਕਿਉਂਕਿ ਪੱਥਰ ਦੀ ਤਸੀਰ ਹੈ, ਉਹ ਸਰਦੀ ਵਿੱਚ ਜ਼ਿਆਦੇ ਠੰਡਾ, ਗਰਮੀ ਵਿੱਚ ਜ਼ਿਆਦੇ ਗਰਮ, ਭੁੱਜ ਭੁੱਜ ਕੇ ਮਰਦੇ ਨੇ। ਉਹ ਕੌਣ ਹੈ? ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਖਿਨਮੈ ਕੌੜੇ ਹੋਏ ਗਏ ਜਿੱਤੜੇ, ਉਹ ਰੱਬ ਨੂੰ ਭੁੱਲਿਆ ਉੱਥੇ। ਆ ਨਾਰਦ ਮੁਨ, ਅੰਤ ਨ ਪਾਵਤ ਦੇਵ ਸਭੈ ਮੁਨ, ਇੰਦਰ ਮਹਾ ਸ਼ਿਵ ਜੋਗ ਕਰੀ। ਮੁਨੀਆਂ ਦਾ ਬਚਨ ਆਇਆ, ਪਹਿਲਾ ਸ਼ਬਦ ਮੁਨ ਆਇਆ, ਜਿਸ ਕਰਕੇ ਵੱਡੇ ਮੁਨੀ ਦੀ ਵਿਚਾਰ, ਉਹ ਵੀ ਨਹੀਂ ਅੰਤ ਪਾ ਸਕਿਆ, ਮੈਂ ਡਰ ਕੇ ਰਵਾਂ ਪਹਿ ਵਿੱਚ ਰਵਾਂ, ਉਹ ਵੀ ਵੱਡਾ ਕਹਾਉਣ ਲੱਗ ਗਏ। ਹੁਣ ਰੱਬ ਦੇ ਕੰਮ ਨਹੀਂ ਮੇਥੋਂ ਬਿਨਾਂ ਹੁੰਦੇ। ਉੱਥੇ ਪੰਜਾਬ ਵਿੱਚ ਸਾਨੂੰ ਵੀ ਬਹੁਤ ਮਿਲਦੇ ਆ, ਕਮੇਟੀਆਂ ਵਾਲੇ ਮਿਲਦੇ ਤਾਂ ਇੱਥੇ ਵੀ ਹੈ ਕਿਤੇ ਕਿਤੇ। ਪਹਿਲਾਂ ਤਾਂ ਆ ਕੇ ਕਮੇਟੀ ਵਾਲੇ ਕਹਿਣਗੇ, ਬਾਬਾ ਜੀ
ਤੁਸੀਂ ਜੋ ਮਰਜ਼ੀ ਕਰੋ, ਦੀਵਾਨ ਦਾਓ, ਅਸੀਂ ਗੁਰਦੁਆਰਾ ਬਣਾਇਆ। ਅਸੀਂ ਕਈ ਜਾਣਗੇ, ਅਸੀਂ ਗੁਰਦੁਆਰਾ ਬਣਾਇਆ। ਮੈਂ ਇੱਕ ਪ੍ਰਧਾਨ ਨੂੰ ਕਿਹਾ, ਮੈਂ ਕਿਹਾ ਚੰਗਾ ਹੋਇਆ ਤੂੰ ਜੰਮ ਪਿਆ ਨਹੀਂ, ਬਾਬਾ ਖਬਰੇ ਟੋਭੇ ਪਰੇ ਬੈਠਾ ਰਹਿੰਦਾ। ਸਾਡੀ ਮਤ ਕਦ ਟਿਕਾਣੇ ਆਊਗੀ? ਗੁਰੂ ਦਾ ਘਰ ਅਸੀਂ ਬਣਾ ਰਹੇ ਹਾਂ, ਵੇਖੋ ਕਹਿਣ ਜੋਗੀ ਗੱਲ ਹੈਗੀ। ਇਹ ਤੋਂ ਮੰਗ ਮੰਗ ਕੇ ਤਾਂ ਆਪਾਂ ਨੇ ਚਾਰ ਇੱਟਾਂ ਲਾਈਆਂ, ਇਹਦੀ ਦਿੱਤੀ ਕੁੱਲੀ ਚ ਤਾਂ ਆਪਾਂ ਬੈਠੇ ਹਾਂ, ਆਪਾਂ ਇਹਦਾ ਹੀ ਘਰ ਬਣਾਉਣ ਲੱਗ ਗਏ। ਰੱਬ ਦਾ ਘਰ ਬੰਦਾ ਬਣਾ ਰਿਹਾ, ਵੇਖੋ ਕੈਸੀ ਗੱਲ ਹੈ, ਅਜੀਬ ਗੱਲ ਹੈ। ਅਸੀਂ ਗੁਰਦੁਆਰਾ ਬਣਾ, ਤੇਰੇ ਧਨ ਭਾਗ ਜੇ ਸੇਵਾ ਤੇਰੇ ਚਾਰ ਟੁਕੜੇ ਉੱਥੇ ਲੱਗ ਗਏ, ਬੀਜ ਬੀਜ ਲਿਆ ਤੂੰ ਹਜ਼ਾਰਾਂ ਗੁਣਾ ਹੋ ਜਾਣਾ। ਧਰਤੀ ਵਿੱਚ ਜਦੋਂ ਕਿਸਾਨ ਬੀਜ ਪਾਉਂਦਾ ਤੇ ਧਰਤੀ ਨੂੰ ਲਲਕਾਰੇ ਮਾਰੇ, ਮੈਂ ਤੇਰੇ ਵਿੱਚ ਕਣਕ ਗੇਰੀ ਹੈ, ਧਰਤੀ ਨੇ ਤੇਰੀ ਕਣਕ ਤੇ ਮੂੰਗੀ ਲੈਣੀ, ਆਪਣਾ ਬੀਜ ਬੀਜਿਆ 20 ਗੁਣਾ ਬਣਾਉਣ ਨੂੰ ਤੂੰ। ਆ ਜਿਹੜਾ ਦਾਨ ਪੁੰਨ ਕਰਦੇ ਹੋ, ਰੱਬ ਤੇ ਕਾਹਦਾ ਆਪਣਾ ਵਧਾ ਰਹੇ ਹੋ? ਰੱਬ ਦਾ ਕਾਹਦਾ ਸਾਨ ਹੈ? ਇੱਕ ਦੇ ਕੇ 20 ਮੰਗਦੇ ਹੋ, 1000 ਮੰਗਦੇ ਹੋ, ਦਹ ਦੁਨੀਆ 70 ਆਖਰ। ਜਿਹੜਾ ਇੱਥੇ ਦਾਨ ਪੁੰਨ ਕਰਦੇ ਹੋ, 10 ਗੁਣਾ ਪਰਮਾਤਮਾ ਇੱਥੇ ਦਿੰਦਾ ਤੇ 70 ਗੁਣਾ ਆਖਰ ਬੈਕੁੰਠ ਵਿੱਚ ਮਿਲੂਗਾ ਉਹਦਾ। ਦਹ ਦੁਨੀਆ 70 ਆਖਰ ਦਾਨ ਪੁੰਨ ਬੀਜਿਆ। ਕਹਿੰਦੇ ਅਸੀਂ ਗੁਰਦੁਆਰਾ, ਕਈ ਕਮੇਟੀਆਂ ਨੂੰ ਹੋਰ ਬੁਖਾਰ ਚੜਿਆ ਮੈਂ ਬਹੁਤ, ਇੱਥੇ ਵੀ ਖਬਰੇ ਹੋਵੇ ਥੋੜਾ ਬਹੁਤਾ। ਕਹਿੰਦੇ ਬਾਬਾ ਜੀ, ਜਿੱਦਣ ਦੀ ਸਾਡੀ ਕਮੇਟੀ ਬਣੀ ਹੈ, ਅਸੀਂ ਗੁਰਦੁਆਰੇ ਦਾ ਸੁਧਾਰ ਕਰਤਾ। ਹੱਥ ਹੱਥੋਂ ਪਹਿਲਾਂ ਗੁਰਦੁਆਰੇ ਨੂੰ ਟਾਈਫਾਈਡ ਹੋਇਆ ਬਤਾ, ਖੁਸ਼ਾ ਤੇ ਨਾ ਤੁਸੀਂ ਟੀਕੇ ਲਵਾ ਤੇ, ਤੁਹਾਡੇ ਪਹਿਲਾਂ ਗੁਰਦੁਆਰੇ ਦੇ ਗੋਡੇ ਜੁੜੇ ਹੋਏ ਤੇ, ਗੁਰਦੁਆਰੇ ਦਾ ਸੁਧਾਰ ਬੰਦਾ ਕਰ ਰਿਹਾ। ਵੇਖੋ ਹੈਰਾਨ ਹੋਈ ਦੀਆਂ ਗੱਲਾਂ ਸੁਣ ਕੇ, ਜਿੱਦਣ ਦੀ ਸਾਡੀ ਕਮੇਟੀ ਬਣੀ ਹੈ ਗੁਰਦੁਆਰਾ ਸੁਧਾਰਤਾ। ਹਾਂ ਮਰ ਜਾਂਦਾ ਉਹ ਤਾਂ ਟੀਬੀ ਹੋਈ ਵੀ ਤੀ ਉਹਨੂੰ, ਤੁਸੀਂ ਹਸਪਤਾਲ ਲੈ ਗਏ ਗੁਰਦੁਆਰੇ ਨੂੰ ਕਰੇਨ ਪਾ ਕੇ, ਟੀਕੇ ਲਵਾ ਤੇ ਤੁਸੀਂ। ਆ ਪ੍ਰੇਮੀਓ, ਕਿਉਂ ਬਚਨ ਮੂੰਹ ਤੋਂ ਇਹ ਕੱਢਦੇ ਹੋ? ਗੁਰਦੁਆਰੇ ਨੂੰ ਨੀ ਸੁਧਾਰੀ ਦਾ, ਗੁਰਦੁਆਰੇ ਆ ਕੇ ਆਪ ਸੁਧਰੀ ਦੇ। ਹਸਪਤਾਲਾਂ ਨੂੰ ਰਾਜੀ ਨੀ ਕਰੀਦਾ, ਹਸਪਤਾਲ ਜਾ ਕੇ ਆਪ ਰਾਜੀ ਹੋਈ। ਉਹ ਮਰੀਜ਼ ਕਦੇ ਵੀ ਰਾਜੀ ਨਹੀਂ ਹੋਊ ਜਿਹੜਾ ਕਵੇ ਮੈਂ ਹਸਪਤਾਲ ਨੂੰ ਠੀਕ ਕਰਨਾ ਹੈ, ਉਹ ਤੂੰ ਆਪ ਠੀਕ ਹੋਣ ਆਏ ਹੈ। ਪਰ ਸਾਡਾ ਸੁਭਾਅ ਹੋ ਗਿਆ, ਮਰਦੇ ਮਰਦੇ ਨੂੰ ਪਾ ਕੇ ਟੈਕਸੀ 'ਚ ਲੈ ਕੇ, ਆ ਤੁਹਾਡੇ ਕੋਲੇ ਹੈ, ਮਰਦੇ ਮਰਦੇ ਨੂੰ ਗਾਂ ਜਾ ਕੇ ਡਾਕਟਰ ਨੂੰ ਖਿੱਚੀ ਫਿਰਦਾ, ਕਹਿੰਦਾ ਤੈਨੂੰ ਠੀਕ ਕਰਨਾ ਹੈ। ਅੱਜ ਕਿਹਾ ਕੋਸ਼ਾ ਦੇ ਨਾਮ, ਬਾਬੇ ਗੰਗਾ ਫੁੱਲ ਪਏ ਪਈ ਹੈ, ਕੀਰਤ ਪ੍ਰਸਾਦ ਦੀ ਤਿਆਰੀ ਹੈ, ਫਿਰ ਮਰੀਜ਼ ਨੂੰ ਤਿਆਰ ਰੱਖਿਓ, ਸਧਾਰਨ ਪਾਠ ਰੱਖਣਾ ਹੀ ਪੈਣਾ, ਪਹਿਲੇ ਐਡਵਾਂਸ ਬੁਕਿੰਗ ਕਰਾ ਦਿਓ ਆਰਾਮ ਸੁਣੋ। ਜਿਹੜਾ ਹਸਪਤਾਲ ਜਾ ਕੇ ਕਹੇ ਮੈਂ ਹਸਪਤਾਲ ਨੂੰ ਠੀਕ ਕਰਨਾ ਹੈ, ਮੈਂ ਸਧਾਰਨ ਪਾਠ ਤਿਆਰ ਹੈ, ਬਣੀਆਂ ਪਈਆਂ ਦੇਖਾਂ। ਇਹ ਸਾਡਾ ਹਾਲ ਹੈ, ਅਸੀਂ ਗੁਰਦੁਆਰਿਆਂ ਨੂੰ ਠੀਕ ਕਰਦੇ ਫਿਰਦੇ ਹਾਂ। ਵੇਖੋ ਐਸੀ ਗੱਲ, ਗੁਰਸਿੱਖ ਪਿਆਰਿਓ, ਇੱਥੇ ਆ ਕੇ ਆਪ ਠੀਕ ਹੋਣ ਦੀ ਕੋਸ਼ਿਸ਼ ਕਰੋ। ਹਸਪਤਾਲ ਜਾ ਕੇ ਰਾਜੀ ਹੋਈ ਦਾ, ਉੱਥੇ ਦਾ ਬਚਨ ਮੰਨੋ ਤਾਂ ਰਾਜੀ ਹੋਵੋਗੇ। ਅਸੀਂ ਗੁਰਦੁਆਰਿਆਂ ਜਾ ਕੇ ਆਪਣਾ ਬਚਨ ਮਨਾਉਂਦੇ ਹਾਂ, ਇਹ ਅਸੀਂ ਬਣਾਏ, ਸਾਡਾ ਪ੍ਰਬੰਧ, ਸਾਡਾ ਇੱਥੇ ਹੁਕਮ ਚੱਲੇ। ਜਿਹੜਾ ਹਸਪਤਾਲ ਜਾ ਕੇ ਡਾਕਟਰ ਨੂੰ ਮਰੀਜ਼ ਕਵੇ ਕਿ ਮੇਰਾ ਕਹਿਣਾ ਮੰਨ, ਉਹ ਮਰੀਜ਼ ਖਤਮ, ਕਦੇ ਵੀ ਰਾਜੀ ਨਹੀਂ ਹੋ। ਇੱਥੇ ਸਾਡੇ ਕੌਣ ਨੇ? ਗੁਰੂ ਗ੍ਰੰਥ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਵੈਦ ਸੁਜਾਣ ਹੈ। ਇਹ ਤਾਂ ਬਹੁਤ ਵੱਡਾ ਵੈਦ ਹੈ, ਇਹ ਕੈਸਾ ਵੈਦ ਹੈ ਸੁਣਦੇ ਹੋ? ਆਸਾ ਦੀ ਬਾਹਰ ਐਤਵਾਰ ਨੂੰ ਭਾਈ ਅਮਰੀਕ ਸਿੰਘ ਜੀ ਤੋਂ, ਕੈਸਾ ਵੈਦ ਹੈ ਜਿਹਨਾਂ ਅੰਤਰ ਹਰ ਹਰ ਪ੍ਰੀਤ ਹੈ, ਤੇਜਨ ਸੁਗੜ ਸਿਆਣੇ ਰਾਮ ਰਾਜ। ਕੈਸਾ ਵੈਦ ਹੈ ਇਹ ਬਾਹਰੋਂ ਭੁੱਲ ਚੁੱਕ, ਜੇ ਉਹ ਕੋਈ ਬਾਹਰੋਂ ਗਲਤੀ ਵੀ ਬੋਲਦੇ ਨੇ, ਇਹ ਵੈਦ ਜਾਣਦਾ ਹੈ ਅੰਦਰੋਂ ਠੀਕ ਹੈ। ਕਈ ਚੀਜ਼ਾਂ ਬਿਮਾਰੀਆਂ ਐਸੀਆਂ ਹੁੰਦੀਆਂ ਅੰਦਰੋਂ ਠੀਕ ਹੋਈ ਦਾ, ਸਕਿਨ ਡਿਸੀਜ਼ ਜਿਹੜੀ ਹੁੰਦੀ ਹੈ ਉਹ ਬਾਹਰ ਦੀ ਬਿਮਾਰੀ ਹੈ, ਅੰਦਰ ਦੀ ਨਹੀਂ ਹੈ। ਤੇ ਗੁਰਸਿੱਖ ਪਿਆਰੇ, ਉਹ ਸਾਡੇ ਵਿੱਚ ਵੀ ਹੋਰ ਸੁਣ ਲਓ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਰਾਗੀ ਕਿਵੇਂ ਗਾਵੇ? ਬੇਦੀ ਜੋ ਵੇਦਾਂ ਨੇ 6 ਰਾਗ ਦੱਸੇ ਨੇ, ਵੇਦੀ ਵੇਦਾਂ ਦੇ ਦੱਸੇ ਹੋਏ ਰਾਗ, ਬੇਦੀ ਰਾਗੀ ਨਾਦੀ ਨਾਦ ਲੈ ਸਾਰੇ ਗਾਵਾਂ ਪਾਦਾਨੀ ਸਾ, ਜੋ ਲੈ ਉਹਦੀ ਉਹਦੇ ਵਿੱਚ ਗਾਵੇ, ਸਮੇਂ ਸਿਰ ਗਾਵੇ, ਬਹੁ ਭਾਂਤ ਕਰ, ਬੜੇ ਰੰਗ ਰੰਗੀਲੇ ਰਾਗ ਗਾਵੇ। ਨਹੀਂ ਹਰ ਹਰ ਭੀਜੇ, ਹਰ ਕਰਤਾ ਸਭ ਕੁਝ ਜਾਣਦਾ, ਦੇਖੋ ਕੈਸਾ ਆ ਹੈ ਵੈਦ ਸਾਡਾ ਸਤਿਗੁਰ, ਉਹ ਤੇਰਾ ਸਭ ਕੁਝ ਜਾਣਦਾ। ਕੀ ਜਾਣਦਾ? ਸਿਰ ਰੋਗ ਹੱਥ ਦੀਜੇ, ਇਹ ਵੈਦ ਦਾ ਅਰਥ ਹੈ ਭਾਈ।
ਯਾਦ ਹੋਣਾ ਤੁਹਾਡੇ, ਜਦੋਂ ਵੈਦਾਂ ਹਕੀਮਾਂ ਕੋਲ ਜਾਈਦਾ ਸੀ, ਨਬਜ ਦਿਖਾਈ ਦੀ ਸੀ, ਆਪਣਾ ਹੱਥ ਦੇਣਾ ਪੈਂਦਾ ਸੀ ਵੈਦ ਨੂੰ, ਉਹ ਨਬਜੇ ਦੇਖਦੇ ਸੀ ਨਾ। ਇਹ ਵਾਹਿਗੁਰੂ ਐਸਾ ਵੈਦ ਆ ਸਾਡਾ ਗੁਰੂ ਗ੍ਰੰਥ ਸਾਹਿਬ, ਜਿਵੇਂ ਇੱਕ ਕਾਬਲ ਵੈਦ ਹੱਥ ਦੀ ਨਬਜ ਦੇ ਕੇ ਸਿਰ ਦਾ ਰੋਗ ਦੱਸ ਦਿੰਦਾ, ਪੇਟ ਦਾ ਰੋਗ ਦੱਸ ਦਿੰਦਾ, ਇਹੋ ਜਿਹੀ ਵੈਦ ਹੈ, ਤੈਨੂੰ ਦੇਖ ਕੇ ਹੀ ਅੰਦਰਲੇ ਰੋਗ ਪਛਾਣ ਜਾਂਦਾ ਇਹਦੇ ਵਿੱਚ ਕੀ ਹੈ। ਸਿਰ ਰੋਗ ਹੱਥ ਦੀ ਜੇ, ਇਹ ਤਾਂ ਵੈਦ ਕੋਲ ਆਈਦਾ, ਇੱਥੇ ਲੈ ਲਓ ਦਵਾਈ। ਸਰਬ ਰੋਗ ਕਾ ਔਖਦ ਨਾਮ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕੱਟ ਹੈ ਜਮ ਕੀ ਫੰਦ। ਇੱਥੇ ਦੇ ਰੋਗ ਨਹੀਂ ਸਾਡਾ ਵੈਦ ਗੁਰੂ ਹਟਾਉਂਦਾ, ਇਹ ਅਗਲੇ ਜਨਮ ਦੇ ਰੋਗ ਵੀ ਕੱਟ ਦਿੰਦਾ। ਉਹ ਹੈ ਵਾਹਿਗੁਰੂ ਦਾ ਨਾਮ। ਇੱਥੇ ਰਾਜੀ ਹੋਣ ਆਓ, ਇੱਥੇ ਦਵਾਈ ਲੈਣ ਆਓ, ਇੱਥੇ ਬਚਨ ਮੰਨਣ ਆਓ, ਇੱਥੇ ਸੁਧਾਰ ਕਰਨ ਆਓ, ਇੱਥੇ ਖੁਦ ਸੁਧਰਨ ਆਓ। ਬਸ ਨਹੀਂ ਤਾਂ ਫਿਰ ਨਾਰਦ ਮੁਨੀ ਦੇਖ ਲਓ ਫਸਿਆ ਹੋਇਆ ਫਸਾ ਗਿਆ ਹੋਰਾਂ ਨੂੰ ਵੀ। ਸੋ ਅੱਜ ਦੀ ਇਸ ਤੁਕ ਦੀ ਪਹਿਲੀ, ਤੁਹਾਨੂੰ ਇਹ ਸਵਈਆ ਪੜ੍ਹਨ ਨੂੰ ਬੜਾ ਸਖਾਲਾ ਲੱਗਦਾ, ਪਰ ਹੁਣ ਜਦੋਂ ਘੁੰਡੀਆਂ ਖੁੱਲਣਗੀਆਂ ਫਿਰ ਪਤਾ ਲੱਗੂ। ਇਹ ਤਾਂ ਬਹੁਤ ਵਾਰ ਪੜ੍ਹਦੇ ਹਾਂ, ਪਾਨ ਤਨਾ ਬਾਪਤ ਦੇਵ ਸਭੈ ਮੁਨਿੰਦਰ ਮਹਾਸ਼ਿਵ ਜੋਗ ਕਰੀ, ਪਰ ਜਿਹਨਾਂ ਦੇ ਨੌ ਹੈ ਉਹਨਾਂ ਨੇ ਕਿਵੇਂ ਨਹੀਂ ਅੰਤ ਪਾਇਆ, ਇੱਕ ਇੱਕ ਤੁਕ ਵਿੱਚ ਭੇਦ ਪਾਇਆ ਮਹਾਰਾਜ ਨੇ। ਐਡਾ ਵੱਡਾ ਨਾਰਦ ਮੁਨੀ ਨਹੀਂ ਪਾ ਸਕਿਆ ਅੰਤ, ਭੱਟ ਕਹਿੰਦੇ ਗੁਰੂ ਅਰਜਨ ਦੇਵ ਜੀ ਤੁਸੀਂ ਵੀ ਉਸੇ ਦਾ ਰੂਪ ਹੋ, ਇਹ ਰਿਸ਼ੀ ਮੁਨੀ ਸਿੱਧ ਤੁਹਾਡਾ ਅੰਤ ਨਹੀਂ ਪਾ ਸਕਦੇ, ਐਸੀ ਗੱਦੀ ਤੇ ਤੁਸੀਂ ਬੈਠੇ ਹੋ। ਇੱਥੋਂ ਹੀ ਆਪਾਂ ਹੁਣ ਵਿਚਾਰ ਲੈ ਕੇ ਜਾਣੀ ਹੈ, ਥੋੜਾ ਬਹੁਤਾ ਸਿਮਰਨ ਕਰ ਲਈ ਕਰੋ, ਭੁੱਲੋ ਨਾ ਉਹਨੂੰ। ਇਹ ਤੁਹਾਡਾ ਮੈਂ ਬਹਾਨਾ ਨਹੀਂ ਮੰਨਦਾ ਕਿ ਟਾਈਮ ਨਹੀਂ ਹੈ, ਭੋਜਨ ਖਾਣ ਨੂੰ ਟਾਈਮ ਹੈਗਾ, ਟੀਵੀ ਦੇਖਣ ਨੂੰ ਟਾਈਮ ਹੈਗਾ, ਗੱਲਾਂ ਬਾਤਾਂ ਮਾਰਨ ਨੂੰ ਟਾਈਮ ਹੈਗਾ, ਇਹ ਤੁਸੀਂ ਟਾਈਮ ਬਣਾਉਂਦੇ ਨਹੀਂ। ਫਿਰ ਕੀ ਹਾਲ ਹੋਇਆ ਗੁਰਸਿੱਖ ਪਿਆਰਿਓ, ਥੋੜਾ ਜਿਹਾ ਯਾਦ ਕਰਿਆ ਕਰੋ, ਪੰਜ ਪੌੜੀਆਂ ਪੜ੍ਹ ਲਿਆ ਕਰੋ, ਦੂਜੇ ਦਿਨ 6 ਕਰ ਲਈਆਂ, ਤੀਜੇ ਦਿਨ 10ਵੀਂ ਤੇ ਪੁੱਜ ਜਾਓਗੇ। ਵਧਾਓ, ਤੁਰੋ ਇਸ ਰਸਤੇ ਦੇ ਉੱਤੇ, ਨਹੀਂ ਤਾਂ ਫਿਰ ਸਭ ਤੋਂ ਵੱਡੇ ਚੋਰਾਂ ਵਿੱਚ ਗਿਣਤੀ ਹੋ ਜੂਗੀ, ਜਿਵੇਂ ਨਾਰਦ ਸਭ ਤੋਂ ਵੱਡਾ ਚੋਰ ਮੁਨੀ ਹੁੰਦਾ ਹੋਇਆ ਭੁੱਲ ਗਿਆ ਵਾਹਿਗੁਰੂ ਨੂੰ। ਠੀਕ ਹੋਈ ਮਾਇਆ ਸਤਿਗੁਰ ਸਫਲੀ ਕਰਨ, ਭੁੱਲਾਂ ਤੋਂ ਖਿਮਾ ਬਖਸ਼ਣੀ, ਅੱਗੋਂ ਲਈ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਾਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਉੱਚਾ ਅਗਮ ਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸ਼ਰਨਾਂਗਤੀ ਰਾਖਣ ਕੋ ਸਮਰਥ ਜਿਉਂ ਬੁਲਾਵੇ ਤਿਉਂ ਬੋਲੇ ਸਵਾਮੀ ਕੁਦਰਤ ਕਵਣ ਹਮਾਰੀ ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤ ਪਿਆ ਅੰਮ੍ਰਿਤ ਵੇਲਾ ਸੱਚ ਨਾ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦ
ਸਦਰੀ ਮੋਖ ਦੋ ਤੁਦ ਆ ਗਏ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾਂ ਨ ਜਾਣੈ ਮੇਰ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾਂ ਨ ਜਾਣੈ ਮੇਰਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾਸ਼ਿਵ ਜੋਗ ਕਰੀ ਹੁਣ ਵੇਦ ਗ੍ਰੰਥ ਵਿਚਾਰ ਰਹਿਓ ਹਰ ਜਾਪ ਨ ਛੱਡ ਹੋ ਏਕ ਕਰੀ ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ ਸੰਗਤ ਰਸਿਸ਼ਟ ਨਿਹਾਲ ਕਰੀ ਰਾਮਦਾਸ ਗੁਰੂ ਜਗ ਤਾਰਨ ਕੋ ਗੁਰਜੋਤ ਅਰਜਨ ਮਾਏ ਤਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਗੁਰੂ ਜੀ ਕੀ ਸਾਜੀ ਨਵਾਜੀ ਗੁਰੂ ਸਰੂਪ ਸਾਧ ਸੰਗਤ ਸਤ ਚਿਤ ਆਨੰਦ ਪਰਿਪੂਰਨ ਪਰਮਾਤਮ ਦੇਵ ਅਕਾਲ ਪੁਰਖ ਸ੍ਰੀ ਵਾਹਿਗੁਰੂ ਜੀ ਅਪਰੰਪਰ ਅਪਾਰ ਬ੍ਰਹਮ ਪਰਮੇਸ਼ਰ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਨਿਹਮਤ ਕੀਤੀ ਹੈ, ਜੋ ਅੰਮ੍ਰਿਤ ਵੇਲੇ ਦਾ ਅਮੋਲਕ ਸਮਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ ਸ਼ਬਦ ਅਵਤਾਰ ਸਾਰੇ ਸੰਸਾਰ ਦੇ ਸਾਂਝੇ ਸਤਿਗੁਰ ਉਹਨਾਂ ਦੇ ਪਵਿੱਤਰ ਸੱਚਖੰਡ ਚਰਨਾਂ ਕਮਲਾਂ ਵਿੱਚ ਬੈਠ ਕੇ ਸਫਲ ਕਰਨ ਦਾ ਉਦਮ ਬਖਸ਼ਿਆ ਹੈ। ਆਪ ਮਾਈ ਭਾਈ ਧੰਤਾ ਦੇ ਯੋਗ ਹੋ ਜੋ ਗੁਰੂ ਦੀ ਕਿਰਪਾ ਗੁਰੂ ਦੇ ਬਖਸ਼ੇ ਉਦਮ ਸਤਿਗੁਰਾਂ ਦੀ ਬਖਸ਼ੀ ਹੋਈ ਪ੍ਰੇਰਨਾ ਦਾ ਸਦਕਾ ਨਿਤਨੇਮ ਅਨੁਸਾਰ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਏ ਹੋ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਰਸ਼ਨ ਜੋ ਬਹੁਤ ਵੱਡਿਆਂ ਭਾਗਾਂ ਨਾਲ ਗੁਰਦਰਸ਼ਨ ਪਾਵੇ ਵੱਡ ਭਾਗ ਬਹੁਤ ਵੱਡੇ ਭਾਗ ਹੋਣ ਉਦੋਂ ਗੁਰੂ ਦੇ ਦਰਸ਼ਨ ਦਰਸ਼ਨ ਕੋ ਲੋਚੈ ਸਭ ਕੋਈ ਪੂਰੇ ਭਾਗ ਪ੍ਰਾਪਤ ਹੋਏ ਬਹੁਤ ਵੱਡੇ ਚੰਗੇ ਕਰਮ ਹੋਣ ਉਦੋਂ ਸਤਿਗੁਰਾਂ ਦੇ ਦਰਸ਼ਨ ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਸਤਿਗੁਰਾਂ ਦੇ ਬਚਨ ਅਮੋਲਕ ਅੰਮ੍ਰਿਤ ਰੂਪੀ ਸ਼ਬਦ ਕਥਾ ਕੀਰਤਨ ਉਪਦੇਸ਼ ਸਰਵਣ ਕਰਨਾ ਇਹ ਬਹੁਤ ਹੋਰ ਵੱਡਿਆਂ ਭਾਗਾਂ ਦਾ ਕੰਮ ਸੋ ਆਪ ਧੰਤਾ ਦੇ ਯੋਗ ਹੋ ਜਿਨ੍ਹਾਂ ਨੂੰ ਨਿਤਨੇਮ ਅਨੁਸਾਰ ਸਤਿਗੁਰਾਂ ਨੇ ਸੇਵਾ ਲੰਗਰਾਂ ਦੀ ਸੰਗਤ ਦੇ ਦਰਸ਼ਨ ਦਿਦਾਰ ਅਤੇ ਫਿਰ ਬੈਠ ਕੇ ਗੁਰੂ ਦੇ ਚਰਨਾਂ ਵਿੱਚ ਗੁਰਬਾਣੀ ਦੇ ਪਾਠ ਕੀਰਤਨ ਕਥਾ ਸਰਵਣ ਕਰਨ ਦਾ ਅਮੋਲਕ ਸਮਾਂ ਬਖਸ਼ਿਆ ਹੈ। ਗੁਰੂ ਜੀ ਦੀ ਰਹਿਮਤ ਦਾ ਸਦਕਾ ਗੁਰਬਾਣੀ ਦੀ ਵਿਚਾਰ ਪੱਟਾਂ ਦੇ ਸਵਈਆਂ ਦੀ ਵਿਚਾਰ ਸਤਿਗੁਰਾਂ ਦੀ ਮਹਿਮਾ ਗੁਰੂ ਅਰਜਨ ਪਾਤਸ਼ਾਹ ਮਹੱਲੇ ਪੰਜਵੇਂ ਕੇ ਸਵਈਏ ਮਹਾਨ ਵਿਦਵਾਨ ਵੇਦਾਂ ਦੇ ਅਵਤਾਰ ਸਤਿਗੁਰਾਂ ਦੇ ਸਨਮੁਖ ਚਰਨਾਂ ਵਿੱਚ ਹਾਜ਼ਰ ਹੋ ਕੇ ਆਪਣੇ ਪਿਛਲੇ ਜਨਮ ਦੇ ਪਾਪ ਨੂੰ ਬਖਸ਼ਾਉਣ ਵਾਸਤੇ ਪ੍ਰਾਸ਼ਚਿਤ ਕਰਨ ਵਾਸਤੇ ਗੁਰੂ ਦੀ ਸ਼ਰਨ ਵਿੱਚ ਜੋ ਉਪਮਾ ਵਡਿਆਈ ਜੋ ਗੁਰੂ ਦੀ ਸ਼ੋਭਾ ਜੋ ਸਤਿਗੁਰਾਂ ਵਾਸਤੇ ਸੱਚੀ ਜਾਣਕਾਰੀ ਸਾਨੂੰ ਦੇ ਰਹੇ ਨੇ
आओ सारिया संगतां तुसी अदब सत्कार दे नाल सरवण करदे हो। धन गुरु ग्रंथ साहिब जी मेहर करन शुद्ध स्पष्ट सेवा करन दा बल बख्शन। अथा अगम अगोचर बाणी है सतगुरां दी। शरदा भावना दे नाल अगला उपदेश गुरु के बचन सरवण करिए। अंत न पावत देव सवै मन, इंद्र महाशिव जोग करी। इस पद विच महान विद्वान भट पिछले प्रमाण दे रहे ने, राजे महाराजे ऋषियां मुनिया पैगंबरां दे, क्योंकि बिना प्रमाणिक न सिद्ध है ते। संस्कृत दा करता कहिंदा है, प्रमाण तो बिना किसी चीज की सिद्धि नहीं होंदी। दो चीजा साढ़े हाथ विच होणगियां तां ही असली नकली दा सानू भेद होवेगा, ठीक केड़ी है गलत केड़ी है। वो पिछले युगां दे अवतारां दी गद्दी सेवा सिमरन वो सानू दस के गुरु नानक दी गद्दी दा निर्णा दस रहे ने इस बाणी दे विच। कोई आलोचना निंदिया नहीं, निर्णा करना स्पष्टीकरण करना, कोई वहम ना रहना, असलियत दा पता लग जाना। इंदर राजे दी बहुत वड्डी कथा है, पुराणा दे विच ग्रंथ भरे पए ने, क्योंकि 33 करोड़ देवते दा राजा होना गुरसिख प्यारे स्वर्ग बैकुंठ दी गद्दी उनू प्राप्त है, कि बड़े अमोलक चीजा रतन महाराज ने उनू बख्शिश कीते ने। उच सरवा घोड़ा काम तेन गऊ, जिदे कोल खड़ के कोई काम ना कर लो ओही पूर्ण कर दिए। तेन नाम है गऊ दा, तुसी बाणी विच तेन पढ़िया है ना 12 माह विच, तेन दुध है ते बाहरी किते न आवे काम। तेन कहने गऊ नू, काम कहिए कामनामा इच्छावां पूर्ति करन वाली, तो भी ओदे दरवाजे च खड़ी है। फिर कल्प तर, तरु कहिंदे ने हिंदी विच गुरमुखो दरख्त नू, तरु फल फुल लाए पिछे भजन आया सी। कल्प कहिए साडियां कल्पनावां लोड़ां जो नठिया भजिया फिरदा, आ चीज मिले ओ मिले। वो जेड़ा वृक्ष है ओदे हेठ खड़ के तुसी कोई कल्पना कर लो, वो भी इच्छा पूरी कर दे। उसे नू पाई कल्प तर ते पार जात रुख के बाणी विच। पार जात उनू तां कहने, पारी नाम संस्कृत विच पानी दे, जात नाम पैदा होण दे। वो पानी विचों पैदा होया, समुद्र विचों, जिस करके उस दरखत दा नाम पारी जात है। ये भी ओदे दरवाजे च खड़े, जो चीजा मंगे, बहुत अमीर प्रभता दा मालिक, ओनू भी फिर माण हुंदा ही है। ये चीजा जिथे तीन है भाई, जिथे इको आ जावे उथे माण हो जांदा है। तीन चीजा हन महाराज दी बाणी कहिंदी, जोबन धन प्रभता कै मद में अहनिस रह दीवाना। एक जवानी का नशा है गुरसिख प्यारो, दूजा धन माया दा, तीजा प्रभता इज्जत दा नशा। ये ऐसे नशे ने गुरु महाराज कहिंदे, ये दिन रात ही बेहोश रखते ने बंदे नू, एह निस दिन ते रात दीवाना बनिया फिरदा है, बेहोश होया फिरदा। जो बंदा नशा ही ऐसी है, तरन तेज, वो जो बंदा जो तरन कहिए तेज, वो ऐसा है सर अवसर ना पछाने, चंगे मड़े नू पछाणदे ही नहीं। जो बंदे दिन चंगा की है माड़ा की है, वो ऐसा नशा है। ते धन गुरमुख प्यारे हो, जिथे माया आ जावे एदा भी नशा है, ये भी पागल कर दी है। इनू तां महाराज ने होरे लिखे बाणी विच, माया तारी अत अन्ना बोला, छोटा अन्ना बोला नहीं लिखे, अत के है जी, तो गाह कोई अन्ना बोला होवे ही ना। वो हुंदा है जिथे माया बहुती आ जावे, वो अन्ना बोला हो जांदा है। अन्ना क्यों हो जाता है, दिखता ही नहीं कुछ, अपने भैन भरा भी दिखने तो हट जाने, होर तां की दिखना उन्हों। अपने नूं ये पराए समझण लग जाता है, जिथे 4 पैसे कट्ठे हो जाए गुरसिख प्यारे, ऊं बैठा अंदर सोची जाऊगा, इन्हां नाल हुण बोलना नहीं, नहीं कितें आके पैसे ना मंग लैण, आधार मंगणगे। अपने नूं ये देखण तो हट जाता है, ते अपने दीआं गल्लां बचन सुनन वास्ते
अन्ना बोला नहीं सुनदा। गुरसिख प्यारे फिर असल अन्ना बोला कौन है? जिन्हों परमात्मा अखा नाल जग परमात्मा का रूप नहीं दिखता, ये संसार जिन्हों रब नहीं दिखता, असल अन्ना तो उही है जो सतगुरां दी बाणी गुरु का उपदेश नहीं सुनता। बांगा दे रही है बाणी, आवाजा दे रही है, बुला रही है सानू, उपदेश दे रही है, पर असी बोले हैं माया ने कीते हुए, कन्ना विच शब्द पैंदा ही नहीं। वो गुरमुख प्यारे हो जोबन धन प्रभता, जदों इज्जत हो जावे किसे दी, माण होण लग जावे वड्याई, ये भी पागल कर दी है बंदे नू। तुलसी ने तो कहा ही है ना, ऐसा को जन्म्यो जग माही, माण पाए मद पावत नाही। वो संसार दे लोको कोई ऐसा दसो दुनिया विच जिदी इज्जत होण लग जावे ते होमे ना करे। जदे होमे आ जानी है, जदे हंकार आ जाने, माण पाए ए तीन भाई नशे लिखे ने इंद्र कोल, तिने कठे हो गए। ये तो इको मार दिंदा, जिथे तीन कठे हो जाए फिर उहदा हाल की होना है। इंद्र वर्गा सुंदर स्वर्ग दा बैकुंठ दा राजा, उहदे वर्गा धनी सब तो अमीर, तिना लोकां विचों इंद्र दी पुरी है। गुरसिख प्यारे अमोलक वस्तुआं रब ने देतीआं, ते फिर उहदी इज्जत सत्कार, 33 करोड़ देवता जाके मत्था टेकदा है, सलामां करदा है। ऐसे बंदा बंदे नूं सत श्री अकाल बुला देवे, उही माणनी सहार हुंदा। पंजाब विच तां हो रहे है, जे किते फलौर जलंधर कोई MLA हथ मिला लवे ना साडे नाल, घरवाली नूं जाके कहूगा चाह च मिठा ही नहीं, चाह फिक्की लगन लग जांदी है, क्योंकि वह हथ मिला रहे ना वजीर ने। याद तां उही आ रहा, कोठियां बनाउने आपां असीं बनाई है, मार्बल जा ला लैने आपां, चिप्स चुप्स जी मकड़ाने ते बुला मंगा के, मौ जल मार्बल ते कुर्सी डा के चाह पीदी है, रोटी खाई दी है, फिर मिठा थोड़ा लगता, दिखता तो मार्बल है। फिर कहूगा चाह स्वाद ही नहीं है, स्वाद तो ता लगे जे तेरी निगाह चाह च होवे, निगाह तो तेरी पत्थर विच है, अज खे आखो सत ना पत्थर कितने स्वाद होने। वो पत्थर दिखता है कोठी, ते इंद्र नूं तां तिन्ने चीजा मिल गई, जोबन अत दा, धन अत दा, ते इज्जत अत दी। मैं फिर गुरमुख प्यारे भुल गया, उथे कहने हुण वाहिगुरु का अंत ले लिया सी, बस ए तो रब कोल वध है की, बस सब कुछ देख लिया, रब ऐथी है बस। ते गुरसिख प्यारे सभा लगी हुई, बहुत विद्वान बैठे, एडे एडे विद्वान के विशिष्ट मुनि जी बैठे, विशिष्ट जी समझाउणा चाहिया, बाणी सानू गुरु पीर समझाउंदी है, पर याद रखियो बेनती, चंगी गल भी उन्होंने चंगी लगती है जिन्हों के कर्म चंगे होने, जब कर्म माड़े होने ना फिर चंगी गल भी पुठी लगती है, किसी की सिखिया दत्ती भी पुठी लगती है, वो भी फिर कहने ये गलत बोलता है, इनू यह गल कहनी नहीं सी चाहिदी, क्योंकि तेरे फिट नहीं ना है। वो कर्म माड़े ने, वस्तु अंदर वस समावे, शुभ गुण शुभ चंगी गल भी ता अंदर बसदी है जे साडा भांडा चंगा होवे, नहीं तो गुरमुख प्यारे जिन्ना बाणी दा उपदेश, वेद पुराण शास्त्रां दा उपदेश, जे किते साडा अंदर इहनूं बसाउण जोगा भांडा हुंदा, हुण संसार सुरग हो जांदा। इन्ना ज्ञान, इन्नी शांति, इन्ना प्यार बाणी विच गुरसिख प्यारे, इन्नी सेवा भावना, फिर भी असीं क्यों नहीं होए? क्योंकि असीं समाउण जोगे नहीं, साडा भांडा नहीं। गुरसिख प्यारे हो ऐसी वस्ता भाग जिन्हां दे मंदे पढ़दे हुंदे कीर्तन वाले, वो दित्ती बांग तो ना जागदे, बांगा तो बाणी दे रही है, वाजा तो दे रही है, कुकड़ बांग तो दंदे तड़के नूं पर जागणगे तो कर्मा वाले, काजी बांग तो दंदे है पर जागणगे कर्मा वाले। गुरसिख प्यारे हो ऐसी वस्ता वो कर्मा तो बिना, वशिष्ठ जी समझाउणा चाहुंदे सी इनू दस दिए, इंद्र उंदर पुरियां एक नहीं हैगियां, कोट इंद्र उप इंद्र बनाए, कोट ब्रह्मे जग साजन लाए, तेरे वर्गे उहदे दर ते करोड़ां ही फिरदे ने, करोड़ां ही। सिकंदर जदों मरिया, पुरश नूं जित के जदों मुड़िया सी तां अपने देश नहीं जा सकिया, मर गया सी, सब कुछ जित लिया सी, तुहानूं पता ही है।
ਤੇ ਉਹਦੀ ਮਾਂ ਅਜੇ ਜਿਉਂਦੀ ਸੀ, ਨਾਲੇ ਰਹਿੰਦੀ ਹੁੰਦੀ ਸੀ। ਹੁਣ ਮਾਂ ਨੂੰ ਸਿਕੰਦਰ ਵਰਗੇ ਪੁੱਤ ਦਾ ਵਿਛੋੜਾ ਕਿਤੇ ਛੋਟਾ ਸੀ ਗੁਰਸਿੱਖ ਪਿਆਰੇ? ਤਾਹਾਂ ਮਾਰੇ ਲੋਕਾਂ ਤੋਂ ਪੁੱਛਿਆ, ਅਜੀ ਤੋਂ ਪੁੱਛੇ ਹੋਈ ਕਹਿ ਦੇਵੇ ਮਾਤਾ ਉਹਨੇ ਕਿੱਥੇ ਆਉਣਾ, ਹੁਣ ਤੂੰ ਸਬਰ ਕਰ। ਜਿੱਥੇ ਸਿਕੰਦਰ ਕੁਰਸੀ ਡਾਹ ਕੇ ਬੈਠਦਾ ਹੁੰਦਾ ਸੀ ਵਿਹੜੇ ਵਿੱਚ, ਮਾਂ ਦੀ ਮਮਤਾ, ਸਿਕੰਦਰ ਦੀ ਮਾਂ ਤਾਂ ਹੀ ਰੋਵੇ ਪੁੱਛੇ ਸਿਕੰਦਰ ਵਿਹੜੇ ਨੂੰ, ਉਹ ਤੂੰ ਹੀ ਦੱਸ ਦੇ ਕਿੱਥੇ ਗਿਆ ਮੇਰਾ ਸਿਕੰਦਰ ਦੁਨੀਆਂ ਦਾ ਜੇਤੂ। ਤੇਰੇ ਉੱਤੇ ਇੱਥੇ ਬੈਠਦਾ ਹੁੰਦਾ ਸੀ, ਫਿਰਦਾ ਹੁੰਦਾ ਸੀ ਕੁਰਸੀ ਡਾਹ ਕੇ। ਅੱਗੋਂ ਆਵਾਜ਼ ਆਈ ਸੀ, ਸਬਰ ਕਰ, ਇੱਥੇ ਲੱਖਾਂ ਸਿਕੰਦਰ ਰੁਲਦੇ ਨੇ, ਤੂੰ ਪੁੱਛਦੀ ਕਿਹੜੇ ਕਿਹੜੇ ਨੂੰ? ਤੇਰੇ ਭਾ ਦਾ ਤੇਰੇ ਹੀ ਪੁੱਤ ਸਿਕੰਦਰ ਹੀ ਕੋਈ ਹੈ? ਇਸ ਧਰਤੀ ਵਿੱਚ ਤੇਰੇ ਪੁੱਤ ਵਰਗੇ ਲੱਖਾਂ ਹੀ ਸਿਕੰਦਰ ਮਿਲ ਗਏ ਅੱਜ ਤੱਕ, ਪਤਾ ਨਹੀਂ ਕਿੰਨੇ ਹੋਲੇ, ਕੋਟ ਇੰਦਰ ਕਰੋੜਾਂ ਹੀ ਇੰਦਰ ਬਣਾਏ ਰੱਬ ਨੇ ਕੋਲ ਹੀ ਫਿਰਦੇ ਉਹਦੀ ਦਰ ਤੇ। ਤੇ ਗੁਰਸਿੱਖ ਪਿਆਰੇ ਉੱਪਰ ਨਾ ਸਮਝਿਆ, ਕਹਿੰਦਾ ਬਸ ਇਹ ਤੋਂ ਗਾਹਾਂ ਰੱਬ ਹੈ ਹੀ ਨਹੀਂ ਇੰਦਰਪੁਰੀ ਤੇ, ਗਾਹਾਂ ਕਹਿੰਦਾ ਹੈ ਕੀ। ਸਭਾ ਲੱਗੀ ਹੋਈ ਬਹੁਤ ਵਿਦਵਾਨਾਂ ਦੀ, ਤੇ ਗੁਰਸਿੱਖ ਪਿਆਰਿਓ ਵਸ਼ਿਸ਼ਟ ਜੀ ਕਥਾ ਕਰਨ, ਮੁਨੀ ਐਡੇ ਵੱਡੇ ਵਿਦਵਾਨ, ਭਗਵਾਨ ਰਾਮ ਚੰਦਰ ਮਹਾਰਾਜ ਤ੍ਰੇਤੇ ਯੁੱਗ ਦੇ ਅਵਤਾਰ ਬੈਠੇ, ਦੇਵੀ ਦੇਵਤੇ ਬੈਠੇ, ਤੇ ਐਸਾ ਸਮਝਾਉਣ ਦਾ ਤਰੀਕਾ, ਰਾਮ ਚੰਦਰ ਮਰਜ਼ਾਦਾ ਪੁਰਸ਼ੋਤਮ ਤ੍ਰੇਤੇ ਦੇ ਅਵਤਾਰ, ਕਥਾ ਸੁਣਦੇ ਸੁਣਦੇ ਖਿੜਖਿੜ ਹੱਸ ਪਏ ਜਿਵੇਂ ਬੱਚਾ ਹੱਸਦਾ ਹੁੰਦਾ ਉੱਚੀ ਉੱਚੀ। ਸਾਰੀ ਸਭਾ ਹੈਰਾਨ ਕਿ ਕੋਈ ਮੂਰਖ ਆਦਮੀ ਹੱਸੇ, ਉਹ ਤਾਂ ਗੱਲ ਹੈ, ਤਾਂ ਮਰਜ਼ਾਦਾ ਪੁਰਸ਼ੋਤਮ ਨੇ, ਬਹੁਤ ਮਰਜ਼ਾਦਾ ਨਿਭਾਈ ਹੈ ਰਾਮ ਜੀ ਨੇ, ਇਹ ਕਿਉਂ ਹੱਸੇ ਹੈ? ਹੁਣ ਹੋਰ ਤਾਂ ਕੋਈ ਪੁੱਛ ਨਾ ਸਕੇ, ਵਸ਼ਿਸ਼ਟ ਜੀ ਨੇ ਪੁੱਛਿਆ ਕਿ ਭਗਵਾਨ ਜੀ ਕੀ ਖੇਡ ਕਰ ਰਹੇ ਹੋ, ਇੱਧਰ ਕਥਾ ਹੋ ਰਹੀ ਹੈ ਦੇਵਤਿਆਂ ਦੀ, ਸਵਰਗਪੁਰੀ ਵਿੱਚ ਸਭਾ ਹੈ, ਤੇ ਤੁਸੀਂ ਹੱਸ ਕਿਉਂ ਰਹੇ ਹੋ ਬਹੁਤ ਉੱਚੀ ਉੱਚੀ? ਮਰਜ਼ਾਦਾ ਪੁਰਸ਼ੋਤਮ ਸੀ ਕਹਿੰਦੇ, ਗੁਰੂ ਜੀ ਖਿਮਾ ਬਖਸ਼ੋ, ਗਲਤੀ ਹੋ ਗਈ। ਥੋੜੀ ਦੇਰ ਬਾਅਦ ਫੇਰ ਹੱਸ ਪਏ। ਤਬਸੀਸ ਜੀ ਕਹਿੰਦੇ, ਰਾਮ ਜੀ ਇਹ ਕੋਈ ਕਾਰਨ ਹੈ ਤੁਹਾਡਾ ਹੱਸਣਾ, ਐਵੇਂ ਨਹੀਂ ਹੈ, ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਸੇ ਪਰਥਾਏ, ਉਹ ਅੰਮ੍ਰਿਤ ਭਰੇ ਭਰਪੂਰ ਹੈ ਉਹਨਾਂ ਤਿਲ ਨਾ ਤਮਾਏ, ਉਹਨਾਂ ਦਾ ਬਚਨ ਐਵੇਂ ਨਹੀਂ ਹੁੰਦਾ, ਦੱਸੋ ਕਾਰਨ ਕੀ ਹੈ? ਸਭਾ ਲੱਗੀ ਹੋਈ ਬਹੁਤ ਵਿਦਵਾਨਾਂ ਦੀ, ਤੇ ਗੁਰਸਿੱਖ ਪਿਆਰਿਓ ਵਸ਼ਿਸ਼ਟ ਜੀ ਕਥਾ ਕਰਨ, ਮੁਨੀ ਐਡੇ ਵੱਡੇ ਵਿਦਵਾਨ, ਭਗਵਾਨ ਰਾਮ ਚੰਦਰ ਮਹਾਰਾਜ ਤ੍ਰੇਤੇ ਯੁੱਗ ਦੇ ਅਵਤਾਰ ਬੈਠੇ, ਦੇਵੀ ਦੇਵਤੇ ਬੈਠੇ, ਤੇ ਐਸਾ ਸਮਝਾਉਣ ਦਾ ਤਰੀਕਾ, ਰਾਮ ਚੰਦਰ ਮਰਜ਼ਾਦਾ ਪੁਰਸ਼ੋਤਮ ਤ੍ਰੇਤੇ ਦੇ ਅਵਤਾਰ, ਕਥਾ ਸੁਣਦੇ ਸੁਣਦੇ ਖਿੜਖਿੜ ਹੱਸ ਪਏ ਜਿਵੇਂ ਬੱਚਾ ਹੱਸਦਾ ਹੁੰਦਾ ਉੱਚੀ ਉੱਚੀ। ਸਾਰੀ ਸਭਾ ਹੈਰਾਨ ਕਿ ਕੋਈ ਮੂਰਖ ਆਦਮੀ ਹੱਸੇ, ਉਹ ਤਾਂ ਗੱਲ ਹੈ, ਤਾਂ ਮਰਜ਼ਾਦਾ ਪੁਰਸ਼ੋਤਮ ਨੇ, ਬਹੁਤ ਮਰਜ਼ਾਦਾ ਨਿਭਾਈ ਹੈ ਰਾਮ ਜੀ ਨੇ, ਇਹ ਕਿਉਂ ਹੱਸੇ ਹੈ? ਹੁਣ ਹੋਰ ਤਾਂ ਕੋਈ ਪੁੱਛ ਨਾ ਸਕੇ, ਵਸ਼ਿਸ਼ਟ ਜੀ ਨੇ ਪੁੱਛਿਆ ਕਿ ਭਗਵਾਨ ਜੀ ਕੀ ਖੇਡ ਕਰ ਰਹੇ ਹੋ, ਇੱਧਰ ਕਥਾ ਹੋ ਰਹੀ ਹੈ ਦੇਵਤਿਆਂ ਦੀ, ਸਵਰਗਪੁਰੀ ਵਿੱਚ ਸਭਾ ਹੈ, ਤੇ ਤੁਸੀਂ ਹੱਸ ਕਿਉਂ ਰਹੇ ਹੋ ਬਹੁਤ ਉੱਚੀ ਉੱਚੀ? ਮਰਜ਼ਾਦਾ ਪੁਰਸ਼ੋਤਮ ਸੀ ਕਹਿੰਦੇ, ਗੁਰੂ ਜੀ ਖਿਮਾ ਬਖਸ਼ੋ, ਗਲਤੀ ਹੋ ਗਈ। ਥੋੜੀ ਦੇਰ ਬਾਅਦ ਫੇਰ ਹੱਸ ਪਏ। ਤਬਸੀਸ ਜੀ ਕਹਿੰਦੇ, ਰਾਮ ਜੀ ਇਹ ਕੋਈ ਕਾਰਨ ਹੈ ਤੁਹਾਡਾ ਹੱਸਣਾ, ਐਵੇਂ ਨਹੀਂ ਹੈ, ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਸੇ ਪਰਥਾਏ, ਉਹ ਅੰਮ੍ਰਿਤ ਭਰੇ ਭਰਪੂਰ ਹੈ ਉਹਨਾਂ ਤਿਲ ਨਾ ਤਮਾਏ, ਉਹਨਾਂ ਦਾ ਬਚਨ ਐਵੇਂ ਨਹੀਂ ਹੁੰਦਾ, ਦੱਸੋ ਕਾਰਨ ਕੀ ਹੈ? ਤਾਂ ਰਾਮ ਜੀ ਕਹਿਣ ਲੱਗੇ, ਗੁਰੂ ਜੀ ਕਾਰਨ ਇਹ ਹੈ ਵੀ ਇੱਕ ਸਾਹਮਣੇ ਕੰਧ ਤੇ ਕੀੜਾ ਚੜਿਆ ਜਾਂਦਾ, ਮੈਂ ਉਸ ਕੀੜੇ ਨੂੰ ਦੇਖ ਕੇ ਹੱਸ ਪਿਆ, ਟਾਲਣੀ ਚਾਹੀ। ਮਸੀਸ ਜੀ ਕਹਿੰਦੇ, ਰਾਮ ਕੀੜੇ ਨੂੰ ਦੇਖ ਕੇ ਤਾਂ ਨਿਆਣੇ ਹੱਸਦੇ ਹੁੰਦੇ, ਰਾਮ ਭਗਵਾਨ ਕੀੜੇ ਨੂੰ ਦੇਖ ਕੇ ਹੱਸੇ ਕਥਾ ਦੇ ਵਿੱਚ? ਕੋਈ ਵੱਡੀ ਗੱਲ ਸਭਾ ਵਿੱਚ ਹੋ ਜਾਵੇ ਫੇਰ ਤਾਂ ਹੱਸੇ, ਅਸਲ ਗੱਲ ਦੱਸ ਕੀ ਹੈ? ਰਾਮ ਜੀ ਕਹਿੰਦੇ, ਗੁਰੂ ਜੀ ਅਸਲ ਗੱਲ ਇਹ ਹੈ, ਆਹ ਜਿਹੜਾ ਕੀੜਾ ਮੇਰੇ ਸਾਹਮਣੇ ਕੰਧ ਤੇ ਚੜ੍ਹ ਰਿਹਾ, 2 ਕੁ ਫੁੱਟ ਚੜ੍ਹਦਾ ਫੇਰ ਗਿਰ ਜਾਂਦਾ, ਇਹਦੀਆਂ 4 ਲੱਤਾਂ ਵਿੱਚੋਂ 1 ਲੱਤ ਟੁੱਟੀ ਹੋਈ ਹੈ, ਇਹ ਕੋਸ਼ਿਸ਼ ਕਰਦਾ ਕੰਧ ਪਰ ਚੜ੍ਹਨ ਦੀ ਫੇਰ ਗਿਰ ਜਾਂਦਾ। ਵਸ਼ਿਸ਼ ਜੀ ਕਹਿੰਦੇ, ਫਿਰ ਤੁਹਾਨੂੰ ਹਾਸੀ ਕਿਉਂ ਆਈ? ਰਾਮ ਜੀ ਕਹਿੰਦੇ, ਗੁਰੂ ਜੀ ਗੱਲ ਇਹ ਹੈ
ਇਹ ਜਿਹੜਾ ਅੱਜ ਟੰਗ ਟੁੱਟੀ ਵਾਲਾ ਕੀੜਾ ਕੰਧ ਪਰ ਨਹੀਂ ਨਾ ਚੜ ਸਕਦਾ, ਇਹ 14 ਵਾਰ ਇੰਦਰਪੁਰੀ ਦਾ ਰਾਜਾ ਬਣ ਚੁੱਕਿਆ। 14 ਵਾਰ ਇਹਨੂੰ ਪਰਮਾਤਮਾ ਨੇ ਸੁਰਗ ਦਾ ਰਾਜ ਦਿੱਤਾ। ਅੱਜ ਇਹ ਕੀੜੇ ਦਾ ਕੀੜਾ, ਫਿਰ ਕਿੱਥੇ ਅੰਤ ਪਾਵਾਂਗੇ ਉਹਦਾ, ਕਿੱਥੇ ਇੰਦਰ ਅੰਤ ਪਾ ਲਓ। 14 ਵਾਰ ਇੰਦਰਪੁਰੀ ਦਾ ਰਾਜ। ਵਸੀਸ਼ ਜੀ ਕਹਿੰਦੇ, ਰਾਮ ਜੀ ਤੁਸੀਂ ਸਮਰੱਥ ਹੋ ਥੇਤੇ ਦੇ, ਇਹ ਗੱਲ ਸਭਾ ਨੇ ਐ ਮੰਨਣੀ ਨਹੀਂ ਹੈ। ਤੁਸੀਂ ਕਿਰਪਾ ਕਰਕੇ ਹੁਣ ਜਿੰਨੀ ਸਭਾ ਬੈਠੀ ਹੈ ਉਹਨਾਂ ਨੂੰ ਦਿਵ ਦ੍ਰਿਸ਼ਟੀ ਦਿਓ, ਸ਼ਕਤੀ ਦਿਓ। ਸ਼ਕਤੀ ਹੁੰਦੀ ਹੈ ਗੁਰਸਿੱਖ ਪਿਆਰਿਓ, ਤੁਹਾਡੇ ਕੋਲ ਵੀ ਇੱਕ ਸ਼ਕਤੀ ਹੈ, ਪੌਂਡ ਹੈਗੇ ਜੇਬ 'ਚ ਕਿਸੇ ਨੂੰ ਦੇ ਸਕਦੇ ਹੋ, ਉਹ ਵਰਤ ਲਓ ਤੁਹਾਡੀ ਸ਼ਕਤੀ। ਜ਼ਮੀਨ ਹੈਗੀ ਤੁਹਾਡੇ ਕੋਲ 2 ਵੀਘੇ, ਕਿਸੇ ਨੂੰ ਦੇ ਦਿਓ ਤੁਹਾਡੀ ਜ਼ਮੀਨ, ਉਹ ਵਰਤ ਕੇ ਸ਼ਕਤੀ ਲੈ ਲੂਗਾ। ਵਿਦਿਆ ਤੁਹਾਡੇ ਕੋਲ, ਤੁਸੀਂ ਜਿਹੋ ਜਿਹੀ ਸ਼ਕਤੀ ਕਿਸੇ ਕੋਲ ਹੋਵੇ ਉਹ ਕਿਸੇ ਨੂੰ ਦੇ ਸਕਦੇ। ਤੇ ਭਗਵਾਨ ਕੋਲ ਸਾਰੀਆਂ ਸ਼ਕਤੀਆਂ, ਉਹ ਸਮਰੱਥ ਹੈ ਭਾਈ। ਉਹਦੇ ਵਿੱਚ ਵੱਡੀ ਸ਼ਕਤੀ ਇਹ ਹੈ ਕਿ ਜੜ ਤੇ ਚੇਤਨ, ਚੇਤਨ ਤੋਂ ਜੜ ਬਣਾ ਦੇਵੇ। ਆਪਾਂ ਨੂੰ ਬਣਾਇਆ ਹੋਇਆ ਇਹ 5 ਤੱਤ, ਜਿਨ੍ਹਾਂ ਦਾ ਸਾਡਾ ਸਰੀਰ ਬਣਿਆ ਤਾਂ ਜੜ ਹੈ, ਮਿੱਟੀ, ਅੱਗ, ਪੌਣ, ਪਾਣੀ, ਆਕਾਸ਼। ਪਰ ਵਾਹਿਗੁਰੂ ਵਿੱਚ ਸ਼ਕਤੀ ਹੈ, ਆਪਣੀ ਚੇਤਨ ਸ਼ਕਤੀ ਬਣਾ ਬਖਸ਼ ਕੇ ਮਿੱਟੀ ਉਹ ਤੁਰੀ ਫਿਰਦੀ ਹੈ। ਆਹ ਮਿੱਟੀ ਉਹ ਹੈ ਸਰੀਰ ਛੇਪੜ ਦਾ ਜਿਹੜਾ ਨੱਠਿਆ ਭੱਜਿਆ ਫਿਰਦਾ, ਇਹ ਸਭ ਤੋਂ ਵੱਡੀ ਸ਼ਕਤੀ ਹੈ। ਗੁਰੂ ਗੋਬਿੰਦ ਸਿੰਘ ਨੇ ਇਸੇ ਸ਼ਕਤੀ ਨੂੰ ਲਿਖਿਆ, ਕਤ ਹੂੰ ਸੁਚੇਤ ਹੋਏ ਕਹਿ ਚੇਤਨਾ ਕੋ ਚਾਰ ਕੀਓ, ਕਤ ਹੂੰ ਅਚੇਤ ਹੋਏ ਕਹਿ ਸੋਭਤ ਅਚੇਤ ਹੋ। ਇਹ ਵਾਹਿਗੁਰੂ ਦੀ ਸ਼ਕਤੀ ਹੈ। ਰਾਮ ਜੀ ਨੂੰ ਵਸੀਸ਼ ਜੀ ਕਹਿੰਦੇ, ਸ਼ਕਤੀ ਦਿਓ, ਇਹ ਲੋਕ ਵੀ ਦੇਖ ਸਕਣ, ਨਹੀਂ ਇਹਨਾਂ ਨੇ ਮੰਨਣਾ ਨਹੀਂ ਹੈ। ਤੇ ਗੁਰਮੁਖ ਪਿਆਰੇ, ਉਹ ਇੰਦਰ ਜਿਹੜਾ ਮਾਣ ਕਰਦਾ ਸੀ ਮੇਰੇ ਵਰਗਾ ਹੈ ਹੀ ਨਹੀਂ, ਬਸ ਦੇਖ ਲਿਆ ਰੱਬ, ਇਹ ਤੋਂ ਬਾਅਦ ਰੱਬ ਹੁੰਦਾ ਕੀ ਹੈ ਇੰਦਰਪੁਰੀ ਤੋਂ। ਅੰਤ ਨ ਪਾਵਤ ਦੇਵ ਸਭੈ ਮੁਨ ਇੰਦਰ ਮਹਾ ਸ਼ਿਵ ਜੋਗ ਕਰੀ। ਇਹਨੂੰ ਦ੍ਰਿਸ਼ਟੀ ਦਿਓ, ਭਗਵਾਨ ਰਾਮ ਜੀ ਨੇ ਕਿਰਪਾ ਕੀਤੀ, ਜਿੰਨੀ ਸਭਾ ਬੈਠੀ ਸੀ ਉਹਨਾਂ ਨੂੰ ਦਿਵ ਦ੍ਰਿਸ਼ਟੀ ਦਿੱਤੀ। ਜਦ ਦਿਵ ਦ੍ਰਿਸ਼ਟੀ ਅੰਦਰ ਪੈਦਾ ਹੋਈ, ਉਹ ਪਲਕਾਂ ਦੇ ਥੋੜੇ ਸਮੇਂ ਵਿੱਚ ਹੀ 14 ਵਾਰ ਉਸ ਕੀੜੇ ਨੇ ਜਨਮ ਲੈ ਕੇ ਇੰਦਰ ਦਾ ਰਾਜ ਕੀਤਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਮੁਲਤਾਨ ਵਿੱਚ ਕਾਜੀ ਦੇ ਮੁੰਡੇ ਨੂੰ ਇੱਕ ਪਲਕ ਵਿੱਚ ਲੱਖਾਂ ਪਤਾਲ ਆਕਾਸ਼ ਦਿਖਾਏ ਸੀ, ਲੱਖ ਪਤਾਲ ਆਕਾਸ਼ ਲੱਖ ਅੱਖ ਫਰਕ ਵਿੱਚ ਸਭ ਦਿਖਲਾਈ, ਭਾਈ ਗੁਰਦਾਸ ਜੀ ਦੀ ਬਾਣੀ। ਉਹ ਸਾਰੀ ਸਭਾ ਨੂੰ ਦਿਖਾਤਾ ਕਿ ਇੱਕ ਇੰਦਰ, ਉਸ ਵਾਹਿਗੁਰੂ ਦਾ ਅੰਤ। ਇੱਥੇ ਤਾਂ ਕਰੋੜਾਂ ਹੀ ਇੰਦਰ, ਇਹ ਕੀੜਾ ਥਾਪ ਦੇ ਪਾਤਸ਼ਾਹੀ, ਇਹਨੂੰ ਇੰਦਰਪੁਰੀ ਦਾ ਰਾਜ ਤਾਂ ਦਿੱਤਾ ਵਾਹਿਗੁਰੂ ਨੇ ਸਵਰਗ ਦਾ, ਪਰ ਕਰਮ ਚੰਗਾ ਨਹੀਂ ਕੀਤਾ, ਸ਼ੁਭ ਕਰਮ ਨਹੀਂ ਕੀਤੇ, ਭੁੱਲ ਗਿਆ ਉੱਥੇ ਬੈਠ ਕੇ ਰੱਬ ਨੂੰ, ਤੇ ਫਿਰ ਮੁੜ ਕੇ ਕੀੜੇ ਦਾ ਕੀੜਾ ਫਿਰ ਜੂਨੀਆਂ ਵਿੱਚ ਪੈ ਗਿਆ। ਸਾਨੂੰ ਇਹ ਨਹੀਂ ਭਾਈ ਕਿ ਦਾਤ ਪਿਆਰੀ ਵਿਸਰਿਆ ਦਾ ਤਾਰਾ, ਸਾਨੂੰ ਵੀ 4 ਕੁ ਗੱਲਾਂ ਆ ਜਾਣ, ਆਪਾਂ ਵੀ ਭੁੱਲ ਜਾਂਦੇ ਹਾਂ। ਬਾਣੀ ਵਿੱਚ ਲਿਖਿਆ ਹੈ, ਤੁਸੀਂ ਪੜ੍ਹ ਲਿਆ ਕਰੋ ਆਪਣੇ ਖਾਤਰ। ਕੂਪ ਪਰਿਓ ਜੈਸੇ ਦਾਦਰਾ ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ ਕਿਸੇ ਆਰਾ ਪਾਰ ਨਾ ਸੂਝ। ਪੰਜਾਬ ਚੋਂ ਆਏ ਹੋ ਤੁਸੀਂ, ਹਾੜ ਵਿੱਚ ਪੈਂਦਾ ਹੁੰਦਾ ਸੀ ਮੀਂਹ ਪਹਿਲਾਂ 10 ਕੁ ਹਾੜ ਨੂੰ, ਗਰਮੀ ਤੋਂ ਬਾਅਦ ਬੜਾ ਤਕੜਾ ਮੀਂਹ ਪੈਂਦਾ ਹੁੰਦਾ ਸੀ, ਫਿਰ ਡੱਡੂ ਨਿਕਲਦੇ ਹੁੰਦੇ ਤੇ ਯਾਦ ਹੋਣੇ ਤੁਹਾਡੇ, ਬੜੇ ਡੱਡੂ ਖੂਹ ਹੁੰਦੇ ਸੀ ਉਦੋਂ। ਫਿਰ ਛਾਲਾਂ ਮਾਰਦੇ ਪਾਣੀ ਮਿਲ ਗਿਆ, ਸਾਰੀ ਸਾਰੀ ਰਾਤ ਗਾਈ ਜਾਂਦੇ ਤੇ ਤੁਹਾਨੂੰ ਪਤਾ ਕਿਤੇ ਸੌਣ ਦਿੰਦੇ ਸੀ ਡੱਡੂ, ਚੱਲਣ ਦੇ ਰਾਗ ਪਰ ਰਾਗ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਇੱਕ ਡੱਡੂ ਛਾਲਾਂ ਮਾਰਦਾ ਮਾਰਦਾ ਖੂਹ 'ਚ ਗਿਰ ਗਿਆ, ਛਾਲਾਂ ਮਾਰਦੇ ਨੂੰ ਤ੍ਰਿਬੂਸ਼ੀ ਮਾਰੀ ਖੂਹ ਦੇ ਵਿੱਚ, ਖੂਹ ਵਿੱਚ ਅੱਗੇ ਵੀ 5-7 ਉਹਦਾ ਭਾਈਚਾਰਾ ਥਾ, ਇਹ ਹੁੰਦੇ ਹੀ ਹੈ ਡੱਡੂ। ਤੇ ਗੁਰਸਿੱਖ ਪਿਆਰੇ, ਉਹ ਗਿਰਿਆ ਸੀ ਨਵਾਂ, ਉਹ ਉੱਥੇ ਵੀ ਛਾਲਾਂ ਮਾਰੇ, ਇੱਕ ਛਾਲ ਮਾਰੀ, ਨਾਸਾਂ ਵੱਜੀਆਂ, ਮਾਉਣ ਦੇ ਨਾਲ 8 ਫੁੱਟ ਚੌੜਾ ਹੁੰਦਾ ਖੂਹ, ਦੂਹੀ ਮਾਰੀ ਫਿਰ ਮੱਥਾ ਵੱਜਿਆ, ਤੀਏ ਪਾਸੇ ਨੂੰ ਛਾਲ ਮਾਰੀ ਫਿਰ ਕੰਧ ਨਾ ਵੱਜਿਆ, ਚੌਥੇ ਪਾਸੇ ਨੂੰ ਮਾਰੀ ਫਿਰ ਕੰਧ ਨਾ ਵੱਜਿਆ, 5 ਕੁ ਛਾਲਾਂ ਮਾਰੀਆਂ, ਜਿੱਧਰ ਨੂੰ ਛਾਲ ਮਾਰੇ ਉੱਧਰੇ ਮੱਥਾ ਵੱਜੇ ਕੰਧ ਨਾਲ, ਕਿਉਂਕਿ ਗੋਲ ਹੁੰਦਾ ਖੂਹ। ਜਾਂ 5 ਕੁ ਛਾਲਾਂ ਮਾਰ ਲਈਆਂ ਨਾ, ਆਪਣੇ ਨਾਲ ਦੇ ਪਹਿਲੇ ਡੱਡੂਆਂ ਨੂੰ ਕਹਿੰਦੇ ਨਾ ਜਿਹੜੇ ਵਿੱਚ ਬੈਠੇ ਤੇ, ਉਹ ਕਹਿੰਦੇ ਮੂਰਖੋ
ਕਹਿੰਦਾ ਮੂਰਖਾ ਤੁਸੀਂ ਬੈਠੇ ਹੀ ਰਹਿ ਗਏ, ਮੈਂ ਦੁਨੀਆਂ ਦੇ ਕੇ ਆਇਆ, ਅੱਜ ਕੇ ਅਖੋ ਸਤਨਾਮ, ਤੁਸੀਂ ਮੂਰਖੋ ਬੈਠੇ ਹੀ ਰਹਿ ਗਏ, ਮੈਂ ਸੰਸਾਰ ਦੇਖ ਲਿਆ। ਟੋਬੇ ਉਹ ਡੱਡੂ ਦੇ ਭਾ ਦਾ ਖੂਹ ਹੀ ਸੰਸਾਰ ਹੈ। ਉਹਨੇ ਆਖਿਆ ਵਰਲਡ ਦੀ ਬਾਉਂਡਰੀ ਹੈ ਬਸ, ਇਹ ਤੋਂ ਗਾਹ ਜੱਗ ਹੈ ਨਹੀਂ। ਦੇਖੋ ਇੱਥੇ ਸਮਝ ਬੈਠੇ ਅਸੀਂ ਵਾਹਿਗੁਰੂ ਨੂੰ ਖੂਹ ਦੇ ਵਿੱਚ, ਕੂਪ ਦੇ ਵਿੱਚ। ਉਹ ਕੌਣ ਹੈ ਭਾਈ? ਡੱਡੂ ਡੁੱਡੂ ਨਹੀਂ, ਆਪਾਂ ਹੀ ਹੈ, ਮੈਂ ਵੀ ਵਿੱਚ ਹਾਂ ਤੁਹਾਡੇ। ਇਹ ਸੰਸਾਰ ਰੂਪੀ ਖੂਹ ਵਿੱਚ ਸਾਡਾ ਜੀਵ ਰੂਪੀ ਡੱਡੂ ਗਿਰਿਆ ਵੈ, ਇਹ ਖੂਹ ਵਿੱਚ ਗਿਰੇ ਵੇ ਆਪਾਂ। ਸੰਸਾਰ ਰੂਪੀ ਖੂਹ ਹੈ ਸਾਡਾ ਜੀਵ, ਆਪਾਂ ਡੱਡੂ ਹੈ। ਬਾ ਆਪਾਂ ਵੀ ਪੰਜ ਕੁ ਛਾਲਾਂ ਮਾਰਦੇ ਹਾਂ, 10 ਕੁ ਜਮਾਤਾਂ ਪੜ੍ਹ ਗਏ, ਵਿਆਹ ਚੰਗਾ ਹੋ ਗਿਆ, ਸਕੂਟਰ ਮਰੂਤੀ ਕਾਰ ਮਿਲ ਗਈ, ਜੌਬ ਮਿਲ ਗਈ 3, ਬੈਂਕ ਵਿੱਚ ਕਾਪੀ ਬਣ ਗਈ FDs 5, ਫਿਰ ਆਲੇ ਦੁਆਲੇ ਦੇ 4 ਘਰ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਗਏ। ਬਸ ਇਹ ਛਾਲਾਂ ਬੱਜ ਗਈਆਂ, ਕਹਿੰਦੇ ਹੁਣ ਜੱਗ ਚ ਗਾਹਾਂ ਹੈ ਹੀ ਕੱਖ ਨੀ, ਅੱਜ ਕੇ ਆਖੋ ਸਤਨਾਮ। ਇਹ 5 ਛਾਲਾਂ ਨੇ ਆਪਣੀਆਂ ਬਸ, ਉਹੀ ਇੰਦਰ ਦੀ ਗੱਲ ਹੈ, ਮੈਂ ਜੋਬਨ ਮੈਂ ਧਨਵੰਤ, ਪਰ ਪਤਾ ਹੀ ਨੀ ਇੱਥੇ ਉਹਦਾ ਅੰਤ ਵੀ ਪਤਾ ਨੀ। ਕਿੰਨੀਆਂ ਇੰਦਰ ਪੁਰੀਆਂ ਉਹਦੇ ਦਰ ਤੇ ਉਹਦੀ ਧੂੜ ਵਿੱਚ ਪਈਆਂ ਨੇ, ਕਿਤੇ ਰਾਮ ਰਵਾਲ ਪਤਾ ਹੀ ਨੀ। ਜਿੰਨੇ ਧੂੜ ਦੇ ਕਿਣਕੇ ਇੰਨੇ ਤਾਂ ਇੱਥੇ ਰਾਮ ਆਲੇ। ਇੱਕ ਸ਼ਿਵ ਭੈ ਇੱਕ ਗਏ ਇੱਕ ਫੇਰ ਭੈ, ਰਾਮ ਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਇਹ ਹੁਣ ਤੁਲਨਾ ਕਰ ਰਹੇ ਆਪਣੇ ਮਨ ਵਿੱਚ, ਤੁਲਨਾ ਕਰ ਰਹੇ ਹੋ ਜਿੰਨੇ ਅਵਤਾਰ ਪਿੱਛੇ ਹੋਲੇ ਯੁੱਗਾਂ ਵਿੱਚ, ਇੰਦਰ ਬ੍ਰਹਮਾ ਵਿਸ਼ਨੂੰ ਮਹੇਸ਼, ਇਹਨਾਂ ਦੀ ਕਥਾ ਆਊਗੀ, ਉਹ ਤਾਂ ਕਿੰਨੇ ਹੀ ਹੈ। ਪਿਆਰ ਨਾਲ ਸੁਣਿਓ ਇੱਕ ਵਚਨ, ਤੁਹਾਨੂੰ ਕਿਸੇ ਗ੍ਰੰਥ ਵਿੱਚੋਂ ਇਹ ਨਹੀਂ ਮਿਲੂਗਾ ਵੀ ਨਾਨਕ ਵੀ ਕਿੰਨੇ ਹੀ ਹੈ। ਇਹ ਗੱਲ ਨਹੀਂ, ਜਿਹੜਾ ਨਿਰਣਾ ਲੈਣਾ ਇਸ ਸਵਈਏ ਤੋਂ, ਐਵੇਂ ਨਹੀਂ ਭੱਟਾ ਨੇ ਲਿਖਿਆ, ਤੁਹਾਨੂੰ ਇਹ ਨਹੀਂ ਮਿਲੂਗਾ ਕਿ ਗੁਰੂ ਗੋਬਿੰਦ ਸਿੰਘ ਕਿੰਨੇ ਹੀ ਹੈ, ਨਹੀਂ ਨਹੀਂ। ਬਾਕੀ ਸਭ ਮਨਾ ਬਸ, ਇੱਕ ਸ਼ਿਵ ਜੀ ਚਲਿਆ ਜਾਂਦਾ, ਦੂਆ ਆ ਜਾਂਦਾ, ਦੂਆ ਜਾਂਦਾ ਤੀਆ, ਇੱਕ ਸ਼ਿਵ ਭੈ ਇੱਕ ਗਏ ਇੱਕ ਫਿਰ, ਰਾਮ ਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ, ਗਿਣਤੀ ਉਹ ਨਹੀਂ ਗੁਰਸਿੱਖ ਪਿਆਰ। ਮੋਨ ਦੀ ਮੁਦਾਰ ਕੇਤੇ ਅਸ ਨਾ ਅਵਤਾਰ ਕੇਤੇ, ਅਸ ਨੀ ਕੁਮਾਰ ਕੇਤੇ, ਕਿਤੇ ਇੱਕੋ ਇਹਨੇ ਇੱਥੇ ਗੁਰਸਿੱਖ ਪਿਆਰ। ਪਰ ਇੱਕ ਸਤਿਗੁਰ ਨਾਨਕ ਦੀ ਗੱਦੀ ਹੈ ਜਿਹਦੀ ਮਹਿਮਾ ਹੋ ਰਹੀ ਹੈ, ਇਹ ਇੱਕ ਗੁਰਸਿੱਖ ਪਿਆਰਿਓ, ਇਹ ਵੀ ਸਮਝ ਲਓ। ਇਹ ਇੱਕੋ ਕਿਉਂ ਹੈ? ਇਹ ਗੱਦੀ ਜੁੜੀ ਹੋਈ ਉਹ ਇੱਕ ਨਾਲ ਹੈ, ਅੱਜ ਕੇ ਆਖੋ ਸਤਨਾਮ। ਇਹਨੇ ਗੁਰਬਾਣੀ ਇੱਕ ਤੋਂ ਹੀ ਉਚਾਰੀ ਹੈ, ਉਪਦੇਸ਼ ਹੀ ਇੱਕ ਦਾ ਹੀ ਦਿੱਤਾ, ਇੱਕ ਦਾ ਹੀ ਰੂਪ। ਤੇ ਉਹ ਇੰਦਰ ਵਿਚਾਰਾ ਗੁਰਮੁਖ ਪਿਆਰਿਓ ਕਹਿੰਦਾ ਪਾ ਲਿਆ ਅੰਤ, ਇੰਨਾ ਸਮਝਾਉਣਾ ਕੀਤਾ, ਸਮਝਾਉਣ ਦੀ ਕੁਦਰਤ ਆਪਾਂ ਨੂੰ ਵੀ ਬਹੁਤ ਹੈ। ਬਾਰ ਬਾਰ ਬਾਣੀ ਕਹਿ ਰਹੀ ਹੈ, ਗੁਰਮੁਖਾ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬਿਰਖ ਜੋਇਓ, ਇਹ ਪਹਿਲਾ ਜਨਮ ਨੀ ਤੇਰਾ, ਐਸੇ ਘਰ ਹਮ ਬਹੁਤ ਵਸਾਹੇ। ਐਥੀ ਅੰਤ ਪਾਉਣਾ ਚਾਹੁੰਦੇ ਅਸੀਂ। ਉਹ ਇੰਦਰ ਬਾਲਾ ਦੀ ਬਾਣੀ ਹੁਣ ਬਚਨ ਕਰਦੀ ਹੈ, ਇੰਦਰ ਨੂੰ ਮਾਣ ਸੀ, ਬਸ ਇੰਦਰਪੁਰੀ ਤੋਂ ਗਾਹਾਂ ਕੋਈ ਚੀਜ਼ ਨਹੀਂ ਹੈ, ਨਾ ਕੋਈ ਰੱਬ ਹੈ ਨਾ ਕੋਈ ਜੱਗ ਹੈ, ਮੈਨੂੰ ਜੋ ਕੋ ਰੱਬ ਨੇ ਦੇ ਦਿੱਤਾ ਬਸ। ਜਦ ਸਾਹਮਣੇ ਦਿਖਾਇਆ ਦਿਵ ਦ੍ਰਿਸ਼ਟੀ ਨਾਲ ਕਿ ਇੱਕ ਕੀੜੇ ਤੋਂ ਇੰਦਰ, ਇੰਦਰ ਤੋਂ ਕੀੜਾ, ਫਿਰ ਕੀੜੇ ਤੇ ਹੀ ਕੀੜਾ, ਭੁੱਲ ਗਿਆ ਕਿ ਬਸ ਇਹ ਤਾਂ ਕਿਣਕੇ ਹਨ ਸਾਡੀਆਂ ਦਾਤਾਂ ਜਿਹੜੀਆਂ ਪੁਰੀਆਂ ਨੇ, ਉਹਦੇ ਆਕਾਰ ਨੂੰ ਤਾਂ ਕੋਈ ਜਾਣੇ ਨਹੀਂ ਸਕਿਆ। ਜਦ ਇਹ ਗਿਆਨ ਦਿੱਤਾ ਸੀ ਗੁਰਮੁਖ ਪਿਆਰਿਓ, ਫਿਰ ਸਭਾ ਲਾਈ ਇੰਦਰ ਨੇ, ਐਸਾ ਸਾਰੀ ਦੁਨੀਆਂ ਵਿੱਚੋਂ ਅਮੀਰ ਧਨ ਦੌਲਤ ਕੋਲ, ਫਿਰ ਸਭਾ ਲਾਈ। ਜਦੋਂ ਸਭਾ ਲਾਉਂਦੀ ਹੈ, ਅਸੈਂਬਲੀ ਹੋਵੇ, ਪਾਰਲੀਮੈਂਟ ਹੋਵੇ, ਜਾਂ ਗੁਰਦੁਆਰੇ ਦੀ ਕਮੇਟੀ ਜਦੋਂ ਇਕੱਠੀ ਹੋ ਕੇ ਬੈਠਦੇ, ਬੁਲਾਉਂਦੇ ਹੈ ਕਿ ਮੀਟਿੰਗ ਕਰਨੀ ਹੈ, ਕੋਈ ਮਸਲਾ ਹੁੰਦਾ, ਤੇ ਇੰਦਰ ਦੇ ਦੇਵਤਿਆਂ ਨੇ, ਰਾਜਿਆਂ ਨੇ, ਛੋਟਿਆਂ ਨੇ, ਉਪਇੰਦਰ ਕਹਿੰਦੇ ਛੋਟੇ ਨੂੰ, ਉਹਨਾਂ ਨੇ ਪੁੱਛਿਆ ਕਿ ਮਹਾਰਾਜ ਜੀ ਅੱਜ ਤੁਸੀਂ ਸਭਾ ਬੁਲਾਈ ਹੈ, ਅੱਜ ਕਾਰਨ ਕੀ ਹੈ? ਕਾਰਨ ਹੁੰਦਾ ਜਦੋਂ ਇਜਲਾਸ ਹੁੰਦਾ ਨਾ, ਕੋਈ ਮਤੇ ਪਾਸ ਹੁੰਦੇ ਨੇ, ਇਸ ਸਭਾ ਦਾ ਇਜਲਾਸ ਦਾ ਮਤਾ ਕੀ ਹੈ? ਹੱਥ ਬੰਨ ਕੇ ਇੰਦਰ ਖੜਾ ਹੋ ਗਿਆ, ਕਹਿਣ ਲੱਗਾ ਬਈ ਕੋਈ ਮਤਾ ਨਹੀਂ, ਇੱਕ ਬੇਨਤੀ ਹੈ ਮੇਰੀ, ਪ੍ਰਵਾਨ ਕਰ ਲਓ।
मैं 100 साल इंद्रपुरी दा राज छड़ के बाहर जाने तुसी प्रबंध सांभ्यो। छोटे इंद्र नूं कहिंदा जिवें जाण लग्या तहसीलदार छोटे नूं चार्ज दे जांदे, तुसी सांभो मैं जाने। ते सारी सभा हैरान है कि जाना किथे है। देखो इंद्र दी किथे बिरती सी कि मेरे नाल गां कोई है ही नहीं, पा लिया अंत वाहिगुरु दा। जद पता लगे इंद्रपुरी तक किणका भी नहीं उहदे सामने, अजे तक करोड़ा उहदी धूड़ी विच पुड़ियां रुलदियां फिरदियां। फिर हथ बन के कहना मैनू 100 साल की छुट्टी, ते जाना किथे है। कहना यह भी नहीं दसना 100 साल बाद आऊंगा, तुसी राज करो सुरग दा। कहंदे है नहीं जान दंदे, तू बादशाह है मालिक है, दसे बिना किथे जावेंगा। कहना जाना भी कल्ले ने, किसी सेवादार ने नहीं जाना। हुण एडा बड़ा बादशाह कदे कल्ला तुरदा देखे? ऐसे तो साढ़े संत नहीं कल्ले तुरदे, संत एक बदूखा एक ही होनी है। आज खे अको सतनाम देखो पंजाब भी जाके दो गड्डियां मूहरे जीपां दियां भरियां भी है, उपर नूं चक्कियां भी है बदूखा भी, उपर ते कोई बंब डिगण लगे, दो पिछे टू टू कर दियां नठियां फिरदियां। शाहदगिरी दी पट्टी मेज करती इन्हां हुण दे उठिया होए ने गुरमुख प्यारे, ये पता कौन उन्हें इन्हां नूं मेरे वर्गियां नूं बाणी विच कहे, जैसे भादो खूंब राज तू दिसते खरी उतावली। ये थोड़े घर दे प्रमाण है, अपने खूहां नूं याद करो। भादों दे विच खुंब जंबदी हुंदी सी अपने खूहां ते खुंब, शाम नूं उस खेत विच आओ उत्थे कुछ नहीं सी हुंदी, सवेरियों जाओ एडी खड़ी हुंदी सी रात रात। बस दुपहरे दी रोटी खान लगो है नी, अज के अखो सतनाम ओ हाला प्रमाण दसा, जैसे भादों खूंबरा, जिवें भादों दी खुंब हुंदी है घंटिया च जमदी है घंटिया च जवान घंटे च खत्म। ये मेरे वर्गे खुंबा मांग उठते हैं, बस खुंबा मांग बह जाने क्योंकि खड़न की शक्ति नहीं होंगी, अपनी कमाई तो कोई होंगी नहीं, बड़ी लला लला होंगी है। दरबार विच भी जदों जाणगे पांच सत मूहरे पांच चार पिछे के पता लग जावे संगत नूं फलाना आया। देखो किन्नी मैं साडे विच बड़ी है गुरमुख प्यारियो, ते कुछ पहले ही चमचे बैठे होने विच ओ कीर्तन नहीं देखदे, कथा नहीं देखदे, आए दे नाल ही जकारे, क्योंकि कारगिल दी जंग जित के आया है ना। अज के अखो सतना वेखो डेरे ते उठ के तू आए है, किसे दा सुखा पीता वै, किसे दा छतर धारा चकिया वै, ते जकारे छड़न वाले नूं संग नहीं आउंदी वी महाराज दी हजूरी विच कथा कीर्तन हो रहा है, किन्ना बिघन पाउंदे हो तुसीं जकारे छड के विच। पर साडी गौमे के संगत नूं पता लग जावे फलाना आया भी बड़ा बड़ा संत है, बड़े बॉडी गार्ड ने इहदे, बहुत इहदे श्रद्धालु ने, किथे मैं विच फस गए गुरसिख प्यारियो। मान ने मार लिया हरनाक्ष, मान ने दुर्योधन की पात खोई, साडे सामने ने गल्लां फिर नहीं असी समझे। ते पिछली तुक विच कह दिता जिन मान किया सो बचिया ना कोई, इत्थे तां जिने होमे कीता कोई दिखदा तुहानूं? बाणी ने कहता ये तो बूर है पानी दा लब बनाहे मानसा ज्यों पानी बूर, अपनी इज्जत दा अपनी धन दौलत माण दा जो लोभ करेगा मैनू चंगा कहण मैनू वड्डा कहण, वो बस पानी दे बूर वाली वो गल हुंदी है। पानी दा बूर कदे जमया देखिया? पछमा चल गई बेचारा पूर्व क नहीं खड़ा हुंदा, पूरा चल पिया पछम क नहीं खड़ा हुंदा, बस इको बुला लै जांदा कंडे नाल ला दिंदा है। बस जेड़े हंकार मते होने इको बुला ढाके ढेरी कर दिंदा। बाणी पढ़िया सुनिया करो विचारिया करो। महाराज कहिंदे उच्चा चढ़ै सो पवै पयाल, धरन पड़ै तिस लगै न पल। जेड़ा उच्चा है ओही गिर के नीवा आउ ना, जेड़ा पहले ही धरती ते पे उन्हें गिरना किथे? देखो कैसे प्रमाण है, धरन पड़े जेड़ा पहले ही नीवा है वो गिरूगा कितों? गिरदा हमेशा उच्चा ही हेठ नूं आउंदा हुंदा गिर के। खबल बेचारा धरती ते ही पे है, गां गिरूगा किथे? अज के अखो सतनाम वो तो पे इन्ना नीवा हो जाए कि गिरे ही ना। ये प्रमाण है, ऊंचा चढ़ेगा तो एक दिन गिरना ही है।
जिन्ना उचे तो कोई गिरे उन्निया ही हड्डियां ज्यादा टूट दियां। तू नहीं चकना चूर होंदा ते जिन्हें उचे कहोगे जिदन गिरना पे रहना भी कख नहीं कोल। बस महाराज कहंदे नीमा नीचा नीमा निम्रता। वो एडा वड्डा इंद्र जी का प्रमाण दत्ता सतगुरु ने जिहड़ा भुल गया मैनूं हुण रब दी की लोड़ है। रब कोई होर होंदा मैं ही है। इंद्रपुरी नालों रब का दरबार की होंदा 33 करोड़ देवता आके मैनूं मत्थे टेकदे ते रब दे तां सारे तिन्ने देवते मेरा 33 करोड़ है। एडा मान इंद्र ने भी अंत पाउणा चाहिया कि बस खत्म है कम। माफे हथ बनी खड़ा गुरसिख प्यारियो कहिंदा जाणा है पर किसे नू नाल नहीं लिजाणा। सेवादार कहिंदे तू इंद्रपुरी दा राजा तैनू कल्ले नू किवें भेज दीए। कहिंदा कल्ले ने जाणा। जाणा किथे है सुण रहे हुण। इंद्र कहिंदा मैं 100 साल उत्थे रहिणा है जिथे संगत जुड़दी होवे नाम जपदे होण। उस संगत दा जिथे लंगर पकदा हो न सुनियो इंद्र जी दा नाम आया है। उस लंगर दियां 100 साल में लकड़ियां ढोणियां। अज के आखो सतना ये बाणी विच ऐवें नहीं। वो संगत किथे है नाम किथे है जिन्ने भटकेंदे। वो गुरु अर्जन जी तेरा दरबार है। वो गुरु नानक दा दर है। जब तक बराबर दी चीज मसाल नहीं दोगे थानू परख नहीं आनी है गद्दी की है ये गुरु कर है की। वो फिर 100 साल इंद्रपुरी नू छड़ के गुरु दे दर ते आउंदा है। गुरु अर्जन ऐसे गद्दी ते बैठे हो तुसी जेड़ा मान करदा सी मैं तो वड्डा ही कोई नहीं दुनिया विच। देख लिया मैं रब दा अंत पा लिया जब बजियां ठोकर फिर 100 साल आके लंगर दियां लकड़ां ढोंदा है। इंद्रपुरी दा बादशाह लंगर विचों जंगल विचों लकड़ां लियाउणियां मिलन आए प्यारे आउणे सी। 100 साल हो गया मुड़िया नहीं। जद वेखिया पैरां विच ब्याईयां खून चले कपड़े पाटे होए बुरा हाल लकड़हाड़ा बनिया वया मिट्टी नाल सारी देह भरी होई रोपे देख के देवते कहंदे महाराज आ हाल तेरा। किथे मोती पैर विच बिछदे सी किथे सूआ पैर विच किथे हीरे जवाहरातां दे हार तुहाडे इंद्रपुरी विच ते किथे अजे पाटे कपड़े लीरो लीर। इंद्र ने जवाब जेड़ा दिता सी ओ सुन लिओ। कहिंदा मैं दसणा नहीं तुहानू इह हाल। थोड़ा चिर मेरे नाल लकड़ियां ढो के वेखो फिर आनंद दा पता लगूगा। अज के आखो सत फिर थानू पता लगू ये पाटे कपड़े की ने ये पैरां विच सूलां बजियां की ने ये मिट्टी पई की है ते इंद्रपुरी की है। ये अपने खातर ने थोड़ा चिर करके देखो गुरु के लंगर दी सेवा मांझ के देखो भांडे बह के देखो गुरु दे चरणां विच पूंजे फिर थानू पता लगे के कोठियां की ने ते गुरु घर की है। फिर पता लगे सोने चांदी दे गहने की ने ते जूठे भांड्यां दी जूठ की है। जद आपां ने परखिया ही ते पता किवें लगू। उहने इंद्र ने परख लिया सब कुछ। सब तो वड्डी दौलत तिन्ने चीजां उहदे कोल जोबन धन प्रभता सुंदरता भी बहुत धन भी बहुत ते इज्जत भी बहुत। तिन्ना विच शांति नहीं मिली। भटकदा फिरिया कहिंदा ढोल लकड़ियां तुहानूं पता लगे ये मेरा उपरला शरीर ना तुसी देखो। ये जिहड़ी शांति है गुरु के लंगर दी सेवा गुरु अर्जन दे दरबार दी संगत इत्थे दीआं लकड़ियां ढोणियां ते बैठ के छकणा प्रसादा गुरु नानक दे दर ते ये तुसी रह के वेखो देवतियां नूं कहिंदा। फिर गुरसिख प्यारे हो गए कथा आऊगी गुरु रामदास महाराज दे पिछले दिन। फिर सने देवतियां आप इंद्रपुरी ते इंद्र ने सरोवर दी सेवा कीती कार सेवा दे टोकरे ढोए। सने राणियां देवी देवते असी भुल के गुरसिख प्यारे हो
ऐसी अवस्था साड़ी आई है, प्रमाण क्यों दते ने? ए हुण दस रहे ने परखण खातर कि ब्रह्मपुरी की है, इंद्रपुरी की है, शिवपुरी की है, गुरु नानक दा दर की है। जब तक बराबर ना चीज खड़ी होवे परख नहीं होया कर दी। ताही महाराज ने प्रमाण दते ने पुराने कि थानू पता लग जावे असली की है नकली की है। जे गरारी खई एक की पता लगू, दो होण जदे एक दूजी नू आपे दस दूग भी नकली केड़ी है असली केड़ी, उहदा रंग रोगन उहदी बनावट उहदा पक्कापण। इह तां प्रमाण दते ने इंद्रपुरी दे, अंत न पावत देव सर्वै मुन, इंद्र महा शिव जोग करी, बहुत वड्डा कहाउण वाला। जिहड़ा गुरसिख प्यारे वादा नहीं सी किसे नू, मैनू किसे दी की लोड़ है, काम तेन गऊ मेरे दरवाजे च खड़ी है, पारजात रुख मेरे दरवाजे च खड़े है, उच सरवा घोड़ा खड़े है, मणिया रतन खड़े ने, मैनू रब ते की लोड़ है। पर जद पता लगया कढ़ दिता राक्षसा ने डंडे मार के खोलिया राज, फिर रब याद आया कि हुण बचाउण वाला ओही है। फिर शक्तियां भेजियां परमात्मा ने, जदों सेवा कीती आके लकड़ां ढोईयां भांडे मांजे गुरु के लंगर दे, आपां भी भुल जाने दात प्यारी विसरिया दाता, भुल जाने उहदियां दातां नूं वेख के कि कोई लोड़ नहीं। हुण तां इह जे जम्मे ने संसार विच कहिंदे रब है ही नहीं, एवें साडे सिखां विच जम्मे ने कहिंदे खंड पाठ कराउण दी की लोड़ है, ऐवी कहिंदे कर्म कांड विच पए होए ने, खंड पाठ ही ना कराओ कहिंदे। देखो किधर नूं इह भुल्लिआं दी गल है। महाराज समत बख्शण इहनां नूं, इंद्रपुरी वर्गे भुल्ले गुरमुख प्यारे। उह कल तुसीं कथा सुनी सी किड्डे किड्डे देवी देवते कदों भुल्लदे, जदों अपने आप नूं कोई बंदा समझण लग जांदा मैं हैंगा। इह सब तों वड्डी भुल है गुरमुख प्यारे, इह तों बचिए। जब तेनूं अपना आप याद आऊगा उदों रब नूं भुल्लेगा, जद रब याद आऊगा अपने आप नूं भुल्लेगा। असीं थोड़ी जी खिचड़ी जी बनाई फिरदे हां, नाले तां कहिंदा मैं सुखमनी पढ़दे, नाले कहिंदा मन टिक जावे। सुखमनी तां रब दा रूप है, जपजी तां परमात्मा दा रूप है, एक एक अखर गुरु ग्रंथ साहिब दा वाहिगुरु दा स्वरूप है। तू अपना आप याद करी बैठे तेनू रब किथे याद आऊ? भुल अपने आप नू, कोई चीज थोड़ी बाहर गिर गई टोल न जाने तो देखो गुरमुख प्यारे नाले घर रहो ते नाले बाहरों टोल लियो। जे तुसी गुआची कोई चीज नू लभने तो घर छड़ना पऊगा, बाहर निकलना पऊगा। असी कहने घर विच बैठी बस स्टैंड ते गिरी हुए बटुए नू टोल लिए, अज के अको सतनाम। तू अपना घरे नहीं छड़िया हिरदा शरीर रूपी, तेनु रब कित्थों मिलना है? ये जेड़ी माया प्रभता इंद्रपुरी वर्गे भुलाते, महाराज कहिंदे सिखो छड्डो उन्हां पुरियां नू। की सुनिया सुखमनी विच तुसी? हुण सुन लो इंद्र दा प्रमाण, शायद बचन हिसाब विच तुहाडे ना आया होवे। इंद्र दा दरबार नित सुनदे हो सुखमनी विच, पार जाते घर को नाम, काम तेन घर घर गुण गाम। पार जात रुख इंद्र नू दता है, उहदे बाग विच खड़ा इंद्रपुरी। काम तेन गऊ इंद्र नू दती है, उहदे दरवाजे च खड़ी है। पार जात रुख उहदे हेठ खड़ के जो भी मंगो कल्पतर ओही पूरा। काम तेन गऊ कोल जाके जो भी मंगो ओही कामना पूरी। महाराज ने खंडन नहीं किया, ये दो गुण ना विच हैंगे। पर हुण देखो सीधी पंजाबी, वो दोवें इंद्रपुरी विच है। काम तेन गऊ भी इंद्रपुरी च है, ते गुरमुख प्यारे हो पार जात रुख भी इंद्रपुरी च है। मैनू हुण तुसीं दसो भी थोड़े कमेंट्री आले चो कोई इंद्रपुरी जाऊगा मंगण? जे कोई उत्थे जावे तां काम तेन फल दऊ, जे इंद्रपुरी तक कोई पुजे तां पार जात रुख तो मंगे, कौन जाऊगा? अथवाड़ी अमरीका चंद्रमा ते गई है, इंद्रपुरी च नहीं जा सकती, फिर सानू की फायदा होऊगा उहदी पुरी विच? होणगियां चीजां
ਤੇ ਤੁਹਾਨੂੰ ਦੇਖੋ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਵਈਏ ਚੱਲ ਰਹੇ ਨੇ, ਤੁਹਾਨੂੰ ਛਡਾ ਤਾ ਇੰਦਰਪੁਰੀ ਤੋਂ ਖੇੜਾ, ਨਾ ਉੱਥੇ ਜਾ ਸਕੀਏ ਨਾ ਚੀਜ਼ਾਂ ਲੈ ਸਕੀਏ, ਤੇ ਤੁਹਾਨੂੰ ਇੱਥੇ ਹੀ ਆ। ਗੁਰੂ ਤੇਰਾ ਦਰ ਕੈਸਾ ਹੈ, ਕੈਸੀ ਸ਼ੋਭਾ ਬਖਸ਼ੀ ਹੈ ਸਾਨੂੰ, ਤੁਹਾਨੂੰ ਇੰਦਰਪੁਰੀ ਵਿੱਚ ਜਾਣ ਦਾ ਲੋੜ ਨਹੀਂ ਕਿ ਕਾਮ ਧੇਨ ਗਊ ਨੂੰ ਟੋਲੀਏ, ਪਾਰ ਜਾਤ ਰੁੱਖ ਨੂੰ ਟੋਲੀਏ, ਤੁਸੀਂ ਪਾਰ ਜਾਤ ਹਰ ਕੋ ਨਾਮ। ਆ ਜਿਹੜੀ ਬਾਣੀ ਤੁਹਾਨੂੰ ਦੱਸੀ ਹੈ ਨਾ ਵਾਹਿਗੁਰੂ ਦਾ ਨਾਂ, ਇਹੀ ਕਲਪ ਤਰ ਬਿਰਖ ਹੈ, ਇਹੀ ਪਾਰ ਜਾਤ ਹੈ। ਇਹ ਕੈਸਾ ਗੁਰੂ ਦਿੱਤਾ ਸਾਨੂੰ, ਜੋ ਮੰਗ ਹੈ ਠਾਕਰ ਆਪਣੇ ਤੇ, ਉਹ ਪਾਰ ਜਾਤ ਤੋਂ ਵੀ ਜੋ ਵੀ ਮੰਗਿਆ ਜਾਂਦਾ ਉਹ ਦਿੰਦਾ, ਪਰ ਮੰਗੂ ਕਿਹੜਾ ਜਿਹੜਾ ਉੱਥੇ ਜਾਊ ਉਹ ਮੰਗੂ। ਤੁਹਾਨੂੰ ਇਸ ਧਰਤੀ ਤੇ ਹੀ ਗੁਰੂ ਅਰਜਨ ਦਾ ਦਰ ਦੇ ਦਿੱਤਾ, ਮੰਗੋ ਜੋ ਵੀ ਮੰਗਣਾ, ਜੋ ਜੋ ਮੰਗ ਹੈ ਸੋਈ ਸੋਈ ਪਾਵੇ, ਸੇਵ ਹਰ ਕੇ ਚਰਨ ਰਸੈਨ। ਪਾਰ ਜਾ ਤੇ ਹਰ ਕੋ ਨਾਮ ਜਿਹੜੀ ਬਾਣੀ ਹੈ ਕਿ ਕਾਮ ਦੇਨ ਹਰ ਹਰ ਗੁਣ ਗਾਮ, ਉਹ ਤਾਂ ਗਊ ਹੈ ਵਿਚਾਰੀ ਇੰਦਰ ਦੇ ਦਰ ਤੇ ਖੜੀ, ਤੁਹਾਨੂੰ ਇੱਥੇ ਧਰਤੀ ਤੇ ਹੀ ਦੇ ਤੀ ਕਾਮ ਧੇਨ ਗਊ। ਉਹ ਕਿਹੜੀ ਹੈ? ਜੋ ਵਾਹਿਗੁਰੂ ਦਾ ਕੀਰਤਨ ਕਰਨਾ ਹੈ, ਉਹਦੇ ਗੁਣ ਗਾਉਣੇ ਹੈ, ਇਹ ਕਾਮ ਧੇਨ ਗਊ। ਕਮੈਂਟਰੀ ਚ ਗਾ ਲਓ, ਬਰਮਿੰਘਮ ਗਾ ਲਓ, ਉਹ ਗੁਰਦੁਆਰੇ ਆ ਕੇ ਗਾ ਲਓ, ਬਾਜਾ ਖੋਲ ਕੇ ਆਪਣੇ ਬੈਡਰੂਮ ਚ ਗਾਈ ਜਾ, ਖੋਲ ਸਤਨਾਮ, ਐਸੀ ਕਾਮ ਧੇਨ ਗਊ। ਆ ਕੀਰਤਨ ਜਿਹੜਾ ਬਖਸ਼ੇ ਹੈ ਸਤਿਗੁਰ ਪਾਤਸ਼ਾਹ, ਕਹਿੰਦੇ ਐਵੀਂ ਨਾ ਫਿਰੇ ਉਹ ਇੰਦਰਪੁਰੀਆਂ ਚ ਮੰਗਦੇ। ਆ ਗੁਰੂ ਅਰਜਨ ਦਾ ਦਰ ਐਸਾ ਬਖਸ਼ ਦਿੱਤਾ, ਕਾਮ ਤੇਨ ਹਰ ਹਰ ਗੁਣ ਗਾਮ। ਫਿਰ ਇੱਕ ਹੋਰ ਛੁੱਟੀ ਦੇ ਤੀ, ਜੇ ਤੈਥੋਂ ਨਾਮ ਵੀ ਨਾ ਜਪ ਹੋਵੇ, ਤੈਥੋਂ ਕੀਰਤਨ ਵੀ ਨਾ ਹੋਵੇ, ਫਿਰ ਸਾਰਿਆਂ ਤੋਂ ਵਧੀਆ ਗੱਲ ਉਹ ਵੀ ਧਰਤੀ ਤੇ ਦੇ ਤੀ, ਕਿਹੜੀ? ਤੈਨੂੰ ਇੰਦਰਪੁਰੀ ਦੇਵਤਿਆਂ ਦੀ ਸਭਾ ਵਿੱਚ ਜਾ ਕੇ ਕਥਾ ਸੁਣਨ ਦੀ ਲੋੜ ਨਹੀਂ, ਸਭ ਤੇ ਉੱਤਮ ਹਰ ਕੀ ਕਥਾ। ਆ ਜਾ ਸੰਗਤ ਵਿੱਚ ਗੁਰੂ ਦੇ ਦਰ ਤੇ। ਇਹ ਗੱਲਾਂ ਭੱਟ ਦੇਖ ਰਹੇ ਸੀ ਅੰਮ੍ਰਿਤਸਰ ਸਾਹਿਬ, ਸੁਣ ਰਹੇ ਸੀ ਆਪ, ਸਾਰੀਆਂ ਗੱਲਾਂ ਤੋਂ ਉੱਤਮ ਕਾਮ ਧੇਨ ਗਊ ਤੋਂ ਵੀ, ਪਾਰ ਜਾਤ ਰੁੱਖ ਤੋਂ ਵੀ ਉੱਤਮ, ਉੱਪਰ ਸ੍ਰੇਸ਼ਟ ਉਹ ਹੈ ਸਤਿਗੁਰਾਂ ਦੀ ਬਾਣੀ ਦੀ ਕਥਾ ਸ਼ਬਦ ਦੀ ਵਿਚਾਰ ਕਰ ਲੈਣੀ, ਮਹਾਰਾਜ ਦਾ ਅੰਮ੍ਰਿਤਮਈ ਇਤਿਹਾਸ ਸੁਣਨਾ, ਸਿੰਘਾਂ ਸ਼ਹੀਦਾਂ ਸਿੰਘਾਂ ਦੀਆਂ ਕਰਨੀਆਂ ਸੁਣੀਆਂ ਗੁਰਮੁਖਾਂ ਦੀਆਂ, ਇਹ ਸਭ ਤੋਂ ਉੱਤਮ। ਜਦੋਂ ਇਹ ਸੁਣੇਗਾ ਤਾਂ ਨਾਮ ਸੁਣਤ ਦਰਦ ਦੁੱਖ ਲਥਾ। ਤੇ ਸਤਿਗੁਰ ਪਾਤਸ਼ਾਹ ਨੇ ਬਚਨ ਕਰ ਦਿੱਤਾ, ਕਿੱਥੇ ਦੇਵਤਿਆਂ ਦੀ ਸਭਾ ਵਿੱਚ ਜਾ ਕੇ ਗੰਧਰਵਾਂ ਤੋਂ ਰਾਗ ਸੁਣੋਗੇ ਤੁਸੀਂ, ਕਿੱਥੇ ਦੇਵਤੇ ਇੰਦਰਪੁਰੀ ਵਿੱਚ ਜਾ ਕੇ ਵਸ਼ਿਸ਼ਠ ਮੁਨੀ ਦੀ ਕਥਾ ਬਿਆਸ ਜੀ ਤੋਂ ਸੁਣੋਗੇ ਤੁਸੀਂ, ਆਪਾਂ ਤੇ ਨੀ ਜਾ ਹੋਣਾ। ਕਿੱਥੇ ਗੁਰਮੁਖ ਪਿਆਰਿਓ ਮੁਨੀਆਂ ਵਾਂਗ ਸਮਾਧੀਆਂ ਸ਼ਿਵਜੀ ਵਾਂਗ ਜੋਗ ਕਰੋਗੇ, ਨਾਮ ਜਪੋਗੇ, ਆ ਜਾਓ ਗੁਰੂ ਅਰਜਨ ਦੇ ਦਰ ਤੇ। ਭੱਟ ਕਹਿੰਦੇ ਇਹ ਗੁਰੂ ਨਾਨਕ ਦਾ ਦਰ, ਇੱਥੇ ਕਾਮ ਧੇਨ ਗਊ, ਪਾਰ ਜਾਤ ਰੁੱਖ, ਵਾਹਿਗੁਰੂ ਦਾ ਨਾਮ ਪਾਰ ਜਾਤ ਰੁੱਖ, ਸਤਿਗੁਰਾਂ ਦੀ ਬਾਣੀ ਦਾ ਕੀਰਤਨ ਕਾਮ ਧੇਨ ਗਊ, ਤੇ ਸਤਿਗੁਰਾਂ ਦੀ ਬਾਣੀ ਦੀ ਕਥਾ, ਇਹ ਦੋਹਾਂ ਤੋਂ ਹੀ ਉੱਪਰ। ਤਾਂ ਹੀ ਲਿਖ ਦਿੱਤਾ, ਸੁਣ ਹਰ ਕਥਾ ਉਤਾਰੀ ਮੈਲ, ਮਹਾਪੁਨੀਤ ਭੈ ਸੁਖ ਸੈਲ। ਸੁਣਤੇ ਪੁਨੀਤ ਕਿਹਾ ਨਾ ਤਾਂ ਨਿੱਤੇ ਪੜ੍ਹਦੇ ਹੋ ਤੁਸੀਂ, ਪਰ ਮਹਾਪੁਨੀਤ ਜੀ ਤੋਂ ਗਾਹਾਂ ਪਵਿੱਤਰ ਕੋਈ ਚੀਜ਼ ਹੋਵੇ ਹੀ ਨਾ, ਉਹ ਸਾਡੇ ਮਨ ਦੀ ਮੈਲ ਕੱਟ ਕੇ ਇੰਨਾ ਪਵਿੱਤਰ ਕਰ ਦਿੰਦੀ ਹੈ। ਗੁਰਬਾਣੀ ਦੀ ਜਿਹੜੀ ਵਿਚਾਰ ਹੈ ਅੰਦਰ ਵੱਜ ਜਾਵੇ, ਸੁਣ ਲਈਏ ਗਿਆਨ ਗੁਰੂ ਦਾ, ਮਹਾਪੁਨੀਤ ਭਏ ਸੁਖ ਸੈਲ। ਸੈਲ ਨਾਮ ਹੈ ਪਹਾੜ ਦਾ, ਸੈਲ ਪਹਾੜ ਨੂੰ ਕਹਿੰਦੇ। ਇੱਥੇ ਸੁਖ ਸੈਲ ਕਿਉਂ ਕਿਹਾ ਭਾਈ? ਅਰਥ ਤਾਂ ਕਈ ਨੇ, ਪਰ ਪੰਜਾਬੀ ਦਾ ਜਿਹੜਾ ਸਿੱਧਾ ਅਰਥ ਹੈ, ਜਿਹੜਾ ਪਹਾੜ ਹੁੰਦਾ ਹੈ ਉਹ ਕਦੇ ਹਿੱਲਦਾ ਨਹੀਂ ਹੁੰਦਾ, ਟਿਕਿਆ ਹੁੰਦਾ ਨਾ ਇੱਕ ਜਗ੍ਹਾ। ਆ ਹਿੱਲ ਝੱਖੜ ਆਈ ਜਾਣ ਜੋ ਮਰਜ਼ੀ ਆ ਜਾਵੇ ਖੜੇ, ਇਹ ਸਤਿਗੁਰਾਂ ਦੀ ਬਾਣੀ ਦੀ ਕਥਾ ਸੁਣ ਕੇ ਉਹ ਸੁਖ ਮਿਲ ਜਾਣਾ ਜਿਹੜਾ ਕਦੇ ਹਿੱਲਣਾ ਹੀ ਨਹੀਂ। ਅੱਜ ਕੇ ਆਖੋ ਸਤ ਮਹਾਪੁਨੀਤ ਭਏ ਸੁਖ ਸੈਲ। ਬਾਕੀ ਸੁਖ ਹਿੱਲਦੇ ਨੇ, ਤੁਹਾਡੇ ਮੇਰੇ ਵੀ ਹਿੱਲਦੇ ਹੈ, ਸਾਡੇ ਵੀ ਤੁਹਾਡੇ ਵੀ ਮਿਲਤਾ ਜਾਂਦੇ, ਪਰ ਹਿੱਲ ਜਾਂਦੇ ਹਾਂ।
कई बार तुहानू अगे भी बेनती करी है, सुख तो मिल जाता थोड़ा जा भी 250 पाउंड का कोट पेंट खरीदे है, थोड़ा जा चौड़ा होके तुरेगा सड़क ते, तीए दिन रहना नहीं बस गया। जिदन एक बार ड्राई क्लीन करा लिया फिर तो कपड़े भाईचारे च रल जाने, अज कहे आखो सत ना फिर तो गए है। सुख तो मिलता है कौलियां प्लेटा जी खड़का के चमचे चुमचे 5-star होटल विच, दुए दिन है ही नहीं, संझ नू है ही नहीं। होर सुन लो अपनी गल, बड़ा सुख मिलता जिदन मुंडे नू व्याह के लियाने आप, बड़े भंगड़े पहने बड़ी बिस्की बुस्की चूचे तड़कते हैं असी, बड़ा कुछ खेलते बड़ा सुख। पर जद 7 दिन बाद याद आने ना बिल देने, गया अज के आखो सतनाम, कोई सुनियार बिल चक्की फिर दे, कोई कपड़े आला चक्की फिर छे, मैं फिर किथे गया, ए किन पंगा ने। आ जेड़ा शब्द ही विचार दा सुख है, ए अहिल जिमें पहाड़ एक जरा खड़ा बस, दूजा पहाड़ जिड्डा बहुता वड्डा ओ है। पार जाते हर को नाम काम ते, इन हर हर गुण गाम, सबते उत्तम हर की कथा नाम सुनते, पट कहंदे आजो गुरु नानक दे दर ते, कानू ब्रह्मपुरिया महेशपुरिया नू लई फिरदे हो, एथे ओ सुख मिलूगा तुहानू जो इंद्रपुरी विच नहीं है, शिवपुरी विच नहीं है, एथे अहिल सुख। अहिल तो भाव इस जीवन विच भी नाल रहू, जदों अगले जहान विच जावेंगा उत्थे भी नाले खड़ा होगा। ये ऐसा दर है लोक परलोक दोहां नूं सहेला करन वाला, कितना दूर दूर तो मिसाल लिया के पट्टा ने, क्योंकि हुण समाप्ति ते गुरु दी शोभा है ना, हुण सारा कणियां मीह पिया होया नदियां नाले कट्ठे होके जिवें समुद्र बन जांदा है ना, इदां दे बचन हुण कर रहे ने। अगला जिहड़ा शाम नूं शब्द आ रहा उह शिव आ रहा, शिव पहली तुक दे विच, अंत न पावत देव सबै मुन इंद्र महा शिव जोग करी। एदी विचार आपां शाम दे स्वामे विच करांगे, महाराज ने कृपा कीती है सुभागा समा बख्शे है, जुड़िए इस प्रमाण नू लेके, इंद्रपुरी में सर पर मरना, ब्रह्मपुरी ने चल नहीं रहना, शिवपुरी का होएगा काला, त्रिगुण माया बिरस बताला, एक आधार है जुगो जुगो टल गुरु दा, जिन्हें कदे आना जाना ही नहीं, सदा थिर रहन वाला, एदे नाल जुड़िए। इनिया बेनतियां प्रवान करियो, भुल्लां तो खिमा, अगो ले शुद्ध बाणी सेवा करन दा बल बख्शियो। वाहिगुरु जी का खालसा, वाहिगुरु जी की फतेह। ओंकार सतनाम करता पुरख निरपाओ निरवैर अकाल मूरत अजूनी सैभंगुर प्रसाद जाप आदि सच जुगादि सच है भी सच नानक होसी भी सच कहां तुच्छ प्रभ बुद्ध हमारी वर्णन सके महिमा जो तुहारी हम न सकत कर सिफत तुम्हारी पाप लहो तुम कथा सुधारी हम न सकत कर सिफत तुम्हारी पाप लहो प्रभ कथा सुधारी मैं नहीं किछ हो नहीं किछ आहे न मोरा
ਔਸਰ ਲੱਜਾ ਰੱਖ ਲਿਓ ਸਦਨਾ ਜਨ ਤੋ ਦਿਆ ਗਏ ਅਰਦਾਸ ਹਮਾਰੀ ਜੀਓ ਪਿੰਡ ਸਭ ਤੇਰਾ ਕਹ ਨਾਨਕ ਸਭ ਤੇਰੀ ਵਡਿਆਈ ਕੋਈ ਨਾਂ ਨ ਜਾਣੇ ਮੇਰਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਅੰਤ ਨਾ ਪਾਵਤ ਦੇਵ ਸਵੈ ਮਨ ਇੰਦਰ ਮਹਾਸ਼ਿਵ ਜੋਗ ਕਰੀ ਹੁਣ ਵੇਦ ਵਿਚ ਵਰੰਚ ਵਿਚਾਰ ਰਹਿਓ ਹਰ ਜਾਪ ਨ ਛਾਡੋ ਏਕ ਕਰੀ ਮਥੁਰਾ ਜਨਕੂ ਪ੍ਰਭ ਦੀਨ ਦਿਆਲ ਹੈ ਸੰਗਤ ਸ੍ਰਿਸ਼ਟ ਨਿਹਾਲ ਕਰੀ ਰਾਮਦਾਸ ਗੁਰੂ ਜਗ ਤਾਰਨ ਕੋ ਗੁਰਜੋਤ ਅਰਜਨ ਮਾਏ ਤਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਗੁਰੂ ਸਰੂਪ ਸਾਧ ਸੰਗਤ ਸਤਿਗੁਰਾਂ ਦੀ ਬਖਸ਼ਿਸ਼ ਹੋਈ ਹੈ ਸੱਚਖੰਡੀ ਦਰਬਾਰ ਦੇ ਦਰਸ਼ਨ ਦਦਾਰ ਸਤਿਗੁਰਾਂ ਦੀ ਬਾਣੀ ਦੇ ਜਾਪ ਗੁਰੂ ਕੇ ਲੰਗਰਾਂ ਦੀ ਸੇਵਾ ਸਤਸੰਗਤ ਦਾ ਸੁਭਾਗ ਸਮਾਂ ਚੱਲ ਰਿਹਾ ਹੈ ਮਿਹਰ ਕੀਤੀ ਹੈ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਜੋ ਸਤਿਗੁਰਾਂ ਦੀ ਗੁਰੂ ਸਰੂਪ ਬਾਣੀ ਦੀ ਵਿਚਾਰ ਆਪਾਂ ਨੂੰ ਬਖਸ਼ਿਸ਼ ਹੋਈ ਹੈ ਵੇਦਾਂ ਦੇ ਅਵਤਾਰ ਭੱਟ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਆਪਣਾ ਪ੍ਰਾਸ਼ਚਿਤ ਕਰਨ ਵਾਸਤੇ ਮਿਲੇ ਹੋਏ ਸਰਾਫ ਨੂੰ ਕੱਟ ਕੇ ਮੁਕਤ ਪ੍ਰਾਪਤ ਕਰਨ ਵਾਸਤੇ ਪੁੱਜੇ ਹੋਏ ਹਨ ਜਿਨ੍ਹਾਂ ਨੇ ਸਤਿਗੁਰਾਂ ਦਾ ਬਚਨ ਮੰਨ ਕੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਉਪਮਾ ਮਹਿਮਾ ਵਡਿਆਈ ਜੋ ਸਤਿਗੁਰਾਂ ਦੇ ਪਰਉਪਕਾਰ ਸਵਈਆਂ ਵਿੱਚ ਵਰਣਨ ਕੀਤੇ ਹਨ ਹੁਣ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਵਈਏ ਸਿਫਤ ਸਲਾਹ ਚੱਲ ਰਹੀ ਹੈ ਜਿਨ੍ਹਾਂ ਵਿੱਚ ਸਾਨੂੰ ਪੁਰਾਤਨ ਡੂੰਘਿਆਈਆਂ ਦਾ ਗਿਆਨ ਬਖਸ਼ ਕੇ ਦੱਸ ਰਹੇ ਹਨ ਕਿ ਹੁਣ ਕਲਯੁਗ ਦੇ ਵਿੱਚ ਸਤਿਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਸਰੂਪ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕੈਸੀ ਗੁਰਗੱਦੀ ਹੈ ਕੈਸਾ ਤਖਤ ਹੈ ਕੈਸਾ ਪ੍ਰਤਾਪ ਹੈ ਕੈਸਾ ਗਿਆਨ ਹੈ ਇਹ ਵਿਚਾਰਾਂ ਚੱਲ ਰਹੀਆਂ ਹਨ ਆਓ ਪਿਆਰ ਦੇ ਨਾਲ ਸਰਵਣ ਕਰੀਏ ਅੰਤ ਨਾ ਪਾਵਤ ਦੇਵ ਸਵੈ ਮਨ ਇੰਦਰ ਮਹਾਸ਼ਿਵ ਜੋਗ ਕਰੀ ਗੁਰੂ ਅਰਜਨ ਦੇਵ ਮਹਾਰਾਜ ਉਸ ਅਕਾਲ ਪੁਰਖ ਸਤਿ ਚਿਤ ਆਨੰਦ ਪਰਿਪੂਰਨ ਪਰਮਾਤਮ ਦੇਵ ਸ੍ਰੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਆਪ ਸਰੂਪ ਹੋ ਜਿਨ੍ਹਾਂ ਦਾ 33 ਕਰੋੜ ਦੇਵਤੇ 33 ਕਰੋੜ ਦੇਵਤਿਆਂ ਦਾ ਰਾਜਾ ਇੰਦਰ 9 ਮੁਨੀ ਆਦਿਕ 7 ਰਿਸ਼ੀ ਆਦਿਕ 84 ਸਿੱਧ ਜੋਗੀ ਆਦਿਕ ਜਿਸ ਦਾ ਭੇਦ ਨਹੀਂ ਪਾ ਸਕੇ ਅਵਤਾਰ ਨ ਜਾਣੇ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰਤ ਉਹੀ ਪਰਮੇਸ਼ਰ ਦਾ ਰੂਪ ਆਪ ਹੋ ਜਿਨ੍ਹਾਂ ਦੇ ਭੇਦ ਪਾਉਣ ਵਾਸਤੇ ਦਰਸ਼ਨ ਕਰਨ ਵਾਸਤੇ ਸ਼ਿਵਜੀ ਮਹਾਰਾਜ ਕੈਲਾਸ਼ ਪਰਬਤ ਤੇ 88,000 ਬਰਸ ਦਾ 1 ਚੌਂਕੜਾ ਸਮਾਧੀ ਸਥਿਤ ਹੋ ਕੇ ਬੈਠੇ ਰਹਿੰਦੇ ਹਨ ਉਸ ਵਾਹਿਗੁਰੂ ਦਾ ਅੰਤ ਮਿਲੇ ਉਹਦੀ ਕੁਦਰਤ ਦਾ ਕੁਝ ਪਤਾ ਲੱਗੇ ਅੰਤ ਨ ਪਾਵਤ ਦੇਵ ਸਭੈ ਮੁਨ ਇੰਦਰ ਸ਼ਿਵ ਜੋਗ ਕਰੀ ਸ਼ਿਵ ਜੋਗੀ ਦਾ ਰੂਪ ਹਨ ਜਟਾਂ ਧਾਰੀਆਂ ਹੋਈਆਂ ਹਨ ਗਲ ਵਿੱਚ ਸੱਪਾਂ ਦੀ ਮਾਲਾ ਹੈ ਵਿਭੂਤੀ ਮਿਲੀ ਹੋਈ ਹੈ ਉਜਾੜ ਬਿਆਬਾਨ ਕੈਲਾਸ਼ ਪਰਬਤ ਤੇ ਬੈਠੇ ਧਿਆਨ ਲਾਉਂਦੇ ਹਨ ਬੜਾ ਲੰਮਾ ਸਮਾਂ
पर हे अकाल पुरख वाहिगुरु तेरा अंत तेरा पारा वार उन्हां तो भी नहीं पिया। महान ग्रंथां दे विच बचन आउंदा गुरसिख प्यारियो कि शकर होना जानी रिख गौतम के द्वार गयो, गौतम होना जानी इस कुकड़ में थोथ है। इंद्र नू माण सी, तुसी पिछली कथा सुन चुके हो, उहदा माण टुट गया। ऐसी कुदरत ने गेड़ा दिता, चक्कर दिता, इंद्रपुरी दा राज, सब तो सुंदर स्त्री सची उहदी घरवाली उहनू छड के गौतम रिखी दे दर ते बुरा कर्म करन वास्ते गया। नहीं जान सकिया वाहिगुरु की कुदरत की भाणा, दो मिनट नू वरत जाणा गुरसिख प्यारियो। शकर होना जानी, शकर नाम है इंद्र दा, रिख गौतम के द्वार गयो, ओदी कुदरत नू जाणे नहीं सकिया। गौतम रिखी दे द्वारे ते जाके को कर्म कीता, हल्या ओदी स्त्री नाम सी, जो सुंदर सी बहुत, चंद्रमा ने विच चुगली खादी। शकर होना जानी रिख गौतम के द्वार गयो, गौतम नू भी माण हो गया सी कि मैं बहुत वड्डी तपस्या कीती है, ये तो गां हुण परमात्मा दी भगती कोई खई नहीं जिथे मैं पुज गया। बहुत वड्डा ऋषि सी गौतम, ओदा भी मान टुट गया। रब नू तां की पछाणना सी, ओह मुरगे नू ही नहीं पछाण सकिया भी असली है कि नकली। देखो रब दा अंत पाउंदा पाउंदा चंद्रमा ने नकली मुर्गा बन के बांग दिती सी। ओह मुरगे दी बांग सुन के नहाउण जांदा सी। कदे तुहानू समा मिले हजूर साहब जाण दा, बंदा सिंह बहादुर घाट दा जिहड़ा गुरद्वारा है वह तो होर लंघ जे, वह गोदावरी दे कंढे ते, उत्थे तुहानू गौतम रिखी दी गुफा मिलूगी। ते गोदावरी दे कंढे ही तप करदा सी, उत्थे ही है भाई गुफा बनी हुई। आपां नवाकब होण करके कोलों ही छड्डे आउने आ स्थानां नू, उत्थे ही है गोदावरी दे कंढे ते। इह गुरमुख प्यारियो रब नूं तां की जाणना सी, एडा वड्डा गौतम रिखी वो मुर्गे नू नहीं पछाण सकिया कि नकली है कि असली है। समय तो पहला चंद्रमा ने मुर्गा बन के बांग दती सी, वह बेचारा नहाउण चलिया गया। पिछों गौतम तपा हल्या, इस्त्री तिस देख इंद्र लोभाया, सह शरीर चेहन पग होए तामन पछोताया। तो गुरसिख प्यारियो गौतम नू भी पता नहीं लग्या उहदी कुदरत दा, जिहड़ा माण करदा सी मैं हुण पूर्ण ऋषि है, तपस्या कर ली बहुत, मैं तो वड्डा ऋषि नहीं कोई। ऐसी खेड वाहिगुरु ने कीती, तू रब दा पता पाउंदा फिरदा, तैनू तां अपने घर दा ही पता नहीं लग्या की हो रहा, उत्थे की भाणा वरत रहे है, की तेरे नाल खेड हो रही है। असीं रब दा पता करदे फिरदे, माण करदे। तो गुरमुख प्यारे अगली तुक विच विद्वानां ने लिखे है, शकर होना जानी रिख गौतम के द्वार गयो, गौतम होना जानी इस कुकड़ में थोथ है। देखो त्रेते युग दे रामचंद्र अवतार, मर्यादा पुरशोत्तम 14 कलां, रब दा की अवतार ना जाने, अंत महाराज ने मोहर ला दती। राम हो ना जानी मेरी सिया हरी रावण ने, हर नाम है चोर दा, हरी चोरी कीती। 14 कलां अवतार भगवान रामचंद्र नू पता नहीं सी लग्या कि मेरी घरवाली नू रावण चक के ले गए, उहदा अंत पाउंदे रहने। अवतारा वर्गे आपां तां किथे फिरदे, अंत ना पावत देव सरबै। सवैया इह कह रहा सानू, राम जी ने भगवान दा रब दा अंत तां की पाउणा सी, की पछाणना सी, उह तां मिरग नूं इह नहीं पछाण सके कि असली है कि नकली है। को सतनाम मिरग बन के लंघिया सी ना कोल नूं, कहिंदे सिउणे दा मिरग। हुण जे इत्थी थोड़ी बहुती विचार रब दे दिंदा भी सिउने दा मिर्ग बनाया जा सकदा, मिट्टी दा बना लो, पित्तल दा, काठ दा, सिउने दा बना लो, पर सिउने दा मुर्ग नठ तां नहीं सकदा। ओह ड्रैंग रूम च शोरूम च रख सकदे हो तुसीं, नठू तां असली मिर्ग है नठू ना गुरमुखो। ते हुण गाले किहड़ा साजो समान सी इत्थे जंगल विच भी बिजली दीआं तारां लातीआं आउणीआं नठ लिआ होणा, ना ना नहीं नहीं, वो तो उजाड़ बियाबान पंचवटी का जिक्र है, जिन्हों तुसी अजकल नासक कहने हो। नासक इंदौर ते बंबई दे विचाले जे आउंदा, नासक बहुत वड्डी छौनी है गुरसिख प्यारे। नासक उहदा तां नां रखे उस शहर का, इत्थे भगवान लक्ष्मण ने
ਗੁਰਸਿੱਖ ਪਿਆਰਿਓ, ਰਾਵਣ ਦੀ ਭੈਣ ਸੂਪ ਨਕਾਂ ਦਾ ਨੱਕ ਵੱਢਿਆ ਸੀ। ਨੱਕ ਨੂੰ ਕਹਿੰਦੇ ਨਾਸਕਾਂ, ਨਾਸਾਂ, ਜਿਹਨੂੰ ਆਪਾਂ ਨੇ ਪੰਜਾਬੀ ਵਿੱਚ ਨਾਸਾਂ ਬਣਾ ਲਿਆ ਸਿੱਧੀ। ਉਹ ਅਸਲ ਨਾਮ ਨਾਸਕ ਹੈ, ਨਾਸਕ ਨੱਕ ਨੂੰ ਕਹਿੰਦੇ ਨੇ। ਉਹ ਉੱਥੇ ਨੱਕ ਵੱਢਿਆ ਸੀ, ਉੱਥੇ ਬੜਾ ਮੰਦਿਰ ਬਣਿਆ ਬਸ ਸੂਪ ਨਕਾਂ ਦਾ ਹੁਣ ਵੀ। ਉਹ ਨੱਕ ਵੱਢਣ ਕਰਕੇ ਉਸ ਸ਼ਹਿਰ ਦਾ ਨਾਮ ਗੁਰਮੁਖੋ ਨਾਸਕ ਹੈ, ਬਹੁਤ ਵੱਡਾ ਕੈਂਟ ਹੈ। ਉਸ ਨਾਸਕ ਦੇ ਕੋਲੇ ਉਹ ਜਗ੍ਹਾ ਪੰਚਵਟੀ ਜਿੱਥੇ ਭਗਵਾਨ ਰਾਮ ਜੀ ਨੇ ਬਣਵਾਸ ਕੱਟਿਆ, ਉਹ ਵੀ ਹੁਣ ਗੁਫਾ ਬਣੀਆਂ ਹੋਈਆਂ ਨੇ ਜਿੱਥੇ ਰਹਿੰਦੇ ਹੁੰਦੇ ਸੀ ਉਜਾੜ ਬੀਆਬਾਨ ਵਿੱਚ। ਕਿੱਥੇ ਉਦੋਂ ਸ਼ਹਿਰ ਸੂਰ ਸੀ, ਉਜਾੜ ਸੀ। ਉਹ ਨਾਸਕ ਉਸੇ ਕਰਕੇ ਰੱਖਿਆ। ਉੱਥੇ ਹੀ ਫਿਰ ਉਹ ਸਿਉਨੇ ਦਾ ਮਿਰਗ ਬਣ ਕੇ ਲੰਘਿਆ ਤੇ ਮਾਤਾ ਸੀਤਾ ਜੀ ਦੀ ਇੱਛਾ ਹੋ ਗਈ ਇਹਨੂੰ ਫੜ ਕੇ ਲਿਆਓ। ਜਿਹਨੂੰ ਵਿਦਵਾਨਾਂ ਲਈ ਲਿਖਿਆ ਭਾਵੀ ਕੇ ਪ੍ਰਭਾਏ ਰਾਮ ਗਏ ਸੀ ਮਿਰਗ ਸਾਥ। ਜਦੋਂ ਭਾਵੀ ਆਉਂਦੀ ਹੈ, ਸਭਾ ਆਉਂਦਾ ਹੈ, ਸੀਤਾ ਜੀ ਨੂੰ ਲੈ ਗਿਆ ਸੀ ਰਾਵਣ ਚੁਰਾਏ ਕੇ। ਉਹ ਭਾਣਾ ਉਹਦਾ ਕੌਣ ਜਾਣ ਸਕੇ ਤੈ ਕਿਆ ਕਰਨਾ ਹੈ, ਇੱਕ ਮਿੰਟ ਦਾ ਵੀ ਪਤਾ ਨਹੀਂ। ਅੰਤ ਨਾ ਪਾਵਤ ਦੇਵ ਸਰਵੇ। ਗੁਰਸਿੱਖ ਪਿਆਰਿਓ, ਇੱਕ ਗਿਆ, ਤੁਹਾਨੂੰ ਪਤਾ ਹੀ ਹੈ ਉਸ ਕਥਾ ਦਾ, ਉਹ ਨਾ ਮੁੜਿਆ ਤਾਂ ਗਿਆ ਹੋਇਆ ਬਾਹਰ, ਕੋਈ ਨਾ ਮੁੜੇ ਦੂਜੇ ਨੂੰ ਫਿਕਰ ਲੱਗ ਜਾਂਦਾ ਕਿ ਕਿਉਂ ਨਹੀਂ ਆਇਆ। ਤੇ ਗੁਰਮੁਖ ਪਿਆਰਿਓ, ਮਾਤਾ ਸੀਤਾ ਜੀ ਕਹਿੰਦੇ ਉਹਨਾਂ ਦਾ ਪਤਾ ਕਰੋ, ਤਾਂ ਮੁੜੇ ਹੀ ਨਹੀਂ। ਲਛਮਣ ਨੂੰ ਵੀ ਭੇਜਤਾ ਤੇ ਲਛਮਣ ਨੇ ਕਾਰ ਕੱਢੀ ਸੀ ਜਿਹਨੂੰ ਹਿੰਦੂ ਵੀਰ ਲਛਮਣ ਰੇਖਾ ਕਹਿੰਦੇ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਨੂੰ ਰਾਮ ਕਾਰ ਲਿਖਿਆ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਪਾਈ। ਉਹ ਲਛਮਣ ਰੇਖਾ ਤੇ ਰਾਮ ਕਾਰ ਵਿੱਚ ਫਰਕ ਨਹੀਂ ਸਮਝਣਾ। ਹਿੰਦੂ ਔਰ ਸ਼ਾਸਤਰਾਂ ਵਿੱਚ ਉਹਨੂੰ ਲਛਮਣ ਰੇਖਾ ਤਾਂ ਲਿਖਿਆ, ਕੱਢੀ ਲਛਮਣ ਨੇ ਸੀ, ਕੱਢਣ ਵਾਲਾ ਲਛਮਣ ਸੀ, ਪਰ ਜਦ ਕੱਢੀ ਸੀ ਨਾ ਨਾ ਉਹਨੇ ਵੀ ਰਾਮ ਦਾ ਹੀ ਲਿਆ ਸੀ। ਉਹਦੀ ਆਪਣੀ ਤਾਂ ਸ਼ਕਤੀ ਕੋਈ ਹੈ ਨਹੀਂ ਸੀ। ਜਿਵੇਂ ਆਪਾਂ ਕੋਈ ਕੰਮ ਕਰਨ ਲੱਗੀਏ ਧੰਨ ਗੁਰੂ ਨਾਨਕ ਦੇਵ ਕਹਾਂਗੇ, ਧੰਨ ਗੁਰੂ ਗੋਬਿੰਦ ਸਿੰਘ ਕਹਾਂਗੇ, ਆਪਣਾ ਨਾਂ ਥੋੜ੍ਹਾ ਲਵਾਂਗੇ ਆਪਾਂ, ਗੁਰੂ ਦਾ ਅਕਾਲ ਪੁਰਖ ਦਾ ਹੀ ਨਾਂ। ਉਹਨੇ ਵੀ ਰਾਮ ਦਾ ਹੀ ਨਾਂ ਲੈ ਕੇ ਕੱਢੀ ਸੀ, ਇਸ ਕਰਕੇ ਉਹਨੂੰ ਸਤਿਗੁਰਾਂ ਨੇ ਰਾਮਕਾਰ ਲਿਖਿਆ। ਉਹ ਲਛਮਣਕਾਰ ਕਹਿੰਦੇ ਨੇ ਲਛਮਣ ਰੇਖਾ। ਤੇ ਗੁਰਸਿੱਖ ਪਿਆਰਿਓ, ਨਹੀਂ ਪਤਾ ਲੱਗਿਆ ਰਾਮ ਜੀ ਨੂੰ ਐਡੇ ਵੱਡੇ ਤ੍ਰੇਤੇ ਯੁੱਗ ਦੇ ਅਵਤਾਰ, ਉਹਦੀ ਕੁਦਰਤ ਦਾ। ਮਿਰਗ ਪਿੱਛੇ ਚਲੇ ਗਏ ਗੁਰਸਿੱਖ ਪਿਆਰਿਓ, ਤੇ ਪਿੱਛੋਂ ਮਾਤਾ ਸੀਤਾ ਜੀ ਸਤਵੰਤੀ ਜਨਕ ਦੀ ਸਪੁੱਤਰੀ। ਕਿੱਡੇ ਵੱਡੇ ਭਾਗ ਹੋਣਗੇ ਜੋ ਰਾਮ ਜੀ ਦੇ ਘਰ ਵਿਆਹੀ ਗਈ। ਗੁਰਸਿੱਖ ਪਿਆਰਿਓ, ਇੱਥੇ ਥੋੜਾ ਜਿਹਾ ਲੜਕਾ ਚੰਗਾ ਮਿਲ ਜਾਵੇ ਆਪਾਂ ਨੂੰ, ਜਦੇ ਕਹਿਣਗੇ ਇਸ ਕੁੜੀ ਦੇ ਬਹੁਤ ਵੱਡੇ ਭਾਗ ਨੇ। ਉਹ ਵੀ ਕੋਈ ਦਾ ਯੁੱਗਾਂ ਦਾ ਤਪ ਸੀ ਗੁਰਸਿੱਖ ਪਿਆਰਿਓ। ਪਰ ਰਾਵਣ ਉਦੋਂ ਬਣ ਕੇ ਗਿਆ ਭਿਖਾਰੀ, ਹੱਥ ਵਿੱਚ ਡੌਰੂ ਤ੍ਰਿਸ਼ੂਲ ਫੜਿਆ ਵਾ, ਮੰਗਤਾ ਬਣ ਕੇ ਚਲਿਆ ਗਿਆ। ਪਹਿਲਾਂ ਤਾਂ ਇਹੀ ਨਹੀਂ ਮਾਤਾ ਜੀ ਸਮਝ ਸਕੇ ਵੀ ਜੰਗਲਾਂ ਵਿੱਚ ਮੰਗਤੇ ਨਹੀਂ ਹੁੰਦੇ, ਮੰਗਤੇ ਤਾਂ ਪਿੰਡਾਂ ਸ਼ਹਿਰਾਂ ਵਿੱਚ ਹੁੰਦੇ। ਦੇਖੋ ਉਹਦੀ ਕੁਦਰਤ ਕਿਵੇਂ ਵਰਦੀ ਹੈ, ਜਦੋਂ ਆਪਣੀ ਕੁਦਰਤ ਬਤਾਉਂਦਾ ਹੈ ਕੀ ਸਮਝਾਂਗੇ ਆਪਾਂ। ਇੱਥੇ ਨੁਕਤਾ ਸੀ ਵੀ ਜੰਗਲ ਵਿੱਚ ਤਾਂ ਭਿਖਾਰੀ ਨੇ ਕੀ ਕਰਨਾ, ਇੱਥੇ ਤਾਂ ਆਪ ਅਸੀਂ ਭੁੱਖੇ ਮਰਦੇ, ਨਾ ਕੋਈ ਇੱਥੇ ਰਵੇ ਨਾ ਆਵੇ ਨਾ ਜਾਵੇ, ਇਹ ਨਹੀਂ ਸਮਝ ਸਕੀ ਮਾਤਾ। ਤੇ ਫਿਰ ਉਹਨੇ ਐਸੀ ਗੱਲ ਕੀਤੀ, ਜਾ ਕੇ ਬਾਬਾ ਭੋਲੇ ਕਹਿਤਾ ਭਿਕਸ਼ਾ ਲੈਣ ਆਏ। ਤੇ ਮਾਤਾ ਸੀਤਾ ਜੀ ਕਹਿੰਦੇ ਕੋਈ ਸਾਧੂ ਹੈ ਜੋ ਵੀ ਉਸ ਸਮੇਂ ਕੁਟੀਆ ਵਿੱਚ ਸੀ ਜੰਗਲ ਵਿੱਚ, ਉਹ ਥਾਲੀ ਵਿੱਚ ਪਾਇਆ। ਤੇ ਮਾਤਾ ਸੀਤਾ ਜੀ ਕਹਿੰਦੇ ਮਹਾਂਪੁਰਸ਼ੋ ਅੰਦਰ ਆ ਕੇ ਭਿਕਸ਼ਾ ਲੈ ਜਾਓ। ਕਹਿੰਦੇ ਅੰਦਰ ਕਿਉਂ ਆਵਾਂ, ਕਹਿੰਦੇ ਮੈਨੂੰ ਕਾਰ ਕੱਢੀ ਵੀ ਆ ਹੁਕਮ, ਮੈਂ ਤੋਂ ਬਾਹਰ ਨਹੀਂ ਜਾਣਾ, ਮੈਂ ਇਸ ਤੋਂ ਬਾਹਰ ਨਹੀਂ ਜਾ ਸਕਦੀ। ਉਹ ਕਾਰ ਕੱਢ ਕੇ ਗਏ ਤੇ ਗਾਂ ਰਾਵਣ ਵੀ ਘੱਟ ਨਹੀਂ ਸੀ। ਉਹ ਕਹਿੰਦਾ ਤੈਨੂੰ ਤੇਰੇ ਪਤੀ ਦਾ ਉਹਨਾਂ ਦਾ ਹੁਕਮ ਹੈ ਵੀ ਬਾਹਰ ਨਾ ਆਈ, ਮੈਨੂੰ ਮੇਰੇ ਗੁਰੂ ਦਾ ਹੁਕਮ ਹੈ ਗ੍ਰਿਸ਼ਤੀ ਦੇ ਘਰ ਨਹੀਂ ਵੜਨਾ। ਦੇਖੋ ਕੈਸੀ ਚਾਲ ਖੇਡੀ, ਕਹਿੰਦਾ ਮੇਰਾ ਪਰਣ ਹੈ ਵੀ ਗ੍ਰਿਸ਼ਤੀ ਦੇ ਅੰਦਰ ਨਹੀਂ ਵੜਨਾ, ਬਾਹਰੋਂ ਹੀ ਭਿਕਸ਼ਾ ਲੈਣੀ ਹੈ, ਮੇਰੇ ਗੁਰੂ ਦਾ ਕਿਹਾ ਹੋਇਆ। ਸ਼ਿਵ ਜੀ ਦੇ ਜਿਹੜੇ ਆਪਣੇ ਵੀ ਜੰਗਮ ਆਉਂਦੇ ਹੁੰਦੇ ਸੀ ਪਿੰਡਾਂ 'ਚ, ਜਿਹੜੇ ਇੱਕ ਲੱਤ ਹਿਲਾਈ ਜਾਂਦੇ ਸੀ ਟੱਲੀਆਂ ਵਜਾਉਂਦੇ, ਸ਼ਿਵ ਜੀ ਦੇ ਗਾਣੇ ਇਹ ਉਹਨੇ ਭਾਈ ਜਿਹੜੇ ਸ਼ਿਵ ਜੀ ਦੇ ਵਿਆਹ ਸਮੇਂ ਗੁਰਮੁਖ ਪਿਆਰਿਓ ਗੀਤ ਗੂਤ ਗਾਉਣੇ, ਉਹ ਨੇ ਜੰਗਮ ਜੋਗੀ। ਉਹਨਾਂ ਨੂੰ ਤੁਸੀਂ ਜਿੰਨਾ ਮਰਜ਼ੀ ਜੋੜ ਲਾ ਲਓ, ਘਰ ਨਹੀਂ ਆਉਣਗੇ, ਬਾਹਰੇ ਖੜਨਗੇ। ਉਹਨਾਂ ਦਾ ਵੀ ਅਸੂਲ ਹੈ ਹੋਈ, ਔਰ ਉਹ ਸਿੱਧਾ ਕਿਸੇ ਭਾਂਡੇ ਵੀ ਤੁਹਾਡੀ ਭਿਕਸ਼ਾ ਨਹੀਂ ਲੈਣਗੇ।
ਜਦ ਵੀ ਲੈਣਗੇ ਉਹ ਆਪਣੇ ਕੌਲੇ ਜੇ ਤੇ ਪਾਉਣਗੇ ਜੀ ਟੱਲੀ ਵਜਾਉਂਦੇ ਆ, ਉਸੇ ਨੂੰ ਮੂਹਰੇ ਕਰ ਦਿੰਦੇ ਆ, ਉਹਨਾਂ ਦੇ ਨਿਯਮ ਨੇ ਕੋਈ। ਉਹ ਰਾਵਣ ਕਹਿੰਦਾ ਮੈਂ ਘਰ ਨਹੀਂ ਆਉਣਾ, ਤੇ ਸੀਤਾ ਕਹਿੰਦੀ ਮੈਂ ਬਾਹਰ ਨਹੀਂ ਨਿਕਲਣਾ, ਮੈਨੂੰ ਕਾਰ ਕੱਢੀ ਹੋਈ। ਉਹ ਕਹਿੰਦਾ ਫਿਰ ਮੈਂ ਸ਼ਰਾਪ ਦੇ ਕੇ ਜਾਊਂ। ਫਿਰ ਨਹੀਂ ਕੁਦਰਤ ਨੂੰ ਸਮਝੀ ਵੀ ਜੋ ਮੈਨੂੰ ਮੇਰੇ ਪਤੀ ਦਾ ਹੁਕਮ ਹੈ ਉਹ ਮੰਨਾ ਮੈਂ, ਜੋ ਮੈਨੂੰ ਹੁਕਮ ਹੋਇਆ ਰਾਮ ਦਾ ਨਾਂ ਲੈ ਕੇ ਲਛਮਣ ਨੇ ਕਾਰ ਕੱਢੀ ਹੈ। ਪਰ ਨਹੀਂ ਭਾਵੀ ਜਦੋਂ ਆਉਂਦੀ ਹੈ ਉਹਦੀ ਕੁਦਰਤ ਕਿਹੜਾ ਪਛਾਣੇ ਗੁਰਮੁਖੋ। ਉਹ ਭਿਕਸ਼ਾ ਦੇਣ ਬਾਹਰ ਨਿਕਲ ਗਈ, ਬਚਨ ਕਾਰ ਤੋੜ ਦਿੱਤੀ, ਨਿਯਮ ਤੋੜ ਦਿੱਤਾ। ਉਹ ਭਿਕਸ਼ਾ ਲੈਣ ਕਾਹਨੂੰ ਆਇਆ ਤਾ, ਉਹ ਤਾਂ ਉਹਨੂੰ ਹੀ ਲੈਣ ਆਇਆ ਤਾ, ਅੱਜ ਖੇ ਅਕੋ ਸਤਨਾਮ ਸੀਤਾ ਨੂੰ ਚੁੱਕ ਕੇ ਤੁਰ ਗਿਆ। ਇਹਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹਿਆ ਕਿੱਥੇ ਲਿਖਿਆ? ਮਹਾਰਾਜ ਕਹਿੰਦੇ ਜਿਨ ਸੀਤਾ ਆਂਦੀ ਡੌਰੂ ਵਾਏ, ਜੰਗ ਕਰਕੇ ਨਹੀਂ, ਫੌਜਾਂ ਲਿਜਾ ਕੇ ਸੀਤਾ ਨਹੀਂ ਚੱਕੀ, ਡੌਰੂ ਵਜਾ ਕੇ ਚੱਕ ਲਿਆ ਆ ਭੁਖਾਰੀ ਬਣ ਕੇ। ਪਰ ਨਹੀਂ ਰਾਮ ਵਰਗੇ ਅਵਤਾਰ ਨਹੀਂ ਸਮਝ ਸਕੇ ਉਹਦਾ ਅੰਤ, ਨਹੀਂ ਪਾ ਸਕੇ ਉਹਦੀ ਕੁਦਰਤ ਨੂੰ। ਫਿਰ ਉਹ ਗੁਰਮੁਖ ਪਿਆਰਿਓ ਨਹੀਂ ਪਤਾ ਲੱਗਿਆ ਕਿ ਕੌਣ ਮੇਰੀ ਸੀਤਾ ਜੀ ਨੂੰ ਲੈ ਕੇ, ਰਾਮ ਜੀ ਨੂੰ ਬਿਲਕੁਲ ਪਤਾ ਨਹੀਂ ਸੀ ਕਿਤੇ ਵਹਿਮ ਹੋਵੇ ਕਿਸੇ ਨੂੰ। ਉਹ ਤਾਂ ਜੰਗਲਾਂ ਵਿੱਚ ਪੁੱਛਦੇ ਫਿਰਦੇ ਸੀ, ਬਣ ਮੈਂ ਝੂਰੇ ਰਾਮ ਚੰਦ ਸੀਤਾ ਲਛਮਣ ਜੋਗ, ਪੜੋ 12 ਤੇ ਵਧੀਕ। ਉਹ ਤਾਂ ਜੰਗਲ ਵਿੱਚ ਝੂਰਦਾ ਫਿਰਦਾ ਸੀ, ਰੋਂਦਾ ਬੁੱਬਾਂ ਮਾਰੀਆਂ ਰਾਵਣ ਜੀ ਨੇ ਵਿਜੋਗ ਵਿੱਚ, ਇਹ ਤਾਂ ਤੁਹਾਡੇ ਹੀ ਸਤਿਗੁਰ ਨੇ, ਉਹ ਘਰ ਵਾਲੀ ਖੋਈ ਤੋਂ ਬੁੱਬਾਂ ਮਾਰਦਾ ਤੇ ਤੁਹਾਡੇ ਸਤਿਗੁਰਾਂ ਦੇ ਸਾਹਮਣੇ ਨੌਜਵਾਨ ਪੁੱਤ ਸ਼ਹੀਦ ਹੁੰਦੇ, ਉਹ ਜਕਾਰੇ ਛੱਡਦੇ ਨੇ। ਇਹ ਤਾਂ ਕਿਸ ਦਰ ਦੇ ਨਾਲ ਜੋੜਿਆ ਸਾਨੂੰ, ਅਸੀਂ ਕਦਰ ਨਹੀਂ ਕੀਤੀ ਇਸ ਦਰ ਦੀ। ਉਹ ਘਰ ਵਾਲੀ ਵਿਛ ਗਈ, ਬਨ ਮੈਂ ਝੂਰੇ ਰਾਮ ਚੰਦ, ਸਿੱਧਾ ਲਿਖੇ ਮਹਾਰਾਜ ਨੇ ਬਾਣੀ ਵਿੱਚ, ਰੋਂਦੇ ਫਿਰੇ ਰਾਮ ਜੀ। ਇੰਨੇ ਵਿਜੋਗੀ ਹੋ ਗਏ ਸੀ ਨਾ, ਹਨੂੰਮਾਨ ਨਾਟਕ ਪੜ੍ਹੋ ਪੰਡਿਤ ਹਿਰਦੇ ਪ੍ਰਕਾਸ਼ ਜੀ ਦਾ, ਕਿ ਜਿਸ ਦਰਖਤ ਹੇਠ ਰਾਮ ਖੜਦੇ ਸੀ ਅੰਦਰੋਂ ਐਸੀ ਲੂਹ ਦੀ ਹਵਾ ਨਿਕਲਦੀ ਸੀ, ਪੱਤੇ ਝੁਲਸ ਜਾਂਦੇ ਸੀ ਉਸ ਦਰਖਤ। ਇਹ ਵਿਜੋਗ ਦਾ ਦੁੱਖ ਹੈ, ਜਿਸ ਘਾਹ ਤੇ ਪੈਰ ਧਰਦੇ ਸੀ ਘਾਹ ਮੁਰਝਾ ਜਾਂਦਾ ਸੀ, ਇੰਨੇ ਵਿਜੋਗੀ ਬਣ ਗਏ ਸੀ ਰਾਮ ਜੀ ਉਦੋਂ। ਫਿਰ ਤੇ ਗੁਰਸਿੱਖ ਪਿਆਰਿਓ, ਬਣ ਮੈਂ ਝੂਰੇ ਰਾਮ ਚੰਦ ਸੀਤਾ ਲਛਮਣ ਜੋਗ, ਮਿਲਣ ਖਾਤਰ ਕਿਤੇ ਮਿਲ ਜਾਣ ਲਛਮਣ ਜੀ, ਮੇਰੀ ਸੀਤਾ ਮਿਲ ਜਾਵੇ। ਬਾਫੇ ਹਣਵੰਤਰ ਆਰਾਧਿਆ, ਹਣਵੰਤਰ ਨਾਮ ਹੈ ਹਨੂੰਮਾਨ ਜੀ ਦਾ, ਹਨੂ ਨਾਮ ਹੈ, ਮੂੰਹ ਦਾ ਵਣਤਰ ਕਹੀਏ ਬਣ ਗਿਆ ਸੰਸਕ੍ਰਿਤ ਵਿੱਚ, ਇਹਦੇ ਗਦਾ ਮਾਰੀ ਸੀ। ਲੰਮੀ ਕਥਾ ਹੈ ਤਾਂ ਮਿਥਿਹਾਸਿਕ ਗੱਲਾਂ ਨੇ ਸਾਰੀਆਂ, ਕਿਹੜੀ ਕੋਈ ਸੱਚੀ ਹੈ। ਅਸਲ ਗੱਲ ਇਹ ਸੀ ਕਿ ਜਦੋਂ ਇੰਦਰ ਜੀ ਨੇ ਮੰਦ ਕਰਮ ਕੀਤਾ ਜਾ ਕੇ ਗੌਤਮ ਦੀ ਰਿਸ਼ੀ ਨਾਲ, ਉਦੋਂ ਉਹਦੀ ਅੰਜਨੀ ਧੀ ਨੂੰ ਪਤਾ ਸੀ ਇਸ ਗੱਲ ਦਾ। ਅੰਜਨੀ ਗੌਤਮ ਦੀ ਲੜਕੀ ਸੀ ਤੇ ਅੰਜਨੀ ਹਨੂੰਮਾਨ ਦੀ ਮਾਂ ਸੀ, ਨੋਟ ਰੱਖਿਓ। ਅੰਜਨੀ ਦੇ ਪੇਟ ਚੋਂ ਪੈਦਾ ਹੋਏ ਹਨੂੰਮਾਨ, ਉਦੋਂ ਉਹਨੇ ਲਕੋ ਰੱਖੀ, ਸੱਚ ਨਹੀਂ ਦੱਸਿਆ ਬਾਪ ਨੂੰ ਵੀ ਅੰਦਰ ਇੰਦਰ ਹੈ। ਉਦੋਂ ਫਿਰ ਗੌਤਮ ਨੇ ਆਪਣੀ ਧੀ ਨੂੰ ਸਰਾਪ ਦਿੱਤਾ ਸੀ, ਜਾਂ ਤੂੰ ਸੱਚ ਨਹੀਂ ਬੋਲੀ, ਕਲੰਕ ਲੱਗੂਗਾ, ਤੇਰੇ ਕੁਆਰੀ ਦੇ ਬੱਚਾ ਪੈਦਾ ਹੋਊਗਾ। ਉਹ ਸੀ ਤਾਂ ਉਹਦੇ ਹਨੂੰਮਾਨ ਪੈਦਾ ਹੋਇਆ ਸੀ। ਇਹ ਤਾਂ ਐਵੇਂ ਮਿਥਿਹਾਸਿਕ ਗੱਲਾਂ ਪਾ ਕੇ ਡਰਾਮੇ ਡੁਮੇ ਕਰੀ ਜਾਂਦੇ ਲੋਕ। ਉਹ ਬਾਪ ਦਾ ਸਰਾਪ ਸੀ ਆਪਣੀ ਧੀ ਨੂੰ। ਤੇ ਗੁਰਸਿੱਖ ਪਿਆਰਿਓ, ਉਸੇ ਵਾਸਤੇ ਫਿਰ ਸਿਆਣੇ ਬੈਠੇ ਹੋ ਤੁਸੀਂ, ਕਦੇ ਕਦੇ ਗੱਲ ਲੱਭਦੀ ਹੁੰਦੀ ਹੈ। ਇੱਕ ਸਮੇਂ ਕਰਤਾਰ ਬਸੰਭਰ ਮੋਨੀ ਰੂਪ ਧਰੇ ਬਨਤਾ, ਇਹ ਕਦੀ ਤੂੰ ਕਹਿ, ਜਦੋਂ ਤੁਸੀਂ ਸੁਣਿਆ ਹੋਣਾ ਵਾਹਿਗੁਰੂ ਨੇ ਮੋਹਣੀ ਅਵਤਾਰ ਧਾਰਨ ਕੀਤਾ, ਮੋਹਣੀ ਅਵਤਾਰ ਵਾਹਿਗੁਰੂ ਦਾ। ਇੱਕ ਸਮੇਂ ਕਰਤਾਰ ਬਸੰਭਰ ਮੋਹਣੀ ਰੂਪ ਧਰੇ ਬਨਤਾ, ਮੇਰੇ ਦਾਨੇ ਕਾਨ ਮੈਂ ਫੂਕ ਦਈ, ਜਨਮੇ ਹਨੂੰਮਾਨ ਬੜੇ ਬਲਵੰਤ। ਜਦੋਂ ਸਖੀਆਂ ਨੇ ਬੀਬੀਆਂ ਨੇ ਤਾਨੇ ਦਿੱਤੇ ਕਿ ਤੂੰ ਤਾਂ ਵਿਆਹ ਹੀ ਨਹੀਂ, ਤੇਰੇ ਪੁੱਤਰ ਪੈਦਾ ਹੋਏ, ਹੁਣ ਸੁਣਿਓ ਉਹ ਪੁੱਤਰ ਕੌਣ ਸੀ। ਦੇਖੋ ਕੈਸੇ ਬਚਨ ਨੇ ਗ੍ਰੰਥਾਂ ਦੇ, ਸਖੀ ਸੱਤ ਕੀ ਬਾਤ ਮੈਂ ਸੱਤ ਕਹੂੰ, ਅੰਜਨੀ ਕਹਿੰਦੀ ਸੁਣ ਲਓ ਸੱਚੀ ਗੱਲ, ਮੇਰੇ ਵੀਰ ਕੇ ਵੀਰ ਸੁਤਾ ਕੇ ਸੁਤਾ, ਇਹ ਮੇਰਾ ਪੁੱਤਰ ਨਹੀਂ ਮੇਰਾ ਭਾਈ ਵੀ ਹੈ, ਮੇਰੇ ਵੀਰ ਕੇ ਵੀਰ ਸੁਤਾ ਕੇ ਸੁਤਾ। ਹੁਣ ਥੋੜਾ ਜਿਹਾ ਦਿਮਾਗ ਹੀ ਲੂਗਾ ਤੁਹਾਡਾ ਸੁਣ ਕੇ, ਸਖੀ ਸੱਤ ਕੀ ਬਾਤ ਮੈਂ ਸੱਤ ਕਹੂੰ, ਮੇਰੀ ਵੀਰ ਕੇ ਵੀਰ ਸੁਤਾ ਕੇ ਸੁਤਾ, ਮੋਹੇ ਕਾਹੇ ਕੀ ਲਾਜ ਵੀ ਹੁਣ ਸਖੀ,
मेरे कंत के कंत पिता के पिता। कदे देखी है गल, बापू भी होवे ते पति भी होवे। ते हुण लम्मा इतिहास है, ता हनुमान जन्मे असी। किते उन्हां नूं फरोड़ों पुराने ग्रंथां नूं फिर पता लगे, उस समय मोहनी अवतार धारण कीता सी, फिर हनुमंतर आराधे, फिर याद कीता हनुमान जी नूं पौण पुत्र आया कर संजोग। देखो राम जी की कथा लिखी हुई 12 वधीक विच, ਉਹ ਫਿਰ ਮਿਲਾਉਣ ਦਾ ਕੰਮ ਰਾਮ ਤੇ ਸੀਤਾ ਜੀ ਨੂੰ ਹਨੂਮਾਨ ਨੇ ਕੀਤਾ ਵਿਚੋਲਾ ਬਣ ਕੇ। ਆਇਆ ਕਰ ਸੰਜੋਗ, ਕਹਿੰਦਾ ਜੀ ਮੈਂ ਤਾਂ ਬਰੂਪੀ ਹੈ, ਜੇ ਮੈਨੂੰ ਮਿਲ ਵੀ ਗਈ ਉਹਨੇ ਮੈਨੂੰ ਪਛਾਣਨਾ ਹੀ ਨਹੀਂ, ਮੈਂ ਨਾ ਬਾਂਦਰ ਹੈ ਨਾ ਆਦਮੀ ਹੈ। ਫਿਰ ਰਾਮ ਜੀ ਨੇ ਆਪਣੀ ਮੁੰਦੀ ਦਿੱਤੀ, ਜੇ ਤੈਨੂੰ ਦਿਖ ਜਾਵੇ ਆ ਮੁੰਦੀ ਛਿੜਦੀ, ਇਹ ਮੁੰਦੀ ਆਪਣੇ ਪਤੀ ਦੀ ਮੁੰਦੀ ਦਾ ਪਤਾ ਹੀ ਹੁੰਦਾ, ਬੀਬੀਆਂ ਨੂੰ ਪਛਾਣ ਹੁੰਦੀ ਹੈ। ਉਹ ਫਿਰ ਜਿਹੜਾ ਬਣ ਸੀ ਸਾਧ ਸੰਗਤ ਉਹਦੇ ਵਿੱਚ ਗਏ, ਹਨੂੰਮਾਨ ਜੀ ਪੌਣ ਉਦਾਰੀ ਸੀ, ਉਹਨਾਂ ਦੀ ਸ਼ਕਤੀ ਸੀ। ਗੁਰਮੁਖ ਪਿਆਰਿਓ ਮਾਤਾ ਸੀਤਾ ਜੀ ਉੱਥੇ ਬਾਗ ਵਿੱਚ ਬੰਦ ਰੱਖੇ ਹੋਏ ਸੀ, ਪਰ ਰਾਮ ਨੂੰ ਨਹੀਂ ਪਤਾ ਲੱਗਿਆ, ਅਵਤਾਰ ਨੂੰ ਨਹੀਂ ਪਤਾ ਲੱਗਿਆ ਕਿੱਥੇ। ਅੰਤ ਨਾ ਪਾਵਤ ਦੇਵ ਸਰਬੈ, ਚਾਹੇ ਤ੍ਰੇਤੇ ਯੁੱਗ ਦੇ ਅਵਤਾਰ ਸੀ, ਪਤਾ ਹੀ ਨਹੀਂ ਲੱਗਿਆ ਕੀ ਖੇਡ ਵਰਤੀ ਹੈ, ਕਿੱਥੇ ਨੇ ਮਾਤਾ ਸੀਤਾ ਜੀ। ਉਹ ਤਾਂ ਹਨੂੰਮਾਨ ਜਾ ਕੇ ਪਤਾ ਲਿਆਇਆ, ਮੁੰਦੀ ਸਿਟੀ। ਫਿਰ ਉਹਨੇ ਕਿਹਾ ਹਾਂ ਠੀਕ ਹੈ ਤੂੰ ਰਾਮ ਦੇ ਕੋਲੋਂ ਆਏ। ਬਾ ਫਿਰ ਜਾ ਕੇ ਜਦੋਂ ਪਤਾ ਗਿਆ ਨਾ ਰਾਮ ਜੀ ਨੂੰ ਬਣਵਾਸ ਦੱਸਣ, ਛਾਲਾ ਮਾਰਨਾ ਤਾਂ ਇਸ ਜਾਤ ਦਾ ਉਈ ਕੰਮ ਹੈ, ਤੁਹਾਨੂੰ ਪਤਾ ਹੀ ਹੈ। ਪਰ ਜਦ ਕੋਈ ਚੀਜ਼ ਲੱਭ ਪਵੇ ਫਿਰ ਤਾਂ ਟਪੂਸੀਆ ਹੀ ਮਾਰਦਾ ਜਾਵੇ। ਹਨੂੰਮਾਨ ਬਹੁਤ ਖੁਸ਼ ਤੇ ਪੁੱਛਿਆ ਰਾਮ ਜੀ ਨੇ ਸੀਤਾ ਲੱਭੀ, ਕਹਿੰਦਾ ਜੀ ਲੱਭ ਪੀ ਹੈਗੀ। ਹੁਣ ਇੱਥੇ ਬਹੁਤ ਧਿਆਨ ਦਿਓ, ਇੱਕ ਗੱਲ ਕਹਿਣ ਲੱਗੇ ਮੈਂ ਸ਼ਾਸਤਰ ਦੀ। ਰਾਮ ਜੀ ਕਹਿੰਦੇ ਐ ਹਨਵੰਤ ਤੁਮ ਸਾਚ ਕਹੋ, ਜੀਵਤ ਹੈ ਕਿ ਮ੍ਰਿਤਕ ਹੈ। ਧਿਆਨ ਦਿਓ ਜਿਹੜਾ ਸਿਆਣੇ ਬੈਠੇ ਹੋ, ਰਾਮ ਜੀ ਕਹਿੰਦੇ ਤੂੰ ਸੀਤਾ ਨੂੰ ਦੇਖ ਕੇ ਆਇਆ, ਜਿਉਂਦੀ ਸੀ ਕਿ ਮਰੀ ਹੋਈ ਸੀ। ਦੇਖੋ ਕੈਸਾ ਸਵਾਲ ਖੜਾ ਕਰਦਾ, ਇਹ ਇੱਥੇ ਨੀ ਡਰਾਮੇ ਚ ਦੱਸਦੇ ਹੈਗੇ ਗੱਲਾਂ। ਜੀਵਤ ਹੈ ਕਿ ਮ੍ਰਿਤਕ ਹੈ, ਤੇ ਉਹ ਕਹਿੰਦਾ ਰਾਮ ਜੀ ਸੁਖ ਬੋਲੋ, ਮੈਂ ਟੋਲਦਾ ਮਸ਼ੀਨ ਲੱਭੀ ਹੈ, ਜਿਉਂਦੀ ਹੈ ਸੀਤਾ। ਜਦ ਕਿਹਾ ਨਾ ਜਿਉਂਦੀ ਹੈ, ਰਾਮ ਜੀ ਦਾ ਜਵਾਬ ਪਤਾ ਕੀ ਸੀ, ਜੋ ਜੀਵਤ ਹੈ ਤੋ ਪ੍ਰੀਤ ਨਹੀਂ। ਰਾਮ ਜੀ ਕਹਿੰਦੇ ਜੇ ਜਿਉਂਦੀ ਹੈ ਤਾਂ ਮੇਰੇ ਨਾਲ ਪਿਆਰ ਨਹੀਂ, ਜੇ ਮੇਰੇ ਨਾਲ ਪਿਆਰ ਹੁੰਦਾ ਮੇਰੇ ਵਿਛੋੜੇ ਵਿੱਚ ਮਰ ਜਾਂਦੀ। ਅੱਜ ਕੇ ਆਖੋ ਸਤਨਾਮ, ਕੈਸੀ ਠੋਕਰ ਮਾਰੀ, ਜੀਵਤ ਹੈ ਤੋ ਪ੍ਰੀਤ ਨਹੀਂ। ਫਿਰ ਕਾਹਦੀ ਪ੍ਰੀਤ ਹੈ ਜੇ ਵਿਛੜ ਕੇ ਵੀ, ਜਿਸ ਪਿਆਰੇ ਸਿਉ ਨੇਹੋ ਤਿਸ ਆਗੇ ਮਰ ਚੱਲੀਏ, ਦਿਰਘ ਜੀਵਨ ਸੰਸਾਰ ਤਾਂ ਕਹਿ ਪਾਛੈ ਜੀਵਨ। ਫਿਰ ਪ੍ਰੀਤ ਕਾਹਦੀ ਹੈ, ਹਨੂੰਮਾਨ ਵੀ ਸਤ ਵਾਲਾ ਸੀ, ਜਤ ਸਤ ਵਾਲਾ ਸੀ। ਗੁਰਮੁਖੋ ਨਿੰਦਿਆ ਨਹੀਂ ਕਰਨੀ, ਜਿੰਨਾ ਗੁਣ ਕਿਸੇ ਦਾ ਹੋਵੇ ਉਹਨੂੰ ਲੁਕੋ ਨਾ। ਬਸ ਜਦੇ ਸਮਝ ਗਿਆ ਵੀ ਕੰਮ ਤਾਂ ਵਿਗੜ ਗਿਆ, ਮੇਰੀ ਖਿੱਤ ਕਮਾਈ ਵੀ ਐਵੇਂ ਗਈ, ਇੰਨਾ ਟੋਲਦਾ ਫਿਰਿਆ। ਰਾਮ ਜੀ ਨੂੰ ਕਹਿੰਦਾ ਰਾਮ ਜੀ ਤੁਸੀਂ ਸੱਚ ਕਹਿੰਦੇ ਹੋ, ਪਰ ਮੈਨੂੰ ਮੈਂ ਤੁਹਾਨੂੰ ਦੱਸਦਾ ਵੀ ਮਰੀ ਕਿਉਂ ਨਹੀਂ। ਸਿਆਣਾ ਸੀ, ਮਰੀ ਕਿਉਂ ਨਹੀਂ, ਉਹ ਤਾਂ ਮਰ ਜਾਣੀ ਚਾਹੀਦੀ ਸੀ। ਕਹਿੰਦਾ ਹਾਂਜੀ ਬਿਲਕੁਲ ਸੱਚ ਕਹਿੰਦੇ ਹੋ ਤੁਸੀਂ, ਮਰ ਜਾਣਾ ਚਾਹੀਦਾ ਸੀ, ਮਰੀ ਕਿਉਂ ਨਹੀਂ। ਹਨੂੰਮਾਨ ਜੀ ਕਹਿੰਦੇ ਜਮ ਆਵਤ ਹੈ ਪਰ ਪਾਵਤ ਨਾਹੀ, ਪ੍ਰਾਨ ਬਸੈ ਪਦ ਪੰਕਜ ਮਾਹੀ। ਰਾਮ ਜੀ ਮਰ ਜਾਣਾ ਚਾਹੀਦਾ ਸੀ ਉਹਨੂੰ, ਪਰ ਮਰੀ ਤਾਂ ਨਹੀਂ, ਜਮ ਉਹਦੇ ਪ੍ਰਾਣਾਂ ਨੂੰ ਲੈਣ ਆਉਣੇ, ਉਥੇ ਪ੍ਰਾਣ ਹੈ ਨਹੀਂ, ਉਹਦੇ ਪ੍ਰਾਣ ਤੇਰੇ ਚਰਨਾਂ ਵਿੱਚ ਹੈ। ਅੱਜ ਖੇ ਆਖੋ ਸਤਨਾਮ, ਉਹਨੂੰ ਲੱਭਦਾ ਹੀ ਨਹੀਂ। ਜਮ ਆਵਤ ਹੈ ਪਰ ਪਾਵਤ, ਸਰੀਰ ਤਾਂ ਲਿਜਾਣਾ ਨਹੀਂ ਜਮਾਂ ਨੇ, ਪ੍ਰਾਣੇ ਲਿਜਾਣੇ ਨਾ, ਉਹ ਉੱਥੇ ਹੈ ਨਹੀਂ ਉਹਦੇ, ਉਹ ਤੁਹਾਡੇ ਚਰਨਾਂ ਵਿੱਚ ਤਾਂ ਬਚੀ ਪਈ ਹੈ। ਜੇ ਕਿਤੇ ਆਪਾਂ ਵੀ ਜੁੜ ਜਾਈਏ ਆਪਾਂ ਨੂੰ ਵੀ ਜਮ ਨਹੀਂ ਫੜਨਗੇ। ਅੱਜ ਖੇ ਆਖੋ ਸਤ, ਆਪਣੇ ਨੇੜੇ ਵੀ ਨਹੀਂ ਆਉਣਗੇ। ਜਮ ਆਵਤ ਹੈ ਪਰ ਪਾਵਤ ਨਾਹੀ, ਪ੍ਰਾਣ ਵਸੈ ਪ੍ਰਭ ਪੰਕਜ ਮਾਹੀ।
ਉਹ ਤਾਂ ਤੁਹਾਡੇ ਚਰਨਾਂ ਵਿੱਚ ਵਸ ਰਹੇ ਨੇ ਪ੍ਰਾਣ ਉਹਦੇ। ਇੱਥੇ ਗੱਲ ਇੰਨੀ ਉਹ ਗੁਰਮੁਖ ਪਿਆਰੇ ਉਹ 14 ਕਲਾ ਅਵਤਾਰ 33 ਯੁਗ ਦੇ ਨਹੀਂ ਪਤਾ ਲੱਗਿਆ ਕੁਦਰਤ ਦਾ। ਅੰਤ ਨ ਪਾਵਤ ਦੇਵ ਸਭ ਹੈ ਮੁਨ ਇੰਦਰ ਮਹਾਸ਼ਿਵ ਗਾਹ। ਸ਼ਿਵ ਜੀ ਦੀ ਗੱਲ ਸੁਣ ਲਓ, ਤ੍ਰਿਲੋਕੀ ਨਾਥ ਹੈ ਸ਼ਿਵ ਜੀ, ਬਹੁਤ ਵੱਡੀ ਪਦਵੀ, ਸਾਰੇ ਜੱਗ ਦਾ ਕਾਲ ਸਮਾਪਤੀ ਕਰਨ ਦਾ ਤਮੋ ਗੁਣ ਵਾਹਿਗੁਰੂ ਨੇ ਦਿੱਤਾ ਉਹਨੂੰ। ਬਾਣੀ ਮੰਨ ਰਹੀ ਹੈ, ਉਹਨੂੰ ਅਸੀਂ ਕਿਵੇਂ ਮੁਨਕਰ ਹੋ ਜਾਵਾਂਗੇ। ਏਕਾ ਮਾਈ ਜੁਗਤ ਵਿਆਈ, ਇਹ ਜੋ ਮਾਇਆ ਹੈ ਇੱਕ ਵਾਹਿਗੁਰੂ ਨੇ ਆਪਣੀ ਜੁਗਤੀ ਨਾਲ ਵਿਆਈ ਪ੍ਰਸੂਤ ਕੀਤੀ। ਇਸ ਜੁਗਤੀ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ ਇਹ ਮਾਇਆ ਵਾਹਿਗੁਰੂ ਨੇ ਕਿਵੇਂ ਬਣਾਈ ਹੈ, ਪਤਾ ਹੀ ਨਹੀਂ ਲੱਗਿਆ। ਤੇ ਗੁਰਸਿੱਖ ਪਿਆਰੇ ਉਹ ਤਿੰਨ ਚੇਲੇ ਪ੍ਰਵਾਨ, ਤਿੰਨ ਚੇਲੇ ਮੁਖੀ ਬਣਾ ਦਿੱਤੇ। ਪ੍ਰਬੰਧਕ ਆਫਿਸਰ ਜਿਹਨੂੰ ਐਡਮਿਨਿਸਟ੍ਰੇਟਿਵ ਆਫਿਸਰ ਕਹਿੰਦੇ ਹੋ ਤੁਸੀਂ, ਪ੍ਰਬੰਧ ਚਲਾਉਣ ਵਾਲੇ, ਇਹ ਉਹ ਇੱਕ ਸੰਸਾਰੀ ਬ੍ਰਹਮਾ ਤੂੰ ਪੈਦਾ ਕਰ ਰਜੋ ਗੁਣ ਵਾਹਿਗੁਰੂ ਦਾ। ਇੱਕ ਭੰਡਾਰੀ ਪੈਦਾ ਹੋਏ ਵੀ ਤਾਂ ਬਚਣਗੇ ਜੇ ਰੋਟੀ ਮਿਲੂ, ਤੂੰ ਉਹਨਾਂ ਦੀ ਪ੍ਰਤਪਾਲ ਕਰ ਸਤੋ ਗੁਣ। ਇੱਕ ਲਾਏ ਦੀ ਬਾਣ, ਇੱਥੇ ਦੀ ਪਾਠ ਜੁਦਾ ਭਾਈ, ਬਾਣ ਸ਼ਬਦ ਜੁਦਾ, ਲੈ ਨਾਮ ਜੁਦਾ, ਲੈ ਕਹਿੰਦੇ ਸੰਸਕ੍ਰਿਤ ਵਿੱਚ ਨਾਸ ਕਰਨ ਨੂੰ, ਬਾਣ ਕਹਿੰਦੇ ਸੁਭਾਅ ਨੂੰ। ਬ੍ਰਹਮਾ ਦਾ ਸੁਭਾਅ ਰਜੋ ਗੁਣੀ ਹੈ, ਵਿਸ਼ਨੂੰ ਜੀ ਦਾ ਸਤੋ ਗੁਣੀ ਹੈ, ਤੇ ਸ਼ਿਵ ਜੀ ਦਾ ਤਮੋ ਗੁਣ ਨਾਸ ਕਰਨ, ਉਹਦਾ ਸੁਭਾਅ ਬਾਣ ਆਦਤ ਹੈ। ਉਹ ਸ਼ਿਵਜੀ ਭਗਵਾਨ ਕਿੰਨੀ ਪੂਜਾ ਹੋ ਰਹੀ ਹੈ ਦੇਖ ਲਓ, ਕਿੰਨੇ ਦੇਵੀ ਦੇਵਤੇ ਜਾ ਕੇ ਮੱਥਾ ਟੇਕਦੇ ਨੇ, ਪ੍ਰਸ਼ਾਦ ਚੜ੍ਹਦੇ ਨੇ, ਮੰਦਰ ਬਣੇ ਨੇ। ਇਹ ਜਿੱਥੇ ਕੈਲਾਸ਼ਪੁਰੀ ਵਿੱਚ ਰਹੇ ਨੇ ਨਾ ਸ਼ਿਵਜੀ ਜੀ, ਇੱਥੇ ਹੁਣ ਪ੍ਰਮਾਣ ਆਇਆ ਕਿ ਵਾਹਿਗੁਰੂ ਦਾ ਅੰਤ ਨਹੀਂ ਪਾਇਆ ਸ਼ਿਵ ਜੀ ਨੇ। 88,000 ਬਸ ਦੀ ਯੋਗ ਤਪੱਸਿਆ ਤਾਂ ਕੀਤੀ। ਇਹਨਾਂ ਦਾ ਇੱਕ ਸੇਵਕ ਹੈ ਪਸ਼ਮੇਸ਼ਵਰ, ਜਿਵੇਂ ਆਪਣਾ ਸੇਵਾਦਾਰ ਰੱਖਿਆ ਨਹੀਂ ਉਹਦਾ ਮਹਾਂਪੁਰਸ਼ਾਂ ਨੇ ਖਾਸ, ਉਹ ਬਹੁਤ ਸੇਵਾ ਕਰਦਾ ਸੀ ਸ਼ਿਵ ਜੀ ਦੀ, ਬਹੁਤ ਸੇਵਾ। ਐਸੀ ਸੇਵਾ ਤੇ ਪ੍ਰਸੰਨ ਹੋਏ ਸ਼ਿਵ ਜੀ ਦੀ ਆਪਣੇ ਸੇਵਕ ਪਰਮੇਸ਼ਰ ਨੂੰ, ਕਹਿੰਦੇ ਜੋ ਕੁਝ ਮੰਗਣਾ ਮੰਗ ਲੈ, ਜੋ ਤੇਰੀ ਇੱਛਾ। ਤੇ ਗੁਰਮੁਖ ਪਿਆਰੇ ਉਹ ਪਰਮੇਸ਼ਰ ਨੇ ਮੰਗਿਆ ਕਿ ਸ਼ਿਵ ਹੋ ਨਾ ਜਾਨੀ ਕੰਕਨ ਪਰਮੇਸ਼ਰ ਦੀਨੋ। ਸੁਣੀਆਂ ਉੱਪਰ ਦੀਆਂ ਤੁਕਾਂ ਤੁਸੀਂ ਵਿਦਵਾਨ ਦੀਆਂ, ਸ਼ਕਰ ਹੂੰ ਨਾ ਜਾਨੀ ਰਿਖ ਗੌਤਮ ਕੇ ਦੁਆਰ ਗਏ, ਗੌਤਮ ਹੂੰ ਨਾ ਜਾਨੀ ਇਸ ਕੁੱਕੜ ਮੈਂ ਥੋਤ ਗਏ, ਰਾਮ ਹੂੰ ਨਾ ਜਾਨੀ ਮੇਰੀ ਸੀਆ ਹਰੀ ਰਾਵਣ ਨੇ, ਰਾਵਣ ਹੂੰ ਨਾ ਜਾਨੀ ਇਹ ਸੀਆ ਪਰਮ ਜੋਤ ਹੈ। ਉਹ ਵੀ ਦੁਨੀਆਂ ਦੀ ਇਸਤਰੀ ਉਹ ਸਮਝੀ ਗਿਆ ਵੀ ਮੌਤ ਕਰਾਊਗੀ ਮੇਰੀ, ਚਾਰ ਵੇਦਾਂ ਦਾ ਵਕਤਾ, ਰਾਵਣ ਵੀ ਨਹੀਂ ਕੁਦਰਤ ਨੂੰ ਸਮਝ ਸਕਿਆ ਵੀ ਘਰ ਕਾਂਡ ਬਰਬਾਦ ਹੋਊਗਾ ਇਸ ਕਰਮ ਕਰਕੇ। ਤੇ ਗਾਂ ਸ਼ਿਵ ਹੋ ਨਾ ਜਾਨੀ ਕੰਕਨ ਪਰਮੇਸ਼ਰ ਦੀਨੋ। ਸ਼ਿਵ ਜੀ ਕੋਲ ਜਿਹੜੀ ਸ਼ਕਤੀ ਹੈ ਨਾ ਗੁਰਮੁਖੋ, ਉਹਦੇ ਹੱਥ ਵਿੱਚ ਇੱਕ ਕੜਾ ਹੈ। ਇਹ ਕੜਾ ਐਵੇਂ ਨਹੀਂ ਦਿੱਤਾ ਤੁਹਾਨੂੰ, ਇਹਨੂੰ ਖੋਜੋ ਜਰਾ। ਸ਼ਿਵ ਜੀ ਦੇ ਹੱਥ ਵਿੱਚ ਕੜਾ ਹੈ ਲੋਹੇ ਦਾ, ਉਸ ਕੜੇ ਵਿੱਚ ਹੀ ਉਹਦੀ ਸ਼ਕਤੀ ਹੈ ਸਾਰੀ। ਤੇ ਜਿਸ ਕੜੇ ਨੂੰ ਜਿਹਦੇ ਹੱਥ ਸਿਰ ਪਰ ਕਰਕੇ ਕਹਿ ਦੇਵੇ ਭਸਮ, ਉਹ ਸਭ ਕੁਝ ਉਦੋਂ ਹੀ ਸਵਾਹ ਕਰ ਦਿੰਦਾ, ਉਸੇ ਵਿੱਚ ਸ਼ਕਤੀ ਹੈ ਕੜੇ ਦੇ ਵਿੱਚ। ਤੇ ਭਾਈ ਜਿਹੜਾ ਉਹਦਾ ਸੇਵਕ ਸੀ ਪਰਮੇਸ਼ਰ, ਸ਼ਿਵਜੀ ਜੀ ਕਹਿੰਦੇ ਮੰਗ ਲੈ, ਕਿਆ ਮੰਗਣਾ। ਗਾਹ ਉਹ ਭੁੱਲ ਗਿਆ, ਸੇਵਕ ਭੁੱਲ ਗਿਆ, ਪਰਮੇਸ਼ਰ ਕਹਿੰਦਾ ਹੋਰ ਇੱਥੇ ਕਾਹਨੂੰ ਕੁਝ ਮੰਗਣਾ, ਕਹਿੰਦਾ ਭਗਵਾਨ ਮੈਨੂੰ ਆਪਣਾ ਕੜਾ ਦੇ ਦੇ। ਉਹ ਜਿਹੜਾ ਸ਼ਿਵ ਜੀ ਦਾ ਕੜਾ ਸੀ ਉਹ ਮੰਗ ਲਿਆ ਸੇਵਕ ਨੇ, ਹੁਣ ਬਚਨ ਦੇ ਬੈਠਿਆ ਵੀ ਜੋ ਮੰਗੇਗਾ ਉਹੀ ਦਊ। ਬੇਸ਼ੱਕ ਬਚਨ ਦੇ ਦਿੱਤਾ ਸੀ ਕੋਈ ਨਹੀਂ, ਪਰ ਭੁੱਲ ਗਿਆ। ਤੁਹਾਨੂੰ ਵੀ ਬੇਨਤੀ ਹੈ, ਕਿੰਨਾ ਹੀ ਸੱਜਣ ਮਿੱਤਰ ਹੋਵੇ ਆਪਣਾ ਹਥਿਆਰ ਨਾ ਕਿਸੇ ਨੂੰ ਫੜਾਏ ਕਰੋ, ਕਦੇ ਵੀ ਹਥਿਆਰ ਨਹੀਂ ਦੇਣਾ ਕਿਸੇ ਨੂੰ। ਤੁਹਾਨੂੰ ਕਵੇ ਨਾ ਲੈ ਦੇਖ ਲਵਾਂ, ਨਾ ਨਾ, ਕਦੇ ਵੀ ਹਥਿਆਰ ਦੂਜੇ ਦੇ ਹੱਥ ਵਿੱਚ ਨਾ ਦਿਓ। ਕਈ ਉੱਧਰ ਦੇਖਦੇ ਹੈ, ਕਹਿੰਦੇ ਜੀ ਗੋਲੀਆਂ ਕੱਢ ਕੇ ਦੇ ਦਿਓ, ਰਿਵਾਲਵਰ ਦਿਖਾ ਦਿਓ, ਗੋਲੀਆਂ ਕੱਢ ਕੇ ਦੇ ਦਿਓ ਇਹਨੂੰ,
ਗੋਲੀਆਂ ਤਾਂ ਦੋ ਆਪਣੀ ਜੇਬ ਚ ਲਿਆਊਗਾ, ਕੁਛ ਸਕਦਾ ਤੇਰੀਆਂ ਤੇ ਕਿਆ ਕਰਨਾ ਉਹਨੇ, ਜੇ ਕੁਛ ਕਰਨਾ ਹੈ ਤਾਂ ਗੋਲੀਆਂ ਕਿਤੇ ਬੰਬ ਹੈ ਤਾਂ ਮੁੱਠੀ ਚ ਲਈ ਖੜਾ ਹੋਊਗਾ, ਪਾ ਕੇ ਤੇਰੇ ਹੀ ਕੀਰਤਨ ਸੋਹਲਾ ਪੜੂ ਪਹਿਲਾਂ। ਹਥਿਆਰ ਦੇ ਅਰਚ ਕਾਨ ਸਿੰਘ ਨਾਭੇ ਨੇ ਕੀਤੇ ਮਹਾਨ ਕੋਸ਼ ਵਿੱਚ। ਹਥਿਆਰ ਦਾ ਅਰਥ ਹੈ ਹੱਥ ਜਮਾ ਯਾਰ, ਨੋਟ ਕਰਿਓ, ਯਾਰ ਹੁੰਦਾ ਮਿੱਤਰ, ਹੱਥ ਹੁੰਦਾ ਹੱਥ। ਇਹ ਜਿਹੜੀ ਵਿਪਨ ਨੇ ਨਾ ਸ਼ਸਤਰ ਖਰੀਦੀ ਵੀ ਤੁਸੀਂ ਹੈ ਬੰਦੂਖ, ਲਾਇਸੈਂਸ ਤੁਹਾਡੇ ਨਾਂ ਹੈ, ਪੈਸੇ ਤੁਸੀਂ ਖਰਚੇ ਹੈ, ਪਰ ਮਿੱਤਰ ਤੁਹਾਡੀ ਨਹੀਂ ਹੈ। ਮਿੱਤਰ ਉਸੇ ਦੀ ਹੈ ਜਿਹਦੇ ਹੱਥ ਵਿੱਚ ਹੈ। ਅੱਜ ਕਹੇ ਅਖੋ ਸਤਨਾਮ ਹੱਥ ਯਾਰ, ਇਹ ਜਿਹਦੇ ਹੱਥ ਵਿੱਚ ਉਸੇ ਦਾ ਮਿੱਤਰ। ਬਸ ਉਸ ਬੰਦੂਖ ਨੇ ਨਹੀਂ ਦੇਖਣਾ ਮੇਰਾ ਮਾਲਕ ਕੌਣ ਹੈ, ਲਾਇਸੈਂਸ ਕਿਹਦੇ ਨਾਂ ਹੈ। ਜਿਹਦੇ ਹੱਥ ਵਿੱਚ ਹੈ ਉਹਦੇ ਦਾ ਹੁਕਮ ਮੰਨੂਗੀ, ਇਹਨੂੰ ਨਾ ਦਓ ਕਿਸੇ ਨੂੰ। ਉਹ ਭੁੱਲ ਗਿਆ ਤ੍ਰਿਲੋਕੀ ਨਾਥ ਜੀ ਦਾ ਪ੍ਰਮਾਣ ਦੇ ਰਹੇ ਨੇ ਉਹਦੀ ਕੁਦਰਤ, ਭੁੱਲ ਕੇ ਆਪਣਾ ਹਥਿਆਰ ਦੇ ਤਾ ਕੜਾ ਆਪਣੇ ਪਸਮੇਸ਼ਰ, ਤ੍ਰਿਲੋਕੀ ਨਾਥ ਭੁੱਲ ਗਿਆ ਆਪਣੀ ਤਾਂ ਗੱਲੇ ਛੱਡੋ ਫਿਰ ਕੀ ਹੈ। ਅੰਤ ਨ ਪਾਵਤ ਦੇਵ ਸਰਬੈ ਮੁਨ ਇੰਦਰ ਮਹਾਸ਼ੇਵ, ਦੇ ਤਾ ਕੜਾ ਆਪਣਾ ਹਥਿਆਰ, ਜਾਣਿਆ ਨੀ ਵੀ ਭਾਵੀ ਆ ਗਈ, ਉਹਨੇ ਤਾਂ ਦੇਤਾ ਗਾਹ ਚੇਲਾ ਭੁੱਲ ਗਿਆ। ਚੇਲੇ ਨੇ ਲੈ ਲਿਆ, ਬੜਾ ਖੁਸ਼ੀ ਹੋਇਆ ਤੇ ਚੇਲਾ ਕਹਿੰਦਾ ਹੁਣ ਇਹ ਹੋਰ ਪਰ ਕਾਹਨੂੰ ਵਰਤਣਾ, ਇਸੇ ਪਰ ਵਰਤਦੇ, ਸ਼ਿਵ ਜੀ ਨੂੰ ਇਹ ਮਾਰੋ ਕਰੋ, ਭਸਮ ਪਾਰਵਤੀ ਨਾਲ ਕਰਾਓ ਵਿਆਹ, ਅਖੋ ਸਤਨਾਮ ਸ਼ਿਵਪੁਰੀ ਦੇ ਹੋ ਮਾਲਕ, ਕਿੱਡੇ ਕਿੱਡੇ ਇੱਥੇ ਅੰਤ ਨਹੀਂ ਪਾ ਸਕੇ, ਆਪਾਂ ਤਾਂ ਉਹੀ ਡਾਂਗ ਚੱਕੀ ਫਿਰਦੇ ਹਾਂ, ਆਪਾਂ ਨੂੰ ਤਾਂ ਪਤਾ ਹੀ ਕੀ ਲੱਗਣਾ। ਤੇ ਗੁਰਸਿੱਖ ਪਿਆਰਿਓ ਉਹਦੀ ਨੀਤ ਬਦਲ ਗਈ, ਵੀ ਆਹ ਸ਼ਿਵਪੁਰੀ ਸਾਂਭੋ, ਹੋਰ ਕਾਹਨੂੰ ਕਿਸੇ ਨੂੰ ਮਾਰਨਾ, ਮੈਨੂੰ ਲੋਕ ਸ਼ਿਵ ਜੀ ਕਹਿਣਗੇ, ਸ਼ਕਤੀ ਤਾਂ ਹੁਣ ਮੇਰੇ ਕੋਲ ਹੈ, ਲਾਇਸੈਂਸ ਆ ਗਿਆ ਮੇਰੇ ਕੋਲ। ਬਸ ਸ਼ਿਵ ਜੀ ਭਗਵਾਨ ਸਮਝ ਗਏ ਵੀ ਗਲਤ ਆ, ਮੈਂ ਤੋਂ ਗਲਤੀ ਹੋ ਗਈ। ਉਹ ਤਿਆਰੀਆਂ ਹੀ ਤੁਰੀਆਂ ਕਰਦਾ ਤਾ ਵੀ ਅੱਜ ਰਾਤ ਨੂੰ ਇਹਨੂੰ ਸੋਧ ਦੇਣਾ ਸ਼ਿਵ ਜੀ ਨੂੰ, ਤੇ ਸੇਵਾ ਕਰਨ ਜਦੋਂ ਮੈਂ ਜਾਣਾ ਨਾ ਤੜਕੇ ਨੂੰ ਇਸ਼ਨਾਨ ਕਰਾਉਣ, ਚੇਲਾ ਹੀ ਜਾਂਦਾ ਹੁੰਦਾ ਵੀ ਪੈ ਦੇ ਹੀ ਸਿਰ ਪਰ ਘਸਾ ਦੇਣਾ, ਭਸਮ ਉੱਠਣੇ ਨਹੀਂ ਦੇਣਾ। ਉਹ ਸਮਝ ਗਏ ਵੀ ਗੱਲ ਤਾਂ ਵਿਗੜ ਗਈ। ਗੁਰਸਿੱਖ ਪਿਆਰਿਓ ਸੰਤ ਮਹਾਰਾਜ ਜਿਹੜੇ ਬਾਬਾ ਕਰਮ ਸਿੰਘ ਜੀ ਹੋਏ ਨੇ ਹੋਤੀ ਮਰਦਾਨ ਵਾਲੇ, ਤੁਸੀਂ ਨਾਂ ਤਾਂ ਸੁਣਿਆ ਉਹਨਾਂ ਨੂੰ ਤਾਂ ਹੋਤੀ ਮਰਦਾਨ, ਇਹ ਦੋ ਸ਼ਹਿਰ ਹੈ ਹੋਤੀ ਅਤੇ ਮਰਦਾਨ, ਇੱਕ ਸ਼ਹਿਰ ਹੈ ਇੱਕ ਕੈਂਟ ਹੈ, ਇਹ ਦੋ ਜੁਦੇ ਜੁਦੇ ਨੇ। ਹੋਤੀ ਮਰਦਾਨ ਵਿੱਚ ਲੰਡਾ ਦਰਿਆ ਵਗਦਾ, ਉੱਥੇ ਉੱਥੇ ਉਹਨਾਂ ਦਾ ਡੇਰਾ ਹੈ ਹੋਤੀ ਮਰਦਾਨ ਵਾਲੇ। ਇਹ ਰਾੜੇ ਸਾਹਿਬ ਵਾਲਿਆਂ ਦੀ ਹੋਤੀ ਮਰਦਾਨ ਵਾਲਿਆਂ ਦੀ ਸੰਪਰਦਾਇ, ਨੋਟ ਰੱਖਿਓ, ਇਹ ਉਸੀ ਸੰਪਰਦਾ ਦੇ ਸੰਤ ਨੇ ਜਿਹਨੇ ਰਾੜੇ ਵਾਲੇ ਨੇ। ਤਾਂ ਹੀ ਰਾੜਾ ਸਾਹਿਬ ਤਾਂ ਆਪਾਂ ਕਹੀ ਜਾਂਦੇ, ਕਦੇ ਦਰਸ਼ਨ ਕਰਨ ਜਾਓ, ਉਸ ਗੁਰਦੁਆਰੇ ਦਾ ਨਾਮ ਹੈ ਗੁਰਦੁਆਰਾ ਕਰਮਸਰ, ਕਾਗਜ਼ਾਂ 'ਚ ਕਰਮਸਰ ਹੈ, ਰਾੜੇ ਦੀ ਤਾਂ ਜ਼ਮੀਨ ਕਰਕੇ ਰਾੜਾ ਰਾੜਾ ਕਹੀ ਜਾਂਦੇ ਆਪਾਂ, ਅਸਲ ਨਾਂ ਹੈ ਕਰਮਸਰ। ਬਾਬਾ ਕਰਮ ਸਿੰਘ ਜੀ ਹੋਏ ਹੋਤੀ ਮਰਦਾਨ ਵਾਲੇ ਵੱਡੇ, ਜਿਨ੍ਹਾਂ ਨੇ ਫੌਜ ਵਿੱਚ ਜਿਨ੍ਹਾਂ ਦੀ ਜਗ੍ਹਾ ਆ ਕੇ ਰੱਬ ਨੇ ਪਹਿਰਾ ਦਿੱਤਾ ਨਿਤਨੇਮ ਕਰਦਿਆਂ ਦਾ, ਸੰਤਰੀ ਰੱਬ ਬਣ ਕੇ ਖੜ ਗਏ ਸੀ। ਉਹਨਾਂ ਤੋਂ ਦੂਜੇ ਨੰਬਰ 'ਤੇ ਹੋਏ ਬਾਬਾ ਆਇਆ ਸਿੰਘ ਜੀ, ਉਹਨਾਂ ਦੀ ਗੱਦੀ 'ਤੇ। ਉਹ ਗੱਦੀ ਗੁੱਦੀ ਦਾ ਕੋਈ ਝਗੜਾ ਹੋਣਾ, ਇੱਕ ਚੇਲੇ ਹੀ ਜ਼ਹਿਰ ਲੈ ਕੇ ਆ ਗਿਆ ਉਹਨਾਂ ਨੂੰ ਵੀ ਸਮਾਪਤ ਕਰੀਏ ਬਾਬਾ ਆਇਆ ਸਿੰਘ ਜੀ। ਬਾਬਾ ਖੁਦਾ ਸਿੰਘ ਜੀ ਹੋਏ ਨੇ ਗੱਦੀ ਐਸੀ, ਉਹ ਆਪਾਂ ਜੁੜੇ ਨਹੀਂ, ਆਪਾਂ ਨੂੰ ਤਾਂ ਤੋੜਦੇ ਅੱਜ ਕੱਲ੍ਹ, ਕਹਿੰਦੇ ਸਾਧਾ ਸੰਤਾਂ ਦੇ ਕੋਲੇ ਨਾ ਜਾਓ। ਮੈਂ ਤਾਂ ਬਾਹਰ ਵੀ ਸਾਰੀਆਂ ਮੀਟਿੰਗਾਂ ਵਿੱਚ ਬੇਨਤੀ ਕੀਤੀ ਹੈ, ਗੁਰਦੁਆਰੇ ਬਣਾ ਲਓ, ਲੰਗਰ ਲਾ ਲਓ, ਖੰਡ ਪਾਠ ਕਰੀ ਜਾਇਓ, ਬੰਦੂਕਾਂ ਚੱਕੀ ਫਿਰੀ ਜਾਓ, ਪਰ ਸਿੱਖੀ ਦਾ ਪ੍ਰਚਾਰ ਸਾਧੂ ਸਮਾਜ ਬਿਨਾਂ ਨਹੀਂ ਹੋਣਾ। ਅੱਜ ਕਹੇ ਆਖੋ ਸਾਹਿਬ, ਇਹ ਮੰਨਣਾ ਪਊਗਾ ਤੁਹਾਨੂੰ, ਸਾਧੂ ਸਮਾਜ ਬਿਨਾਂ ਧਰਮ ਦਾ ਪ੍ਰਚਾਰ ਨਹੀਂ ਹੋ ਸਕਦਾ। ਹੋਰ ਜੋ ਮਰਜ਼ੀ ਕਰੀ ਜਾਓ ਤੁਸੀਂ ਗੁਰਮੁਖ ਪਿਆਰੇ, ਇੱਕ ਗਿਣੀ ਮਿੱਠੀ ਸਾਜਿਸ਼ ਹੈ ਕਿ ਸਿੱਖ ਔਰ ਸੰਤ ਵਿੱਚ ਪਾੜਾ ਪਾ ਦਿਓ, ਇਹਨਾਂ ਦਾ ਪ੍ਰਚਾਰ ਬੰਦ ਹੋਵੇ, ਇਹਨਾਂ ਸਾਜਿਸ਼ਾਂ ਨੂੰ ਅਸੀਂ ਸਮਝ ਨਹੀਂ ਸਕੇ। ਬਹੁਤ ਡੂੰਘੀਆਂ ਸਾਜਿਸ਼ਾਂ ਸਾਡੇ ਨਾਲ ਖੇਡ ਰਹੇ ਨੇ ਕਿ ਸੰਤ ਸਮਾਜ ਜੁਦਾ ਕਰ ਦਿਓ, ਸਿੱਖ ਨੂੰ ਜੁਦਾ ਕਰ ਦਿਓ। ਅਤੇ ਗੁਰਸਿੱਖ ਪਿਆਰਿਓ ਉਹ ਆ ਗਏ ਲੈ ਕੇ ਦੁੱਧ ਦੇ ਵਿੱਚ ਜ਼ਹਿਰ ਪਾ ਕੇ, ਮਹਾਂਪੁਰਸ਼ਾਂ ਨੇ ਪੀ ਲਈ, ਕੋਈ ਵੀ ਅਸਰ ਨਹੀਂ ਹੋਇਆ। ਕਹਿੰਦਾ ਜ਼ਹਿਰ ਨਕਲੀ ਹੋਊ,
दोबारा होर असली ले आया, वो भी पी ली, वो भी असर ना होया। तीन बार जद लेके आया बहुत स्ट्रोंग, फिर वो संत महाराज आया सिंह जी कहंदे संगत विच भाई दो बार तां तैं कोशिश कर ली असी मरे नहीं, पर हुण तैनू निराश नहीं करन, तैनू पता काते नहीं मरे, मैं तेरी जहर जहर करके पीती होनी आज के आखो सत, मैं उन्हूं जहर समझे ही नहीं। साधु दी बिरती किथे है, जैसा अमृत तैसी बिख खट, मैं तो तेरी भावना करके अमृत करके पींदा सी, खत्म ही नहीं होया तेरी हुण भावना, अज जहर करके पीनी है, क्योंकि तेरी भावना पूरी करनी है, साडा समा आया होया है, अज के आखो सतनाम। उत्थे तां अवस्था ही होर हुंदी है गुरमुख प्यारे, आपां उत्थे पुज्जे नहीं सकदे, आपां नूं तां ईरखा द्वैश विच पाता साडे लाणे ने, तोड़ता एक दूजे तो, बस तोड़न विच फायदा उहनां नूं, जे आपां जुड़े रहे ते अपने कन्नी उंगली कौन करदा। मैं तां स्पष्ट गुरु दी हजूरी विच कहिंदा, जे अमृतसर विच 84 दे विच जदों अटैक होया ना, सिखां विच फुटना पैंदी, अकाल तख्त नहीं सी टहिंदा, उन्हां दी जुरत नहीं सी पैणी उत्थे बढ़न दी। पहला उन्होंने साजिश करके अपने तो ही अपने मरौने शुरू करते, उत्थे इस कुंडी नूं आपां समझे ही नहीं, इत्थे तां गल्लां ही हो रहे हैं, इत्थे तां अखबार इन्ने झूठ बोलदे हैं भी अखबार देख के फूकण नूं जी करदा, उन्हां नूं असलीत है ही नहीं। इत्थे किन्ने मुगालते च पाया, किन्ना बुद्धू बनाया इन्हां लोकां ने इन्हां नूं, ते तुसी अखबारां दे पढ़ पढ़ के बस कही जाने ठीक है। गुरसिख प्यारे, सब तो पहली वड्डी गल, उत्थे सेंटर ने फुट पाई, जिन्ने भी अदारे सी अमृतसर विच इक दूजे दे दुश्मन बनाते, बस ओही कारण बने काल तख्त टहण दा, यही साजिश चल रही है हुण भी, जुदे जुदे कर दो। इत्थे देखो किन्ने लाने कमेंट्री च, कले कले गुरुद्वारे दे, कली कली मर्यादा है, के आखो सतना, किस डर लगूगा सिख, किनू मनूगा, ये जान बुझ के सासा ने, जा बाणी इक है, साडा बाणा इक है, फिर फर्क क्यों दूजे दी जगह, इका बाणी इक गोर इको शब्द विचार, ओह भी गुरु ग्रंथ साहब नू गुरु कहने, वो भी खंडे बाटे दे अमृत नू अमृत कहने, पर विचार इक रही नहीं, ये छड़ी नहीं, ये जान बुझ के साजशा ने, इन्हां नू सोचिया करो बैठ के, बस इन्हां नू जुदे जुदे कर दो गुरमुख, वो महापुरशां तो बिना, नोट कर लियो, कदे भी धर्म का प्रचार नहीं होगा, जिन्हें मर्जी मेरे वर्गे बाजे ढोलकियां ढड़सारंगे खड़काई जाओ, जिन्हें मर्जी रागी राग करी जान, धर्म का प्रचार एक धर्मी पुरश ही कर सकता है, दूजे तो नहीं होगा कदे भी। ते गुरसिख प्यारियो, वो गद्दी कहंदे अज इहनू जहर करके पीने, बाबा खुदा सिंह जी होए ने उसे डेरे विच, जिवें इत्थे जथेदार लांगरी, गुरमुख प्यारियो दाल उबण लगी देगे विचों, कोई कहण दी गल नहीं है, सवा मण नूण एक दिन दा लंगर विच सवा मण नूण लगदा सी, सवा मण नूण किन्नी दाल विच पैंदा होवे तुसीं कैलकुलेट कर रहे हो, इन्नी संगत दा लंगर एक दिन बनदा सी, उत्थे सवा मण तां नूण नूण पैंदा सी रसोई विच, हिसाब ला लो फिर कित्थे कि जांदा हो कम, ऐसी अवस्था उह देह गुब्बण लगी ते कड़छी कोल है नहीं सी, उबाला आ गया, बाबा खुदा सिंह जी महाराज ने देगे दे विच अपनी बाह फेरती संगत दे सामने, गुरसिख प्यारे वाहिगुरु दा सिमरन, ऐसे करनी वाले महापुरख होए जिन्हां तो सानू अज तोड़िया जा रहा है, सानू दूर कीता जा रहा, उन्हां तो जान बुझ के गिणी मिती साजिश। ते गुरसिख प्यारे, सतगुर पातशाह बचन इत्थे करदे ने, जिहड़े अहे जे साधु होंदे ना, बस एक गुरमत दे साधु, गुरमत दे गुरु, गुरु सिख गुरु घर दे, ओ नहीं भुले है, नहीं तो सारी दुनिया भुलदी हो गई है, अज के आखो सत, इत्थे लियाउणा पटाने तुहानू, ते प्रमाण क्यों दे रहे ने, बस जदों आया मारन
ਫਿਰ ਸ਼ਿਵਜੀ ਭਗਵਾਨ ਨੱਠੇ ਰਾਤ ਨੂੰ ਉੱਠਣ ਤੋਂ ਪਹਿਲਾਂ ਹੀ ਰਾਤੋ ਰਾਤ ਖਿਸਕ ਮੰਤਰ ਹੋ ਕੇ ਕੈਲਾਸ਼ਪੁਰੀ ਤੋਂ ਪੇ ਨੇ ਅੱਜ ਮਾਰ ਦੇਣ। ਉਹਨੂੰ ਵੀ ਪਤਾ ਲੱਗ ਗਿਆ ਵੀ ਸ਼ਿਕਾਰ ਤਾਂ ਗਿਆ ਵੀ ਉਹਨੇ ਬਾਹਰ ਜਾ ਕੇ ਰੌਲਾ ਪਾ ਦੇਣਾ, ਮੈਨੂੰ ਫੜਾ ਦੇਣਾ। ਪਿੱਛੇ ਪਿੱਛੇ ਉਹ ਆ ਸ਼ਿਵ ਜੋਗ ਕਰੀ ਜਿਹੜਾ ਬਚਨ ਹੈ, ਐਡਾ ਭਗਵਾਨ ਤੇ ਲੋਕੀ ਦਾ ਨਾਥੋ ਨੀ ਅੰਤ ਪਾ ਸਕਿਆ ਕੁਦਰਤ ਦਾ। ਪਿੱਛੇ ਪਿੱਛੇ ਚੇਲਾ ਕੰਗਣ ਲਈ ਆਵੇ ਮਾਰਨ ਵਾਲਾ, ਮੂਹਰੇ ਮੂਹਰੇ ਸ਼ਿਵਜੀ। ਹੁਣ ਚੇਲਾ ਤਕੜਾ ਹੁੰਦਾ, ਮਹੰਤ ਤੇ ਨੱਠਣਾ ਔਖਾ, ਤੁਹਾਨੂੰ ਪਤਾ ਹੀ ਹੈ। ਬਾ ਫਿਰ ਗੁਰਮੁਖ ਪਿਆਰਿਓ, ਨੇਪਾਲ ਦੀਆਂ ਪਹਾੜੀਆਂ ਆ ਗਈਆਂ, ਹੁਣ ਮੰਦਰ ਜਾ ਕੇ ਦੇਖ ਲਿਓ। ਜਦ ਸ਼ਿਵਜੀ ਥੱਕ ਗਿਆ ਵੀ ਹੁਣ ਨੀ ਨੱਠ ਹੋਣਾ, ਇਹਨੇ ਮਾਰ ਦੇਣੇ, ਫਿਰ ਸ਼ਿਵਜੀ ਮਹਾਰਾਜ ਨੇ ਝੋਟੇ ਦਾ ਰੂਪ ਧਾਰਨ ਕਰਿਆ, ਮੈਂ ਖਾਸੁਰ, ਝੋਟਾ ਬਣੇ ਸ਼ਿਵਜੀ ਤੇ ਝੋਟਾ ਬਣ ਕੇ ਨਾ ਆਪਣਾ ਸਿਰ ਨੇਪਾਲ ਦੀ ਪਹਾੜੀ ਦੇ ਵਿੱਚ ਘਸੋਤਾ, ਬਾਡੀ ਰਹਿ ਗਈ ਪਿੱਛੇ। ਉਹ ਪਿੱਛੋਂ ਉਹ ਚਲਿਆ ਗਿਆ ਪਸਮੇਸ਼ਰ ਜੀ ਦੇ ਕੋਲ, ਖੜਾ ਸੀ ਵੀ ਮਾਰਨੇ। ਉਹ ਹੁਣ ਢੂਹੀ ਪਰ ਘਸਾ ਕੇ ਕਹੀ ਜਾਵੇ ਭਸਮ ਭਸਮ ਭਸਮ, ਜਦ ਤੱਕ ਸਿਰ ਪਰ ਨਹੀਂ ਸੀ ਜਾਂਦਾ ਭਸਮ ਨਹੀਂ ਸੀ ਹੁੰਦਾ। ਅਖੋ ਸਤਨਾਮ, ਉਹਦੀ ਸ਼ਰਤ ਸੀ ਵੀ ਸਿਰ ਪਰ ਜਾਊ ਕਦਾ ਤਾਂ ਭਸਮ ਹੋ, ਉਹ ਕਸਾਈ ਜਾਵੇ ਉੱਥੇ ਤੇ ਜਦ ਭੁੱਖ ਜੀ ਲੱਗੇ ਜੰਗਲਾਂ ਚ ਪਹਾੜਾਂ ਚ ਫਲ ਹੁੰਦੇ ਆ ਖਾ ਕੇ ਫਿਰ ਆਜੇ ਕਰੇ। ਸ਼ਿਵ ਜੀ ਫਸਿਆ ਹੋਇਆ ਵਿੱਚ ਵਿਚਾਰਾ ਮਰਨ ਲੱਗਿਆ ਭੁੱਖਾ, ਫਿਰ ਪਾਈ ਦੁਹਾਈ ਸ਼ਿਵ ਜੀ ਨੇ, ਸ਼ਿਵ ਜੋਗ ਕਰੀ ਪਾਠ ਆਇਆ। ਹੁਣ ਪਤਾ ਨੀ ਲੱਗਿਆ ਕੁਦਰਤ ਦਾ, ਮਾਣ ਕਰ ਬੈਠਿਆ ਮੈਂ ਦੁਨੀਆਂ ਜਿਹਨੂੰ ਮਰਜ਼ੀ ਮਾਰ ਦਵਾਂ, ਮੇਰੇ ਹੱਥ ਕਾਲ ਦੇ ਦਿੱਤਾ ਰੱਬ ਨੇ, ਕੌਣ ਹੈ ਮੇਰੇ ਸਾਹਮਣੇ ਖੜਨ ਵਾਲਾ। ਬਸ ਫਿਰ ਦੁਹਾਈ ਪਾਈ ਕਿ ਬਾਪੂ ਛਡਾ ਹੁਣ ਇੱਥੋਂ, ਇਹਦੇ ਕੜੇ ਦੀ ਤਾਂ ਲੋੜ ਹੀ ਨੀ, ਮੈਂ ਤਾਂ ਭੁੱਖੇ ਨਹੀਂ ਮਰ ਜਾਣਾ, ਕੋਈ ਸਤਨਾਮ ਕੜੇ ਕੋੜੇ ਦੀ ਤਾਂ ਲੋੜ ਹੀ ਨੀ ਪੈਣੀ। ਉਦੋਂ ਗੁਰਮੁਖ ਪਿਆਰੇ ਫਿਰ ਭਗਵਾਨ ਨੇ ਕਹਿੰਦੇ ਚਲੋ ਤੇਰਾ ਮਾਣ ਇਹ ਤੋੜਨਾ ਸੀ, ਤੈਨੂੰ ਦੱਸਣਾ ਹੀ ਸੀ ਤੇਰੇ ਕੋਲ ਕਿੰਨਾ ਕੁ ਕੁਝ ਹੈਗਾ, ਤੂੰ ਅੰਤ ਪਾਉਣਾ ਵਾਹਿਗੁਰੂ ਦਾ, ਬਣਾਉਣ ਵਾਲੇ ਦਾ ਬਣਨ ਵਾਲਾ ਅੰਤ ਪਾਉਂਦਾ, ਕਦੇ ਪਾ ਸਕਦਾ? ਕਰਤੇ ਦੀ ਮਿਤ ਕਰਤਾ ਜਾਣੂ, ਕਿਰਤ ਨਹੀਂ ਜਾਣਦੀ ਹੁੰਦੀ ਕਦੇ ਵੀ, ਬਣਾਉਣ ਵਾਲਾ ਹਮੇਸ਼ਾ ਵੱਡਾ ਹੁੰਦਾ ਉਹ ਤ੍ਰਿਲੋਕੀ ਨਾਥ। ਉਦੋਂ ਫਿਰ ਬੇਨਤੀਆਂ ਸੁਣ ਕੇ ਜਿਹੜਾ ਮੈਂ ਤੁਹਾਨੂੰ ਬਚਨ ਕੀਤਾ ਨਾ ਮੋਹਣੀ ਅਵਤਾਰ, ਉਦੋਂ ਭਗਵਾਨ ਨੇ ਧਾਰਨ ਕੀਤਾ ਆਪਣੇ ਸੇਵਕ ਦੀ ਲੱਜਿਆ ਰੱਖਣ ਖਾਤਰ। ਬਹੁਤ ਸੁੰਦਰ ਰੂਪਵਤੀ ਪਾਰਵਤੀ ਦਾ ਰੂਪ ਧਾਰਨ ਕਰਕੇ ਫਿਰ ਵਿਸ਼ਨੂੰ ਜੀ ਉੱਥੇ ਚਲੇ ਗਏ ਜਿੱਥੇ ਉਹ ਕੜਾ ਘਸਾਉਂਦਾ ਤਾਂ ਪਿੱਠ ਪਰ, ਉੱਥੇ ਮੋਹਣੀ ਅਵਤਾਰ ਹੈ, ਯਾਦ ਰੱਖਿਓ ਜਿਹੜੇ ਮੋਹਣੀ ਅਵਤਾਰ ਦੀ ਕਥਾ ਚੱਲਦੀ ਹੈ, ਉਹ ਬਣ ਕੇ ਗਏ ਫਿਰ ਮੋਹਣੀ ਸਰੂਪ ਭਗਵਾਨ ਪਰਮੇਸ਼ਰ ਨੂੰ ਕਹਿੰਦੇ ਆ ਜਾਏ ਤਾਂ ਮਰ ਗਏ, ਇੱਥੇ ਕਾਹਨੂੰ ਕੜਾ ਘਸਾਉਣਾ, ਹੁਣ ਆ ਚੱਲੀਏ ਸ਼ਿਵਪੁਰੀ ਨੂੰ ਵਿਆਹ ਕਰਾ ਮੇਰੇ ਨਾਲ। ਬਸ ਗਾਹਾਂ ਉਹ ਭੁੱਲ ਗਿਆ ਵੀ ਹਾਂ ਇਹੀ ਪਾਰਵਤੀ ਹੈ, ਉਹ ਵੀ ਨਹੀਂ ਜਾਣ ਸਕਿਆ ਕੁਦਰਤ ਨੂੰ। ਬਹੁਤ ਖੁਸ਼ ਕਹਿੰਦਾ ਜਿਹੜੀ ਚੀਜ਼ ਚਾਹੁੰਦੇ ਸੀ ਮਿਲ ਗਏ, ਉਹ ਪਾਰਵਤੀ ਦੇ ਰੂਪ ਵਿੱਚ ਮੋਹਣੀ ਅਵਤਾਰ ਵਾਹਿਗੁਰੂ ਦਾ ਨਾਂ ਤੁਰਿਆ ਆਵੇ ਲਈ ਪਰਮੇਸ਼ਰ ਨੂੰ। ਗੱਲਾਂ ਕਰਦੇ ਆਉਣ ਖੁਸ਼ੀਆਂ ਦੀਆਂ, ਰਸਤੇ 'ਚ ਆ ਗਿਆ ਬਾਗ ਬਹੁਤ ਸੋਹਣਾ, ਫਲ ਫੁੱਲ ਲੱਗੇ ਵੇ, ਪਰਮੇਸ਼ਰ ਤੂੰ ਮੇਰਾ ਪਤੀ ਤਾਂ ਬਣਨਾ, ਤੈਨੂੰ ਸ਼ਿਵਜੀ ਵਾਲੇ ਕੰਮ ਵੀ ਆਉਣੇ ਕਰਨੇ, ਮੇਰੇ ਪਤੀ ਵਾਲੇ ਕੰਮ ਜਾਣਨੇ ਤੂੰ। ਕਹਿੰਦਾ ਬੜੀ ਕਿਹੜੀ ਗੱਲ ਹੈ, ਜਿਹੜੀ ਉਹਦੀ ਸ਼ਕਤੀ ਹੈ ਉਹ ਤਾਂ ਮੇਰੇ ਕੋਲ ਹੈ। ਕਹਿੰਦਾ ਕੜਾ ਮੈਂ ਕਾਲ ਕਰਨ ਲੱਗ ਜਾਣਾ ਲੋਕਾਂ ਦਾ, ਜਟਾ ਮੈਂ ਰੱਖ ਲੈਣੀ ਹੈ, ਕਹਿੰਦਾ ਤੂੰ ਵੀ ਫੜ ਲਓ ਸੱਪ ਪਾ ਲਓ। ਹੁਣ ਕਹਿੰਦਾ ਮੈਨੂੰ ਸੱਪ ਮਾਰਨਗੇ, ਕਾਲ ਮੇਰੇ ਕੋਲ, ਸਭ ਗੱਲਾਂ ਕਹੀ ਗਿਆ ਮਾਣ ਚ। ਉਹ ਮੋਹਣੀ ਅਵਤਾਰ ਕਹਿਣ ਲੱਗੇ ਇੱਕ ਕੰਮ ਹੋਰ ਵੀ ਕਰਦੇ ਹੁੰਦੇ ਤੇ ਸ਼ਿਵਜੀ ਮਹਾਰਾਜ, ਉਹ ਭੋਲੇ ਨਾਥ ਡਾਊਰੂ ਵਜਾ ਕੇ ਨੱਚਦੇ ਹੁੰਦੇ ਤੇ ਤੈਨੂੰ ਨੱਚਣਾ ਆਉਂਦਾ? ਮੋਹਣੀ ਅਵਤਾਰ ਨਹੀਂ ਜਾਣਿਆ ਕੁਦਰਤ ਨੂੰ, ਉਹ ਚੌੜਾ ਹੋ ਕੇ ਕਹਿੰਦਾ ਕਹਿੰਦਾ ਨੱਚਣਾ ਵੀ ਕੋਈ PhD ਹੈ ਤੇ ਜਿਹੜਾ ਮਰਜ਼ੀ ਨੱਚ ਲਵੇ, ਨੱਚਣੇ ਦਾ ਕੋਈ ਕੋਰਸ ਕਰਨੇ? ਹੱਸਦੇ ਕਾਹਨੂੰ ਹੈ, ਮੈਂ ਤੁਹਾਨੂੰ ਵੀ ਜਾਣਦਾ, ਵਿਆਹਾਂ ਵਿੱਚ ਮੈਂ 80-80 ਸਾਲ ਦੇ ਬੁੜੇ ਨੱਚਦੇ ਦੇਖੇ ਅੱਜ ਕੇ ਕੋ ਸਾਧਨਾ, ਪੱਗ ਕਿਤੇ ਘੜੀ ਕਿਤੇ, ਕੈਸੇ ਡਰਾਮੇ ਸਿੱਖ ਕੰਮ ਕਰਦੀ ਹੈ ਵੇਖੋ। 80 ਸਾਲ ਚ ਜਪਜੀ ਸਾਹਿਬ ਨੀ ਤਾਂ ਨਹੀਂ ਆਈ, ਡਿਸਕੋ ਡਾਂਸ ਆ ਗਿਆ ਉਹਨੂੰ, ਦੇਖੋ ਕੀ ਅਸੀਂ ਸਿੱਖਿਆ ਗੁਰਸਿੱਖ ਪਿਆਰੇ, ਜ਼ਿੰਦਗੀ 5 ਪੌੜੀਆਂ ਯਾਦ ਨੀ ਕੀਤੀਆਂ। ਦੇਖੇ ਤੁਸੀਂ ਵਿੱਚੇ ਹੁੰਦੇ ਹੋ, ਮੈਂ ਇੱਥੇ ਕਾਹਨੂੰ ਕਹੋਨੇ, ਤੁਸੀਂ ਕਿਤੇ ਜਾਣਦੇ ਨੀ ਗੱਲਾਂ, ਇਹ ਵਿਆਹ 'ਚ ਤਾਂ ਤੁਹਾਨੂੰ ਇਹ ਨਹੀਂ ਪਤਾ ਹੁੰਦਾ
ਵੀ ਕਵੈਂਟਰੀ ਫਿਰਦਾ ਕਿ ਬਰਮਿੰਘਮ ਅੱਜ ਖੇ ਕੋਲ ਸਾਥ ਨਾ, ਪਤਾ ਹੀ ਨਹੀਂ ਹੁੰਦਾ ਵੀ ਮੈਂ ਹੈ ਕਿੱਥੇ। ਕਹਿੰਦਾ ਨੱਚਣ ਦੀ ਕਿਹੜੀ ਗੱਲ ਹੈ? ਪਸ਼ਮੇਸ਼ਰ ਫਸ ਗਿਆ। ਕਹਿੰਦੇ ਫਿਰ ਮੈਨੂੰ ਨੱਚ ਕੇ ਦਿਖਾ, ਮੋਹਣੀ ਅਵਤਾਰ ਪਾਰਵਤੀ ਬਣੀ ਹੋਈ, ਨੱਚ ਕੇ ਦਿਖਾ। ਤਾਂ ਗੁਰਸਿੱਖ ਪਿਆਰੇ ਉਹ ਖੁਸ਼ੀਆਂ ਨਾਲ ਨੱਚਣ ਲੱਗ ਗਿਆ ਵੀ ਫੇਰੇ ਹੁਣੇ ਹੁਣ ਪਾਰਵਤੀ ਦੇ ਨਾਲ ਕਿਤੇ ਗੁੱਸੇ ਨਾ ਹੋ ਜਾਵੇ। ਹੁਣ ਜਦ ਬੰਜਾ ਬੰਦਾ ਨੱਚਦਾ ਹੈ ਉਹਦੀ ਬਾਂਹ ਉਹਦੇ ਸਿਰ ਪਰ ਜਾਂਦੀ ਹੋ ਜਾਂਦੀ ਹੈ, ਤੁਹਾਨੂੰ ਪਤਾ ਬਾਂਹ ਉੱਪਰ ਜਾਣੀ ਉਹ ਨੱਚਦੀ ਦੀ। ਉਹ ਮੋਹਣੀ ਅਵਤਾਰ ਦੇਖ ਰਿਹਾ ਸੀ ਵੀ ਜਦ ਕੜੇ ਵਾਲੀ ਬਾਂਹ ਇਹਦੇ ਸਿਰ ਪਰ ਜਾਊ ਉਦੋਂ ਹੀ ਮੈਂ ਭਸਮ ਕਹਿ ਦੇਣਾ, ਇਹ ਜਦੇ ਸਵਾਹ ਹੋ ਜੂ। ਉਹ ਬਾਂਹ ਗਈ ਨੱਚਦੇ ਦੀ ਉੱਪਰ, ਉਹਨੇ ਭਸਮ ਕਹਿਤਾ, ਜਦੇ ਸਵਾਹ ਬਣ ਗਿਆ। ਅੱਜ ਕੋ ਸਤਨਾਮ ਸ਼ਿਵ ਉਹਨਾਂ ਜਾਨੀ ਕੰਕਣ ਪਸਮੇਸ਼ਰ ਦੀਨੋ, ਪਸਮੇਸ਼ਰ ਉਹਨਾਂ ਜਾਨੀ ਇਸ ਕੰਕਣ ਮੈਂ ਮੌਤ ਹੈ। ਤੁਹਾਨੂੰ ਤਾਂ ਮੈਂ ਇਹ ਗੱਲਾਂ ਸੁਣਾ ਦੇਣੀ ਹੈ ਪੌਣੇ ਘੰਟੇ ਚ, ਮੈਨੂੰ ਖਬਰੇ ਪੌਣਾ ਸਾਲ ਹੀ ਲੱਗਿਆ ਹੋਵੇ ਗ੍ਰੰਥ ਪੜ੍ਹਦੇ। ਤੁਹਾਨੂੰ ਤਾਂ 30-35 ਮਿੰਟ ਚ ਚਾਰ ਤੁਕਾਂ ਸੁਣਾ ਦੇਣੀ ਹੈ ਨਾ, ਕਈ ਵਾਰ ਸਾਲ ਲੱਗ ਜਾਂਦੇ ਇਹਨਾਂ ਗੱਲਾਂ ਨੂੰ, ਇੱਕ ਇੱਕ ਗੱਲ ਲੱਭਣ ਵਾਸਤੇ। ਤੁਹਾਡੀ ਕਿਰਪਾ ਨਾਲ 5,000 ਸਫ਼ੇ ਦੇ ਗ੍ਰੰਥ ਪੜ੍ਹਦੀ ਰਹੇ, ਉਹ ਸਾਰੇ ਨਹੀਂ ਸੁਣਾਉਣ ਜੋਗੇ ਹੁੰਦੇ। 5,000 ਸਫ਼ੇ ਦੇ ਗ੍ਰੰਥ ਵਿੱਚੋਂ ਸਟੇਜ 'ਤੇ ਬੋਲਣ ਖਾਤਰ 5 ਗੱਲਾਂ ਮਿਲਦੀਆਂ ਸਾਰੀਆਂ, ਬਾਕੀ ਮਗਜ਼ ਕਪਾਈ ਐਵੇਂ ਜਾਂਦੀ ਹੁੰਦੀ। ਸ਼ਿਵ ਉਹ ਨਾ ਜਾਨੀ ਇਹ ਸ਼ਬਦ ਆਇਆ ਉਹਦਾ ਅੰਤ ਨਹੀਂ ਕਿਸੇ ਨੇ ਪਾਇਆ। ਅਸੀਂ ਐਵੇਂ ਮਾਣ ਕਰ ਲੈਂਦੇ ਹਾਂ, ਤੇਰੀ ਡੇਢ ਪਾ ਚੂਨ ਚਵਾਰੇ ਰਸੋਈ, ਡੂਢ ਪਾ ਆਟੇ ਦਾ ਤੂੰ ਖਾਣ ਵਾਲਾ, ਤੇ ਰਸੋਈ ਕਹਿੰਦਾ ਚੁੱਲ੍ਹਾ ਮੈਂ ਚਵਾਰੇ ਚ ਕਰਨਾ। ਅੱਜ ਖੇ ਕੋ ਸਤਨਾਮ, ਡੇਢ ਪਾ ਚੂਨ ਚਵਾਰੇ ਰਸੋਈ ਸਾਡੀ, ਚਵਾਰੇ ਦੀਆਂ ਗੱਲਾਂ ਮਾਰਦੇ ਹਾਂ ਆਪਾਂ ਤਾਂ ਗੁਰਸਿੱਖ ਪਿਆਰਿਓ। ਐਸੀ ਵਸਤਾ ਸੁਣ ਲਓ ਹੁਣ, ਇਹਦੇ ਤੁਕ ਦੇ ਨਾਲ ਮਿਲਦੀ ਗੱਲ ਕਿਸੇ ਵਿਦਵਾਨ ਦੀ ਕਲਮੇ। ਸ਼ਕਰ ਉਹਨਾਂ ਜਾਨੀ ਰਿਖ ਗੌਤਮ ਕੇ ਦੁਆਰ ਗਏ, ਗੌਤਮ ਉਹਨਾਂ ਜਾਨੀ ਇਸ ਕੁੱਕੜ ਮੈਂ ਥੋਤ ਗਏ, ਰਾਮ ਉਹਨਾਂ ਜਾਨੀ ਮੇਰੀ ਸੀਆ ਕਰੀ ਰਾਵਣ ਨੇ, ਤੇ ਰਾਵਣ ਉਹਨਾਂ ਜਾਨੀ ਇਹ ਸੀਆ ਪਰਮ ਜੋਤ ਹੈ। ਸ਼ਿਵ ਉਹਨਾਂ ਜਾਨੀ ਕੰਕਣ ਪਸਮੇਸ਼ਵਰ ਦੀਨੋ, ਪਸਮੇਸ਼ਵਰ ਉਹਨਾਂ ਜਾਨੀ ਇਸ ਕੰਕਣ ਮੈਂ ਮੌਤ ਹੈ। ਵੀ ਹੋਰ ਨੂੰ ਮਾਰਦਾ ਫਿਰਦਾ ਇਹਦੇ ਵਿੱਚ ਤਾਂ ਮੇਰੀ ਉਹ ਮੌਤ ਲਿਖੀ ਹੋਈ। ਐਸੇ ਰਿਸ਼ੀਓ ਮੈਂ ਚੂਕ ਭਰੀ, ਅਵਤਾਰੋ ਮੈਂ ਭੂਲ ਭਰੀ, ਇੱਥੇ ਜੋਈ ਜੋਈ ਹੋਣਾ ਭਾਈ ਸੋਈ ਸੋਈ ਹੋਤ ਹੈ। ਅੱਜ ਕੇ ਆਖੋ ਸਤਨਾਮ, ਇੱਥੇ ਤੈਨੂੰ ਨਹੀਂ ਪਤਾ ਅਗਲੇ ਸਾਹ ਕੀ ਭਾਣਾ ਵਰਤ ਜਾਣਾ, ਅਗਲਾ ਪਲ ਕਿਹੋ ਜਿਹਾ ਆਉਣਾ ਹੈ, ਉਹਦਾ ਅੰਤ। ਗੁਰਸਿੱਖ ਪਿਆਰਿਓ, ਤਿੰਨ ਪ੍ਰਵਾਨ ਮੁਨੀ ਦੇ, ਇੰਦਰ ਦੇ, ਸ਼ਿਵਜੀ ਦੇ, ਇੱਕ ਤੁਕ ਵਿੱਚ ਦਿੱਤੇ ਨੇ ਪਟ ਕਲ ਸ਼ਹਾਰ ਜੀ ਨੇ, ਐਡੇ ਵਿਦਵਾਨ ਨੇ। ਹੇ ਗੁਰੂ ਅਰਜਨ ਤੁਸੀਂ ਉਹਦਾ ਰੂਪ ਹੋ, ਇਹਨਾਂ ਤੋਂ ਤਾਂ ਪਾ ਨਹੀਂ ਹੋਇਆ ਰੱਬ ਦਾ ਅੰਤ, ਪਰ ਗੁਰੂ ਨਾਨਕ ਦੇ ਸਰੂਪ ਨੇ ਹੀ ਰੱਬ ਦਾ ਸਰੂਪ ਧਾਰਨ ਕਰ ਲਏ। ਉੱਥੇ ਫਰਕ ਹੀ ਨਹੀਂ ਰਿਹਾ, ਜਾਂ ਦੋ ਚੀਜ਼ਾਂ ਇੱਕ ਮਿਲ ਜਾਣ ਤੇ ਅੰਤ ਇੱਕ ਦੂਜੇ ਦਾ ਕੌਣ ਲਊਗਾ ਫਿਰ? ਉਹ ਤਾਂ ਆਪ ਨਰਾਇਣ ਗੁਰੂ ਅਰਜਨ ਪਰ ਤਖ ਇਹ ਏਡੇ ਵੱਡੇ ਰਿਸ਼ੀ ਮੁਨੀ ਅਵਤਾਰ, ਇਹ ਦੋ ਤੋਂ ਇੱਕ ਨਹੀਂ ਰੱਬ ਨਾਲ ਹੋ ਸਕੇ, ਦੁਆਇਸ਼ ਨਹੀਂ ਮਿਟਾ ਸਕੇ। ਅੰਤਰਾ ਅੰਤਰ ਜੋ ਭੇਦ ਸੀ ਉਹ ਨਹੀਂ ਗਵਾਇਆ, ਪਰ ਇੱਕ ਗੁਰੂ ਨਾਨਕ ਦੀ ਗੱਦੀ ਹੈ ਜਿਹਨੇ ਵਾਹਿਗੁਰੂ ਦਾ ਤੇ ਆਪਣਾ ਭੇਦ ਮਿਟਾ ਲਿਆ, ਇੱਕੋ ਰੂਪ ਹੋ ਗਏ। ਇਸੇ ਕਰਕੇ ਅਮਰ, ਇਸੇ ਕਰਕੇ ਚੌਂ ਜੁਗੀ ਪਰਮੇਸ਼ਰ ਕਹਿਤਾ ਗੁਰੂ ਨਾਨਕ ਦੀ ਗੱਦੀ ਨੂੰ, ਚੌਹਾਂ ਯੁੱਗਾਂ ਵਿੱਚ ਅਮਰ ਪਦਵੀ, ਅਮਰਤ ਛਤਰ ਜਿਹਨੇ ਸਦਾ ਰਹਿਣਾ ਹੈ। ਹੁਣ ਵੇਦ ਵਰੰਚ ਵਿਚਾਰ ਰਹੋ, ਹੁਣ ਕਹੀਏ ਅੱਗੇ ਤੇ ਅੱਗੇ। ਹੁਣ ਬ੍ਰਹਮਾ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਸਾਜ ਰਿਹਾ ਹੈ, 24 ਘੰਟੇ ਵੇਦਾਂ ਨੂੰ ਪੜ੍ਹ ਪੜ੍ਹ ਕੇ ਵਿਚਾਰ ਗਿਆਨ ਦੇ ਰਿਹਾ, ਉਹਨੂੰ ਵੀ ਮਾਣ ਹੋ ਗਿਆ ਸੀ ਕਿ ਜੇ ਮੈਂ ਵੇਦਾਂ ਦਾ ਗਿਆਨ ਦੁਨੀਆਂ ਨੂੰ ਨਾ ਦਿੰਦਾ ਤੇ ਦੁਨੀਆਂ ਅਗਿਆਨੀ ਰਹਿਣੀ ਸੀ। ਬਹੁਤ ਗਿਆਨ ਹੈ ਵੇਦਾਂ ਵਿੱਚ, ਮੇਰੇ ਵਰਗੇ ਤਾਂ ਉਹੀ ਨਿੰਦੀ ਜਾਂਦੇ ਆ, ਪੱਤਰਾ ਥੱਲ ਕੇ ਦੇਖਿਆ ਨਹੀਂ ਕਹਿੰਦੇ ਵੇਦ ਹੁੰਦੇ ਕੀ ਹੈ, ਜਦ ਤੈਨੂੰ ਪਤਾ ਹੀ ਨਹੀਂ ਤੂੰ ਪੱਤਰ ਹੀ ਨਹੀਂ ਥੱਲਿਆ। ਤੁਹਾਨੂੰ ਬੇਨਤੀ ਹੈ ਜਿਹੜੀ ਕਿਤਾਬ ਤੁਸੀਂ ਪੜ੍ਹੀਓ ਨਹੀਂ ਉਹਦੇ ਬਾਬਤ ਫੈਸਲਾ ਦੇਣ ਦਾ ਤੁਹਾਨੂੰ ਕੀ ਹੱਕ ਹੈ? ਮੂਰਖ ਮਤੀ ਹੈ ਜੇ ਫੈਸਲਾ ਦਓਗੇ, ਪਹਿਲਾਂ ਉਹਨੂੰ ਪੜ੍ਹੋ ਫਿਰ ਫੈਸਲਾ ਦਿਓ। ਜੇ ਪੜ੍ਹ ਲਓ
तू फैसला देन जोगा रहना ही नहीं अज के आखो सतना फैसला ही तां दे रहे हैं कि बाणी ते विरुद्ध क्यों बोलते ने साडे कृपाना पाई फिरदे कशहरे वो बाणी तो उन्होंने जानिया ही नहीं बाणी की चीज है जे जान लंदे तो विरुद्ध बोल दे ये बाणी नहीं है सीधी पंजाबी औखे औखे मैनु शब्द बोलने पैने जेड़ा पुत जानदा है मेरा बाप है वो कदों कह दूगा तू मेरा बाप नहीं है जिन्हां नूं पता ही नहीं किन्ने क बाप है उन्होंने तो कहना ही है अज के आखो सतना वो हालत है ना ज्ञाना सुआ दी इन्होंने गुरबाणी नूं समझिया ही नहीं कि साडा बाप इको है दो नहीं होंदे कदे कोई लायक पुत अपने बाप नूं कदे नहीं कहूगा तू मेरा बाप नहीं है किथे क गल जांदी है गां फिर है कौन फिर यह गुरबाणी सची नहीं है जे ते सचा है कौन दुनिया विच सच गुरमुख प्यारे किथे पुज गई साडी सिखी असी जाने ही नहीं फिर कुछ खरीद ले सरकार ने आर एस एस वालिया ने अरबा रुपया उन्हां कोल मेरे वर्गे खरीदे होए ने जेड़े आके गुरुद्वारियां विच भी गुरु ग्रंथ साहिब तो उल्ट बोलते हैं